of your word. ਤੇਰੇ ਵਚਨ ਦੇ ਪੜੇ ਜਾਣ ਲਈ. We pray Father that your blessings. ਪਿਤਾ ਪ੍ਰਾਰਥਨਾ ਕਰਦੇ ਤੇਰੀਆਂ ਬਰਕਤਾਂ. Would be upon your children. ਤੇਰੇ ਬੱਚਿਆਂ ਉੱਤੇ ਹੋਣ. As we continue this message today. ਇਹ ਅਸੀਂ ਲਗਾਤਾਰ ਇਸ ਸੰਦੇਸ਼ ਨੂੰ ਜਾਰੀ ਰੱਖਦੇ ਹਾਂ. We pray that your blessings would be upon them. ਸਾਡੀ ਪ੍ਰਾਰਥਨਾ ਹੈ ਕਿ ਤੇਰੀਆਂ ਬਰਕਤਾਂ ਦੇ ਉੱਤੇ ਹੋਣ. In a special way. ਖਾਸ ਤੌਰ ਤੇ. In Jesus' name alone we pray. ਆਪਣੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ 'ਚ ਅਸੀਂ ਦੁਆ ਕਰਦੇ ਹਾਂ. ਆਮੇਨ. ਪ੍ਰਭੂ ਬਰਕਤ ਦੇਵੇ ਤੁਹਾਨੂੰ. ਆਮੇਨ. ਆਮੇਨ. So you may be seated. ਦਿੱਕਤ ਪਕੜ ਕੇ ਬੈਠ ਸਕਦੇ ਹੋ. Amen. Amen. So we want to continue from the quote that we took this morning. ਇਸ ਸਵੇਰ ਜੋ ਸੀ ਹਵਾਲਾ ਪੜਿਆ ਸੀ ਉਸ ਤੋਂ ਅਸੀਂ ਲਗਾਤਾਰ ਅੱਗੇ ਜਾਰੀ ਰੱਖਾਂਗੇ. As I told you there were a lot of quotes. ਔਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਬਹੁਤ ਸਾਰੇ ਹਵਾਲੇ ਹਨ. We are only taking the important ones. ਲੇਕਿਨ ਸਿਰਫ ਅਸੀਂ ਜੋ ਬਹੁਤ ਜ਼ਿਆਦਾ ਮਹੱਤਵਪੂਰਨ ਹਨ ਉਹੀ ਹਵਾਲੇ ਲੈ ਰਹੇ ਹਾਂ. It's not the only quotes are not important. ਇਹਦਾ ਮਤਲਬ ਇਹ ਨਹੀਂ ਕਿ ਸਾਰੇ ਹੀ ਹਵਾਲੇ ਠੀਕ ਮਹੱਤਵਪੂਰਨ ਨਹੀਂ ਹਨ. But relating directly to the message. ਔਰ ਖਾਸ ਜਿਨ੍ਹਾਂ ਦਾ ਬਹੁਤ ਜ਼ਿਆਦਾ ਸੰਬੰਧ ਹੈ ਸੰਦੇਸ਼ ਨਾਲ. You know, we are taking the ones that are ਉਹਨਾਂ ਨੂੰ ਹੀ ਅਸੀਂ ਲੈ ਰਹੇ ਹਾਂ ਦੱਸਣ ਲਈ. Related to the message. ਅਸੀਂ ਉਹਨਾਂ ਨੂੰ ਹੀ ਪੜ੍ਹ ਰਹੇ ਹਾਂ. So we have been reading from souls that are in prison now. ਔਰ ਇਸ ਪਾਰੇ ਸੀ ਸੰਦੇਸ਼ ਇਸ ਨਾਮ ਹੈ ਰੂਹਾਂ ਜਿਹੜੀਆਂ ਹੁਣ ਕੈਦ ਵਿੱਚ ਹਨ ਉਸ ਸੰਦੇਸ਼ ਵਿੱਚੋਂ. And how about Branham? ਔਰ ਕਿਵੇਂ ਭਾਈ ਬ੍ਰਾਨਹਮ ਨੇ. Amen. He was identified and experienced that he had. ਔਰ ਉਹ ਆਪਣੇ ਤਜਰਬੇ ਨੂੰ ਦੱਸ ਰਿਹਾ ਜੋ ਉਸਦਾ ਹੋਇਆ ਸੀ. Amen. That experience that he had. ਉਹ ਤਜਰਬਾ ਜੋ ਉਸਦਾ ਹੋਇਆ ਸੀ. Was in 1923. ਔਰ ਉਹ 1923 ਵਿੱਚ ਹੋਇਆ ਸੀ. He was 14 years old. ਉਦੋਂ ਉਹ 23 ਸਾਲ 14 ਸਾਲ ਦਾ ਸੀ. You remember? ਤੁਹਾਨੂੰ ਯਾਦ ਹੈ? That the angel was saying that there were three words which are three world wars. ਔਰ ਦੂਤ ਨੇ ਕਿਹਾ ਕਿ ਤਿੰਨ ਹਾਏ ਹੋਣ ਗਿਆ ਜੋ ਕਿ ਤਿੰਨ ਸੰਸਾਰ ਯੁੱਧ ਹਨ. The fifth trumpet in Revelation chapter 9. ਪ੍ਰਕਾਸ਼ ਪੁਸਤਕ 9 ਦੀ ਪੰਜਵੀਂ ਧੁਰੀ. The beginning of the chapter. ਔਰ ਸ਼ੁਰੂਆਤ ਹੈ ਜੋ ਇਸ ਬਾਬ ਦੀ. Was World War 1. ਔਰ ਉਹ ਕਿ ਪਹਿਲਾ ਸੰਸਾਰ ਯੁੱਧ ਸੀ. Inside of World War 1, 1914 to 1918. 1914 to 1918 tak ye yuddh hoya pehla sansar yuddh. It was in 1923 when the prophet. Aur ye 1923 si jab nabi. Would have had a death experience. Aur jis nu mar jaan da ਤੇ ਮੌਤ ਦਾ ਤਜਰਬਾ ਹੁੰਦਾ ਹੈ. At the age of 14 he died and he went to prison. ਔਰ 14 ਸਾਲ ਦੀ ਉਮਰ ਚ ਉਹ ਮਰ ਦਾ ਤਜਰਬਾ ਹਾਸਲ ਕਰਦਾ ਔਰ ਨਰਕ ਜਾਂਦਾ ਹੈ. And we remember how he was crying for his mommy, he is crying for his daddy. ਅਜੇ ਵੀ ਕਿਹਾ ਹੈ ਕਿ ਕਿਵੇਂ ਉਹ ਆਪਣੀ ਮਾਂ ਨੂੰ ਪੁਕਾਰਦਾ ਆਪਣੇ ਡੈਡੀ ਨੂੰ ਪੁਕਾਰਦਾ ਹੈ. He was crying for God and there was no God there. ਔਰ ਉੱਥੇ ਪਰਮੇਸ਼ਵਰ ਨੂੰ ਪੁਕਾਰਦਾ ਹੈ ਔਰ ਉੱਥੇ ਕੋਈ ਵੀ ਪਰਮੇਸ਼ਵਰ ਨਹੀਂ ਸੀ. No mother there, no father there. ਕੋਈ ਮਾਤਾ ਨਹੀਂ ਉੱਥੇ, ਕੋਈ ਪਿਤਾ ਨਹੀਂ ਸੀ. Now, I would like to say something. ਮੈਂ ਕੁਝ ਕਹਿਣਾ ਚਾਹੁੰਦਾ ਹਾਂ. If you are not a Christian. ਜੇ ਤੁਸੀਂ ਮਸੀਹੀ ਨਹੀਂ ਹੋ. One of these days. ਇਹਨਾਂ ਕਿਸੇ ਦਿਨਾਂ ਦੇ ਵਿੱਚ. You will understand that by experience. ਤੁਸੀਂ ਇਹ ਗੱਲ ਫਿਰ ਤਜਰਬੇ ਨਾਲ ਜਾਣ ਜਾਓਗੇ. Don't you dare think about going to that place. ਔਰ ਕਦੀ ਨਾ ਸੋਚੋ ਕਦੇ ਵੀ ਇਦਾਂ ਦੀ ਜਗ੍ਹਾ ਜਾਣ ਦੀ. It is the regions of the lost. ਔਰ ਇਹ ਗਵਾਚਿਆਂ ਹੋਇਆਂ ਦਾ ਸਥਾਨ ਹੈ. Amen. Amen. Inside that place the prophet saw, he went into that place. ਔਰ ਇਸ ਜਗ੍ਹਾ ਦੇ ਅੰਦਰ ਨਬੀ ਦੱਸਦਾ ਕਿ ਉੱਥੇ ਅੰਦਰ ਗਿਆ. And he saw women in a condition. ਉਹਨੇ ਔਰਤਾਂ ਨੂੰ ਇਸ ਹਾਲਤ ਦੇਖਿਆ. They were looking how their faces were. ਉਹਨਾਂ ਦੇ ਚਿਹਰੇ ਕਿਸ ਤਰ੍ਹਾਂ ਦੇ ਸਨ, ਵਿਖਾਈ ਕਿਸ ਤਰ੍ਹਾਂ ਦੀਆਂ ਦਿੰਦੀਆਂ ਸਨ. How their eyes and how their hair was. ਉਹਨਾਂ ਦੇ ਬਾਲ ਕਿਵੇਂ ਸਨ ਔਰ ਉਹਨਾਂ ਦੀ ਅੱਖਾਂ ਕਿਸ ਤਰ੍ਹਾਂ ਦੀਆਂ ਸਨ. And as a little boy at 14 years of age. ਔਰ ਇੱਕ ਛੋਟਾ ਜਿਹਾ ਬੱਚਾ 14 ਸਾਲ ਦਾ. He became very afraid. He was scared. ਔਰ ਉਹ ਬਹੁਤ ਜ਼ਿਆਦਾ ਡਰ ਗਿਆ. ਇਹ
ਬੜਾ ਡਰਾਉਣਾ ਸੀਗਾ. He cried for his mother. ਉਹਨੇ ਆਪਣੀ ਮਾਂ ਨੂੰ ਪੁਕਾਰਿਆ. No mother. ਕੋਈ ਮਾਂ ਨਹੀਂ ਸੀ. He cried for his father. ਉਹਨੇ ਆਪਣੇ ਪਿਤਾ ਨੂੰ ਪੁਕਾਰਿਆ. There is no father. ਕੋਈ ਵੀ ਉੱਥੇ ਪਿਤਾ ਨਹੀਂ ਸੀ. He cried for God. ਉਹਨੇ ਪਰਮੇਸ਼ਵਰ ਨੂੰ ਪੁਕਾਰਿਆ. And there is no God there. ਉੱਥੇ ਕੋਈ ਪਰਮੇਸ਼ਵਰ ਨਹੀਂ ਸੀ. But then he remember. ਤਦ ਫਿਰ ਯਾਦ ਆਇਆ. That he was under covenant. ਔਰ ਉਹਨੇ ਉਸ ਇੱਕ ਨੇਮ ਵਿੱਚ ਹੈ. Don't drink, don't smoke. ਔਰ ਕੋਈ ਸ਼ਰਾਬ ਨਹੀਂ ਪੀਣੀ, ਸਿਗਰਟ ਨਹੀਂ ਪੀਣੀ. Don't defile your body in any way. ਔਰ ਆਪਣੇ ਸਰੀਰ ਨੂੰ ਕਿਸੇ ਵੀ ਤਰ੍ਹਾਂ ਪ੍ਰਿਸ਼ਟ ਨਹੀਂ ਕਰਨਾ ਹੈ. And he was faithful for to that in all his life. ਔਰ ਆਪਣੇ ਜੀਵਨ ਭਰ ਉਹ ਇਸ ਵਾਅਦੇ ਲਈ ਵਫਾਦਾਰ ਰਿਹਾ. So he told the Lord. ਔਰ ਇਹ ਕਿਹਾ ਪ੍ਰਭੂ ਨੂੰ. He said, Lord. ਉਹਨੇ ਕਿਹਾ ਪ੍ਰਭੂ. I have never committed adultery. ਮੈਂ ਕਦੇ ਵੀ ਵਿਚਾਰ ਨਹੀਂ ਕੀਤਾ ਹੈ. I stay with your covenant. ਔਰ ਮੈਂ ਤੇਰੇ ਨੇਮ ਨੂੰ ਮੰਨਿਆ ਹੈ. And when God hear the prophet. ਯਾਦ ਪਰਮੇਸ਼ਵਰ ਨੇ ਨਬੀ ਨੂੰ ਸੁਣਿਆ. 14 year old child. 14 ਸਾਲ ਦਾ ਬੱਚਾ. Quotes the covenant back to him. ਔਰ ਜੋ ਨੇਮ ਦੇ ਬਾਰੇ ਦੱਸਦਾ ਹੈ ਪਰਮੇਸ਼ਵਰ ਨੂੰ. He was the only one. ਉਹ ਇਕੱਲਾ ਹੀ ਸੀ. Could bring the prophet out of that prison. ਉਸ ਕੈਦ ਚੋਂ ਬਾਹਰ ਕੱਢਣ ਦੇ ਯੋਗ ਇੱਕੋ ਹੀ ਸੀ ਉਹ. So what he did? ਉਹਨੇ ਕੀ ਕੀਤਾ? He brought him back from the prison. ਔਰ ਉਸ ਨੂੰ ਕੈਦ ਵਿੱਚੋਂ ਬਾਹਰ ਕੱਢ ਲਿਆਇਆ. And here he was on his bed again. ਔਰ ਇੱਕ ਦੁਬਾਰਾ ਆਪਣੀ ਬਿਸਤਰ ਉੱਤੇ ਬੈਡ ਉੱਤੇ ਸੀ ਹਸਪਤਾਲ ਦੇ ਵਿੱਚ. He said that vision always tormented him. ਉਹਨੇ ਕਿਹਾ ਉਹ ਦਰਸ਼ਨ ਸਦਾ ਮੈਨੂੰ ਸਤਾਉਂਦਾ ਰਿਹਾ. That experience always tormented him. ਉਹ ਦਰਸ਼ਨ ਸਦਾ ਉਸ ਨੂੰ ਸਤਾਉਂਦਾ ਰਿਹਾ. He don't want even his enemy to go into a prison. ਔਰ ਉਹਨੇ ਉਹ ਆਪਣੇ ਦੁਸ਼ਮਣਾਂ ਨੂੰ ਵੀ ਨਹੀਂ ਚਾਹੁੰਦਾ ਸੀ ਕਿ ਉਸ ਕੈਦ ਵਿੱਚ ਜਾਣ. So he decided. ਉਹਨੇ ਫੈਸਲਾ ਲਿਆ. He will never do anything to go in a place like that again. ਔਰ ਕਦੇ ਵੀ ਇਹ ਕੰਮ ਨਹੀਂ ਕਰੇਗਾ ਕਿ ਉਸ ਨੂੰ ਅਜਿਹੀ ਜਗ੍ਹਾ ਉੱਤੇ ਜਾਣਾ ਪਵੇ. But 40 years later. 40 ਸਾਲ ਬਾਅਦ. In the month of November. ਨਵੰਬਰ ਮਹੀਨੇ. The 10th of that month. ਔਰ 10 ਤਰੀਕ ਨੂੰ ਉਸ ਮਹੀਨੇ ਦੀ 1963 1963 ਵਿੱਚ he had a dreadful experience. ਔਰ ਉਹ ਬਹੁਤ ਹੀ ਇੱਕ ਬੁਰਾ ਭਿਆਨਕ ਤਜਰਬਾ ਹੁੰਦਾ ਹੈ. In Tucson, Arizona. Tucson, Arizona ਦੇ ਅੰਦਰ he goes to J.C. Penney store. J.C. Penney store ਜੋ ਸਮਾਨ ਲੈਣ ਗਿਆ ਉਹ. In the month of October. ਅਕਤੂਬਰ ਮਹੀਨੇ. He said he was sitting there. ਉਹ ਕਹਿ ਰਿਹਾ ਉੱਥੇ ਬੈਠਾ ਸੀ. His wife was buying clothes for the children. ਔਰ ਉਸਦੀ ਪਤਨੀ ਬੱਚਿਆਂ ਦੇ ਕੱਪੜੇ ਖਰੀਦ ਰਹੀ ਸੀ. And while he was sitting on the escalator. ਔਰ ਯਾਦ escalator. ਯਾਦ ਉਹ ਉੱਥੇ ਬੈਠਾ ਸੀ ਔਰ escalator ਜਿਹੜੀ ਪੌੜੀਆਂ ਆਪੇ ਚੜ੍ਹਦੀਆਂ ਰਹਿੰਦੀਆਂ. People will come. ਉਹਦੇ ਉੱਤੇ ਲੋਕ ਚੜ੍ਹ ਕੇ ਆ ਰਹੇ ਸਨ. Coming up. ਔਰ ਉੱਪਰ ਚੜ ਰਹੇ ਸਨ. He was sitting here. ਔਰ ਇੱਥੇ ਬੈਠਾ ਸੀ. And looking at the condition of those people. ਉਹਨਾਂ ਲੋਕਾਂ ਦੀ ਹਾਲਤ ਵੱਲ ਵੇਖ ਰਿਹਾ ਸੀ. And as a prophet. ਨਬੀ ਹੋਣ ਦੇ ਨਾਤੇ. You can imagine how he will think. ਔਰ ਕਲਪਨਾ ਕਰਿਓ ਕਿ ਕਿਵੇਂ ਸੋਚ ਰਿਹਾ ਸੀ. About the moral condition of the age. ਉਹ ਜੋ ਹਾਲਾਤ ਸੀ ਯੁੱਗ ਦਾ ਜਿਹੜਾ ਨੈਤਿਕ ਪਤਨ ਹੋ ਚੁੱਕਾ ਸੀ ਬਾਰੇ. He had been preaching against it. ਉਹ ਇਹਦੇ ਬਾਰੇ ਚ ਪ੍ਰਚਾਰ ਕਰਦਾ ਰਿਹਾ ਸੀ. There is one man. If was one man in the history of preaching a prachar de tyar ch koi banda hoya aya inside of the 20th century 20th sadi de andar that stood for high moral values yo ਬਹੁਤ ਵੱਡੇ ਨੈਤਿਕ ਮੁੱਲਾਂ ਦੇ ਲਈ ਖੜਾ ਹੋਇਆ ਕਦਰਾਂ ਕੀਮਤਾਂ ਦੇ. What's that man who is called William Branham? ਉਹ ਆਦਮੀ ਕੋਈ ਸੀ ਉਹਦਾ ਨਾਮ ਵਿਲੀਅਮ ਮੈਰੀਅਮ ਬ੍ਰਾਨਹਮ. He never turned his back on those standards. ਔਰ ਉਸ ਮਿਆਰ ਤੋਂ ਜੋ ਨੇ ਠਹਿਰਾਇਆ ਕਦੀ ਵੀ ਪਿੱਛੇ ਨਹੀਂ ਮੁੜਿਆ. He teach men how to be gentlemen. ਉਹਨੇ ਦੱਸਿਆ ਬੰਦਿਆਂ ਨੂੰ ਕਿਵੇਂ ਭੱਦਰ ਪੁਰਸ਼ ਬਣਨਾ ਹੈ. And he teach women how to be ladies. ਉਹਨੇ ਔਰਤਾਂ ਦੱਸਿਆ ਕਿਵੇਂ ਇਸਤਰੀ ਬਣਨਾ ਹੈ. He taught preachers how to have value about. ਉਹਨੇ ਪ੍ਰਚਾਰਕਾਂ ਦੱਸਿਆ ਕਿ ਕਿਵੇਂ ਕਦਰਾਂ ਕੀਮਤਾਂ ਚਾਹੀਦੀਆਂ ਹਨ. Amen. Amen. He
establish a word bride type tabernacle. Usne vajar rupi dulhan rupi kalisia da kita hai, khada kita hai. Amen. Amen. That is what he introduced. Yehi ta usne pehchan karwai hai. So he was sitting there. Wo the baitha si. Two more years. Do aur saal. And the prophet will die. Wo mar jayega nabi. Amen. Amen. He already preached the seals. Wo mora prachar kar chuka hai. The seals was preached in 1963. 1963 ch mora prachar kar ditiyan gayan han. In the month of March. March mein nahi. Now the prophet. Aur nabi. Is sitting there. Wo the baitha hai. And he's looking at this woman coming up the escalator. Ina aur dekh reha jo pauniyan de upar chad ke aa rahiyan han. Looking at the condition of men etc. Aur bandiyan di condition halat nu And I will read from where I stopped this morning. Aur ye hun agge badange assi jehda jittu chhadya si aaj subah. And Brother Branham said, paragraph 92. Parme number pehla de Brother Branham keh reha. And I turn and look, and one of them coming up the steps saying. Main utthe dekhiya aur utthe koi aa reha si. One of them coming up the steps saying. Aur koi aunda aunde keh reha si. Amen. And she's talking Spanish speaking. Aur wo keh rahi si aur Spanish bol rahi si. She was speaking to another woman. Kisi hor aur naal gal kar rahi si. She was a white woman. Oh, chitte rang di aurat si. Speaking to a Spanish woman. Aur Spanish aurat naal gal kar rahi si. And when I look. Yaad main dekhiya. Amen. Brother Branham snapped his finger. Bhai Branham ne chutki bajayi. He said, all at once I was changed. Unne kya ek naam main badal gaya. All at once I was changed. Aur ek naam main badal gaya. What caused the change? Aur ye tabdili ki si. He said. Unne kya. Hear what he said. Unne ki kya. He said, yeah, I had seen that before. Unne kya ye main pehla bhi dekhiya hai. 1963. This is a prophet. ਇਹ ਨਬੀ ਹੈ. He accustomed seeing visions. ਉਹ ਉਹਦਾ ਦਰਸ਼ਨ ਦੇਖਣ ਦੀ ਰੀਤ ਸੀ. Sometimes he will see visions 16 years ago. ਉਹ ਕਈ ਵਾਰ ਉਹ 60 ਸਾਲ ਪਹਿਲਾਂ 16 ਸਾਲ ਪਹਿਲੇ ਜਾਂ 60 ਸਾਲ ਪਹਿਲੇ ਦਰਸ਼ਨ ਦੇਖ ਲੈਂਦਾ ਹੈ. And exactly what he saw. ਉਹ ਬਿਲਕੁਲ ਜੋ ਵੇਖਦਾ ਉਸੇ ਤਰ੍ਹਾਂ ਪੂਰਾ ਹੁੰਦਾ. Now this vision. ਇਹ ਦਰਸ਼ਨ. He saw it 40 years ago. 40 saal pehle usne vekhya si. And he said he was sitting there. Aur utthe oh keh reha baitha si. Suddenly he was changed. Achanak badal gaya. He said, yeah, I saw that thing before. Aur usne kya ho main kithe pehla bhi dekhya hai. He said, her eyes. Usniyan akhaan. You know how the women are doing now. Tu jaande ho ajj kivein aurtaan akhaan idaan diyan kardiyan han banaundiyan han. Painting their eyes. Apniyan akhaan nu rang lagaundiyan han. Just recently like cat. Aur jivein ki billi hundi hai. You know, put it up like this and begin to show, explain. Aur udasta ki is tarah diyan dikhai dindiyan han akhaan. And wearing glasses and everything you know. Aur tu jaande ho ki kis tarah oh kardiyan han. With eyes like this. Aur is tarah di akhaan. That green stuff under the eyes. Aur akhaan de utte oh hara rang lagaya si. And there was that thing that I have seen when I was a child. Aur ehi ta cheez si jo main udon vekhi si jadon bachcha si. Hear this carefully. Bade dhyan naal sun. He said, there is that thing that I have seen when I was a child. Oh keh reha ethe oh cheez si jo main udon vekhi si jadon bachcha si. So when he was 14 years old. Jadon oh 14 saal da si. He saw this. ਉਸਨੇ ਵੇਖਿਆ ਸੀ ਇਨ ਹੈਲ ਨਰਕ ਵਿੱਚ ਨਾਓ ਇਨ 1963 ਹੁਣ 1963 ਵਿੱਚ ਵਾਟ ਹੀ ਸੀਨ ਉਹ ਕੀ ਵੇਖ ਰਿਹਾ ਇਸ ਐਨ ਇਨਵੇਜਨ ਇੱਕ ਚੜ੍ਹਾਈ ਹਮਲਾ
He has seen an invasion. ਇੱਕ ਚੜਾਈ ਵੇਖ ਰਿਹਾ, ਹਮਲਾ ਵੇਖ ਰਿਹਾ. Of an infernal cavalry. ਔਰ ਜੋ ਹੇਠਾਂ ਦੀ ਫੌਜ ਆ ਉਹਦਾ ਹਮਲਾ ਹੋਇਆ ਵੇਖ ਰਿਹਾ ਲੋਕਾਂ ਤੇ. Amen. He said, I have seen that when I was a child. ਉਹਨੇ ਕਿਹਾ ਮੈਂ ਇਹਨੂੰ ਵੇਖਿਆ ਸੀ ਜਦੋਂ ਮੈਂ ਛੋਟਾ ਬੱਚਾ ਸੀ. So what he saw in hell. ਜੋ ਨੇ ਪਤਾਲ ਚ ਵੇਖਿਆ, ਨਰਕ ਚ ਵੇਖਿਆ ਸੀ. It has finally reached the earth. ਆਖਰ ਜੋ ਧਰਤੀ ਉੱਤੇ ਪਹੁੰਚ ਗਿਆ. He said this one, all right? ਔਰ ਉਹਨੇ ਫਿਰ ਇਹ ਕਿਹਾ. Hear this carefully. ਸੁਣੋ ਧਿਆਨ ਨਾਲ. He said there was the woman just exactly. ਉਹਨੇ ਕਿਹਾ ਇਹ ਔਰਤ ਜਿੱਦਾਂ ਦੀ ਸੀ ਬਿਲਕੁਲ ਇਹੀ ਔਰਤ ਇਸੇ ਤਰ੍ਹਾਂ ਦੀ ਨਰਕ ਚ ਵੇਖੀ ਸੀ. There was the woman just exactly. ਇਹ ਉਸੇ ਤਰ੍ਹਾਂ ਔਰਤ ਸੀ ਜਿਵੇਂ ਉਹ ਸੀ ਵਿੱਚ. I would just like to say something. ਮੈਂ ਤੁਹਾਨੂੰ ਕੁਝ ਦੱਸਦਾ ਹਾਂ. You know you are here in your body of flesh. ਔਰ ਤੁਸੀਂ ਇੱਥੇ ਹੋ, ਤੁਹਾਡਾ ਸਰੀਰ ਹੈ ਮਾਸ ਦਾ. And in the book of 2 Corinthians. ਦੂਸਰਾ ਕੋਰਿੰਥੀਆਂ ਵਿੱਚ. It said that if this earthly tabernacle is dissolved. ਔਰ ਕਿਹਾ ਹੈ ਕਿ ਜੇ ਇਹ ਤੰਬੂ ਜਿਹਾ ਘਰ ਟੁੱਟ ਜਾਵੇ. You remember what your part of the scripture say? ਪਤਾ ਅਗਲੀ ਲਿਖਤ ਕੀ ਕਹਿੰਦੀ ਆ? If this earthly tabernacle is dissolved. ਜੇ ਇਹ ਤੰਬੂ ਜਿਹਾ ਘਰ ਟੁੱਟ ਜਾਂਦਾ ਹੈ. We have another one waiting. ਇੱਕ ਹੋਰ ਸਾਡੀ ਉਡੀਕ ਕਰ ਰਿਹਾ ਹੈ. Amen. So your flesh is on the earth. ਤੁਹਾਡਾ ਜੋ ਸਰੀਰ ਧਰਤੀ ਉੱਪਰ ਹੈ. But in that sixth dimension. ਪਰ ਉਹ ਛੇਵੇਂ ਖੇਤਰ ਵਿੱਚ. How many can remember that? ਕਿੰਨੇ ਜਿਹੜੇ ਜਾਣਦੇ ਹਨ? That sixth dimension. ਉਹ ਛੇਵੇਂ ਖੇਤਰ ਵਿੱਚ. But Abraham said. ਭਾਈ ਅਬਰਾਹਮ ਨੇ ਕਿਹਾ. He went there and he saw the bride in preview. ਔਰ ਉਹ ਉੱਥੇ ਗਿਆ, ਉਸਨੇ ਦੁਲਹਨ ਦਾ, ਲਾੜੀ ਦਾ ਪ੍ਰੀਚਿਤਰਣ ਦੇਖਿਆ. He saw the bride in preview. ਔਰ ਉਹਨੇ ਉਸ ਨੂੰ ਲਾੜੀ ਨੂੰ ਦੇਖਿਆ. Do you belong to the bride? ਕੀ ਤੁਸੀਂ ਲਾੜੀ ਹੋ? Amen. You belong to the bride. ਕੀ ਤੁਸੀਂ ਲਾੜੀ ਹੋ? All right. ਠੀਕ ਹੈ. Since 1955. 1955 ਤੋਂ. Since 1955. 1955 ਤੋਂ. The prophet saw the preview of the bride. ਉਹਨੇ ਲਾੜੀ ਦਾ ਦਰਸ਼ਨ ਵੇਖਿਆ ਉੱਪਰ. And he saw people from all different nations. ਉਹਨੇ ਵੱਖ-ਵੱਖ ਦੇਸ਼ਾਂ ਚੋਂ ਲੋਕ ਵੇਖੇ. People from Asia. ਏਸ਼ੀਆ ਤੋਂ ਲੋਕ ਵੇਖੇ. People from India. People from India. ਉੱਥੇ ਲੋਕ ਦੇਖੇ ਭਾਰਤ ਤੋਂ. People from Africa. ਅਫਰੀਕਾ ਤੋਂ ਲੋਕ ਵੇਖੇ. People from the Caribbean. ਕੈਰੇਬੀਅਨ ਤੋਂ ਦੇਖੇ. People from all nations of the heaven. ਜੋ ਵੀ ਆਕਾਸ਼ ਹੈ ਕੌਮਾਂ ਹਨ, ਸਭ ਵਿੱਚੋਂ ਉਸਨੇ ਲੋਕਾਂ ਨੂੰ ਵੇਖਿਆ. Up the bride of Christ. ਔਰ ਜੋ ਸਭ ਮਿਲ ਕੇ ਲਾੜੀ ਬਣਾਉਂਦੇ ਹਨ. Your body is here. ਤੁਹਾਡਾ ਸਰੀਰ ਹੈ. But you have a theophany in the sixth dimension. ਪਰ ਤੂੰ ਫੇਨੀ ਜੋ ਕਿ ਛੇਵੇਂ ਖੇਤਰ ਵਿੱਚ ਆ. And we are living in an hour. ਔਰ ਇੱਥੇ ਰਹਿ ਰਹੇ ਉਸ ਸਮੇਂ. That theophany. ਕਿ ਉਹ ਥਿਓਫੈਨੀ is coming for your flesh. ਤੁਹਾਡੇ ਸਰੀਰ ਲਈ ਆ ਰਹੀ ਹੈ. Hallelujah. Hallelujah. That theophany. ਉਹ ਥਿਓਫੈਨੀ is coming for your flesh. ਉਹ ਤੁਹਾਡੇ ਸਰੀਰ ਲਈ ਆ ਰਹੀ ਹੈ. Your flesh. ਔਰ ਸਰੀਰ. And your flesh. ਔਰ ਤੁਹਾਡਾ ਸਰੀਰ. Calling for your theophany. ਔਰ ਉਹ ਤੁਹਾਡੀ ਥਿਓਫੈਨੀ ਨੂੰ ਬੁਲਾ ਰਿਹਾ ਹੈ. In the message. ਔਰ ਤੁਹਾਡੀ ਦੇਹ ਛੇਵੇਂ ਖੇਤਰ ਵਿੱਚ ਵੀ ਹੈ. We are living in the time.
ਤੁਸੀਂ ਉਸ ਸਮੇਂ ਚ ਰਹਿ ਰਹੇ ਹੋ both bodies will become united ਜਿੱਥੇ ਦੋਨੇ ਨਿਆਂ ਇਕੱਠੀਆਂ ਹੋ ਜਾਣਗੀਆਂ ਹਾਲੇਲੂਯਾ ਹਾਲੇਲੂਯਾ both bodies will become united ਦੋਨੇ ਦਿਹਾਂ ਇੱਕ ਹੋ ਜਾਣਗੀਆਂ and when they become united ਔਰ ਯਾ ਤੋ ਦੋਨੇ ਜੁੜ ਜਾਣਗੀਆਂ you will have a body like Jesus our Lord one ਤੁਹਾਡੀ ਉਸ ਤਰ੍ਹਾਂ ਦੀ ਨਹੀਂ ਹੋਵੇਗੀ ਜਿਵੇਂ ਸਾਡੇ ਪ੍ਰਭੂ ਯਿਸੂ ਦੀ ਸੀ husband and wife ਪਤੀ ਔਰ ਪਤਨੀ have the same body ਉਸੇ ਤਾਂ ਇੱਕੋ ਹੀ ਦੇਹ ਹੋਵੇ we have a glorified body ਤੁਹਾਡੀ ਮਹਿਮਾ ਮੇਂ ਦੇਹ ਹੈ and you have a glorified body ਤੁਹਾਡੀ ਮਹਿਮਾ ਮੇਂ ਦੇਹ ਹੈ the bible said ਬਾਈਬਲ ਕਹਿੰਦੀ the disciples ਚੇਲੇ amen that sunday morning ਉਸ ਐਤਵਾਰ ਦੀ ਸਵੇਰ when the lord jesus rose again from the dead ਯਿਸੂ ਪ੍ਰਭੂ ਯਿਸੂ ਮਰਦਿਆਂ ਚੋਂ ਜੀ ਉੱਠਿਆ ਸੀ it was in the evening time ਇਹ ਸ਼ਾਮਾਂ ਦਾ ਵੇਲਾ ਸੀ and the disciples shut the door ਔਰ ਦਰਵਾਜ਼ਾ ਚੇਲਿਆਂ ਨੇ ਬੰਦ ਕੀਤਾ ਹੋਇਆ ਸੀ and you know what happened ਪਤਾ ਕੀ ਹੋਇਆ jesus ਯਿਸੂ came through the wall ਔਰ ਕੰਧਾਂ ਵਿੱਚ ਦੇ ਅੰਦਰ ਵੜ ਗਿਆ and stood in the midst ਉਹਨਾਂ ਦੇ ਵਿਚਕਾਰ ਖੜਾ ਹੋ ਗਿਆ he did not open no door ਉਹਨੇ ਕੋਈ ਦਰਵਾਜ਼ਾ ਨਹੀਂ ਖੋਲਿਆ why ਕਿਉਂ that body ਉਹ ਦੇ operates faster than the speed of light aur aur prakash ki speed gati to bhi zyada tez chalti hai you and i tusi aur main you and i do you and me have the privilege saje ko mauka hai of that same body ohi de in the plan of redemption prapt karan da shikar hai husband and wife husband and wife pati aur patni must have the same body aur usse ek de chhod ke not the bible says so ki bible is tarah nahi kehndi but this cause ise karan for the cause of marriage vyah de karke shall a man leave mother and father aadmi apne maa baap nu chhadta the lord jesus left the father prabhu yeshu ne pita nu chhadta and came to earth dharti pe aaya but this cause ise karan shall a man leave mother and father aadmi apne maa baap chhadke and cleave to his own wife apni patni naal le and get twin so we are in our flesh body ਇਹ ਆਪਣੇ ਜ਼ਮੀਨ ਦੇ ਸ਼ਰੀਰਾਂ ਵਿੱਚ ਆ but we have a representation out there ਪਰ ਸਾਡਾ ਪ੍ਰਤੀਨਿਧਤਵ ਉੱਥੇ ਉੱਪਰ ਹੈ now watch this woman ਇਸ ਔਰਤ ਨੂੰ ਵੇਖੋ this woman ਇਹ ਔਰਤ she does not have a theophany ਉਹਦਾ ਥਿਓਫੈਨੀ ਨਹੀਂ ਹੈ but she have a celestial a spiritual type body ਪਰ ਉਹਦੀ ਆਤਮਾ ਵਾਲੀ ਇੱਕ ਦੇ ਹੈ and in 1923 1923 ਵਿੱਚ the prophet went to hell and nabi nark vich gaya and he saw the representation of that woman us aurat da pratinidhatav dekhya in hell nark vich 40 years later 40 saal baad he saw that woman us aurat nu vekhda hai hear what the prophet is saying aur keh raha hai he said there she was aur kya hai jo hai there was that woman ye ise tarah di aurat exactly bilkul yehi the same woman yehi aurat same woman wohi aurat is not no other woman wohi aurat nahi same woman is so in hell yehi aurat usne narak vich vekhi si so just like you have representation jive tuhanu pratinidhatav hai up there ਉਥੇ ਉੱਪਰ ਯਾ ਆਦਰ ਪੀਪਲ ਕੁਝ ਹੋਰ ਲੋਕ ਹਨ ਆਮ ਰੈਪਰੈਜੈਂਟੇਸ਼ਨ ਜਿਨ੍ਹਾਂ ਦਾ ਪ੍ਰਤੀਨਿਧਤਵ ਹੈ ਡਾਊਨ ਦੇ ਹੇਠਾਂ ਉੱਤੇ ਦੈਟ ਵੂਮਨ ਵਾਸ ਵਨ ਆਫ ਦੇਮ ਉਹ ਔਰਤ ਉਹਨਾਂ ਵਿੱਚੋਂ ਇੱਕ ਸੀ ਨਾ ਲੁੱਕ ਸ਼ੀ ਇਸ ਔਨ ਅਰਥ ਦੇਖੋ ਹੁਣ ਉਹ ਧਰਤੀ ਉੱਪਰ ਹੈ ਹੂ ਇਸ ਸ਼ੀ ਉਹ ਕੌਣ ਹੈ who is this woman ye aurat kaun hai this is one of them locusts e una tiddiyan jo ek hai mehma but
But Abraham said, Abraham ne keha, here was the woman, just exactly. Eh aurat bilkul ohi aurat si. He said, I just got numb all over. Oh, unne kya main jidda behosh ho jayda idda ho gaya. He became afraid. Oh, dar gaya. He didn't realize he was seeing this. Oh no. ਸਮਝ ਨਹੀਂ ਆ ਰਹੀ ਸੀ ਕਿ ਉਹ ਦੁਬਾਰੇ ਨੂੰ ਇੱਥੇ ਕਿੱਦਾਂ ਦੇਖ ਰਿਹਾ ਧਰਤੀ ਤੇ ਔਰ ਕਿਹਾ ਉਹ ਨਹੀਂ ਚਾਹੁੰਦਾ ਕਿ ਕਦੇ ਉਹਦਾ ਦੁਸ਼ਮਣ ਵੀ ਉਸ ਜਗ੍ਹਾ ਤੇ ਜਾਵੇ No, he is not going to hell. ਹੁਣ ਉਹ ਨਰਕ ਚ ਨਹੀਂ ਜਾ ਰਿਹਾ Hell is coming on it. ਪਰ ਨਰਕ ਧਰਤੀ ਉੱਤੇ ਆ ਰਿਹਾ What a time to be living in. ਕਿਸ ਤਰ੍ਹਾਂ ਦਾ ਸਮਾਂ ਹੈ ਧਰਤੀ ਦੇ ਉੱਤੇ ਰਹਿਣ ਲਈ He said, I just got numb all over. ਉਹਨੇ ਕਿਹਾ ਮੈਂ ਬਸ ਬੇਹੋਸ਼ੀਆ ਹੋ ਗਿਆ and began to look around. ਔਰ ਆਲਾ ਦੁਆਲਾ ਦੇਖਣਾ ਸ਼ੁਰੂ ਕੀਤਾ and he said, there was those people. ਉਹਨੇ ਕਿਹਾ ਉੱਥੇ ਲੋਕ ਸਨ mumbling, you know. ਔਰ ਲੋਕ ਸਨ ਜੋ ਉੱਥੇ ਘੁੰਮ ਰਹੇ ਸਨ amen. going on about the prices of things in the building. ਔਰ ਉਸ ਇਮਾਰਤ ਚ ਉਹ ਚੀਜ਼ਾਂ ਖਰੀਦ ਰਹੇ ਸਨ ਸਾਹਿਬ he said, look like that I just changed for a moment. ਔਰ ਇੰਜ ਲੱਗਾ ਜਿਵੇਂ ਮੈਂ ਇੱਕ ਪਲ ਚ ਲਈ ਬਦਲ ਗਿਆ ਹਾਂ and I look and I thought ਔਰ ਮੈਂ ਵੇਖਿਆ ਔਰ ਸੋਚਿਆ he said that is what I saw in hell ਇਹੀ ਤਾਂ ਮੈਂ ਨਰਕ ਵਿੱਚ ਵੇਖਿਆ ਸੀ that is what I saw in hell ਇਹੀ ਤਾਂ ਮੈਂ ਨਰਕ ਵਿੱਚ ਵੇਖਿਆ ਸੀ he said there was ਔਰ ਇਹ ਹੁਣ ਇੱਥੇ ਸੀ ਧਰਤੀ ਉੱਪਰ that canker look that funny look ਉਹ ਜੋ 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 ਸੀਗਾ ਸਦਾਈਆਂ ਵਾਂਗੂ ਜਿਹਦਾ ਦਿਮਾਗ ਠੀਕ ਨਹੀਂ ਹੁੰਦਾ ਉਦਾਂ ਦਾ ਵਿਖਾਈ ਦੇਣ ਵਾਲੇ ਉੱਥੇ ਸੀ ਧਰਤੀ ਤੇ and I thought because they were in hell is what made them that way ਔਰ ਮੈਂ ਕਿਹਾ ਉਹ ਤਾਂ ਇਸ ਲਈ ਇਦਾਂ ਦੇ ਸੀ ਮੈਂ ਸੋਚਦਾ ਹੀ ਕਿਉਂਕਿ ਉਹ ਨਰਕ ਵਿੱਚ ਆ now think about this ਪਰ ਜਰਾ ਸੋਚੋ but Abraham is saying ਭਾਈ ਬ੍ਰਾਨਮ ਕਹਿ ਰਿਹਾ that is what made them what they are here on earth ਔਰ ਜੋ ਇਦਾਂ ਦੇ ਇੱਥੇ ਧਰਤੀ ਤੇ ਆ ਉਹ ਕਿਉਂ ਇਦਾਂ ਦੇ ਹਨ why ਕਿਉਂ because they have representation in the hell ਕਿਉਂਕਿ ਉਹਨਾਂ ਦਾ ਪ੍ਰਤੀਨਿਧਤਵ ਨਰਕ ਵਿੱਚ ਹੈ this is why they dress so ਇਸ ਲਈ ਇਦਾਂ ਦੇ ਕੱਪੜੇ ਪਾਉਂਦੇ this is why their hair is like that ਕਿ ਇਸ ਲਈ ਉਹਨਾਂ ਦੇ ਵਾਲਾਂ ਦੇ ਸਟਾਈਲ ਇਸ ਤਰ੍ਹਾਂ ਦੇ ਹਨ this is why their eyes are like that ਇਸ ਲਈ ਉਹਨਾਂ ਦੀਆਂ ਅੱਖਾਂ ਇਦਾਂ ਦੀਆਂ ਹਨ this is why their faces are like that ਇਸ ਲਈ ਉਹਨਾਂ ਦੇ ਚਿਹਰੇ ਇਸ ਤਰ੍ਹਾਂ ਦੇ ਹਨ that green bluish thing makeup that is ਔਰ ਉਹ ਜਿਹੜੇ ਹਰੀਆਂ ਔਰ ਨੀਲੀਆਂ ਅੱਖਾਂ ਵਗੈਰਾ ਕਰਨਾ ਆਮੇਨ ਆਮੇਨ ਹੀ ਸੈਡ ਦੈਟ ਦੈਟ ਇਜ਼ ਵਾਟ ਮੇਡ them what they were greenish blue under their eyes ਔਰ ਅੱਖਾਂ ਦੇ ਥੱਲੇ ਨੀਲਾ ਔਰ ਹਰਾ ਕੀਤਾ ਹੋਇਆ ਇੰਨਾ ਹੀ ਨਰਕ ਵਿੱਚ ਸੀ ਐਂਡ ਹੀ ਸੈਡ ਹੇਅਰ ਵਾਸ ਥਿਸ ਊਮਨ ਪੇਂਟਡ ਵਿਦ ਗ੍ਰੀਨ ਬਲੂ ਔਰ ਇੱਥੇ ਇਹ ਔਰਤ ਸੀ ਧਰਤੀ ਉੱਤੇ ਔਰ ਜੋ ਹਰਾ ਔਰ ਨੀਲਾ ਰੰਗ ਕੀਤਾ ਹੋਇਆ ਸੀ ਜਸਟ ਦ ਵੇ ਦ ਵਿਜ਼ਨ ਸੈਡ ਅਬਾਊਟ 40 ਇਅਰਸ ਅਗੋ ਔਰ ਉਸੇ ਤਰ੍ਹਾਂ ਜਿਵੇਂ 40 ਸਾਲ ਪਹਿਲੇ ਦਰਸ਼ਨ ਵਿੱਚ ਹੋਇਆ ਸੀ ਨਾ ਵੀ ਪ੍ਰੋਫਿਟ ਸੈਡ ਹੁਣ ਨਬੀ ਕਹਿ ਰਿਹਾ ਹੈ ਅਬਾਊਟ 40 ਇਅਰਸ ਅਗੋ ਵੇਖੋ 40 ਸਾਲ ਪਹਿਲਾਂ ਇਸ ਵਾਟ ਇਟ ਹੈਡ ਬੀਨ ਔਰ ਜੋ ਇਹ ਹੋਇਆ ਸੀ ਆਮੇਨ ਹੀ ਸੈਡ ਆਈ ਐਮ 54 ਇਅਰਸ ਹੁਣ ਮੈਂ 54 ਸਾਲ ਦਾ ਹਾਂ I was 14 then ਉਦੋਂ ਮੈਂ 14 ਸਾਲ ਦਾ ਸੀ So it is about 40 years ago ਇਹ ਹੁਣ 40 ਸਾਲ ਪਹਿਲਾਂ ਦੀ ਗੱਲ ਹੈ But Abraham said ਭਾਈ ਬ੍ਰਾਨਮ ਨੇ ਕਿਹਾ He said that is the number anyhow of the judgment ਔਰ ਇਹ 40 ਨੰਬਰ ਤਾਂ ਨਿਆਂ ਦਾ ਨੰਬਰ ਹੈ Amen Amen So that is the hour of the judgment ਔਰ ਇਹ ਤਾਂ ਨਿਆਂ ਦਾ ਸਮਾਂ ਹੈ So it's time for judgment ਇਹ ਨਿਆਂ ਦਾ ਸਮਾਂ ਹੈ To come upon souls that are in prison ਔਰ ਉਹਨਾਂ ਦੇ ਉੱਤੇ ਨਿਆਂ ਆਵੇ ਰੂਹਾਂ ਤੇ ਜਿਹੜੀਆਂ ਕੈਦ ਵਿੱਚ ਹਨ ਬਟ ਅਬਰਾਹਮ
said when the Lord Jesus was on earth. ਉਹਨੇ ਕਿਹਾ ਕਿ ਪਰਮਾਤਮਾ ਨੇ ਜਦੋਂ ਪ੍ਰਭੂ ਯੇਸ਼ੂ ਧਰਤੀ ਉੱਤੇ ਸੀ, he preached the word. ਉਹਨੇ ਵਚਨ ਪ੍ਰਚਾਰ ਕੀਤਾ. After he preached the word. ਵਚਨ ਪ੍ਰਚਾਰ ਕਰਨ ਤੋਂ ਬਾਅਦ, and the word was rejected. ਵਚਨ ਰੱਦ ਕੀਤਾ ਗਿਆ. Amen. The last thing he will do. ਆਖਰੀ ਕੰਮ ਉਹਨੇ ਕੀਤਾ, is go and preach the souls that are in prison. ਉਹਨਾਂ ਕੋਲ ਜਾਵੇ ਪ੍ਰਚਾਰ ਕਰਨ ਲਈ ਰੂਹਾਂ ਜਿਹੜੀਆਂ ਕੈਦ ਵਿੱਚ ਸਨ. It's the same thing in his ministry. ਉਹਨੇ ਆਪਣੀ ਸੇਵਾ ਚ ਇਹੀ ਕੰਮ ਕੀਤਾ. He is preaching all his life. ਔਰ ਆਪਣੇ ਜੀਵਨ ਭਰ ਪ੍ਰਚਾਰ ਕਰਦਾ ਰਿਹਾ. ਨਬੀ ਵੀ preaching conduct, preaching order, preaching doctrine. ਦਸਤੂਰ ਨੂੰ, ਕਲੀਸਿਆ ਨੂੰ, ਚਰਚ ਦੇ ਦਸਤੂਰਾਂ ਨੂੰ ਪ੍ਰਚਾਰ ਕਰਦਾ ਰਿਹਾ. All these things for all his life. ਸਾਰਾ ਜੀਵਨ ਭਰ ਇਹਨਾਂ ਸਭ ਚੀਜ਼ਾਂ ਨੂੰ ਪ੍ਰਚਾਰ ਕਰਦਾ ਰਿਹਾ. Preach the seals, preach the seven angels. ਹੋਰਾਂ ਪ੍ਰਚਾਰ ਕੀਤਾ, ਸੱਤਾ ਦੂਤਾਂ ਬਾਰੇ ਪ੍ਰਚਾਰ ਕਰਦਾ ਰਿਹਾ. People have rejected the message. ਔਰ ਲੋਕਾਂ ਨੇ ਸੰਦੇਸ਼ ਨੂੰ ਰੱਦ ਦਿੱਤਾ. They have rejected the message. ਉਹਨੇ ਸੰਦੇਸ਼ ਨੂੰ ਰੱਦ ਦਿੱਤਾ. So what does the prophet say? ਨਬੀ ਨੇ ਕੀ ਕਹਿੰਦਾ ਬੇ? He said it is time. ਉਹਨੇ ਕਿਹਾ ਸਮਾਂ ਆ ਗਿਆ. It is time to preach the souls. ਇਹ ਸਮਾਂ ਆ ਗਿਆ ਉਹਨਾਂ ਰੂਹਾਂ ਨੂੰ ਪ੍ਰਚਾਰ ਕੀਤਾ ਜਾਏ ਜਿਹੜੀਆਂ ਕੈਦ ਵਿੱਚ ਹਨ. He don't have to go to hell. ਉਹਨੂੰ ਹੁਣ ਨਰਕ ਜਾਣ ਦੀ ਲੋੜ ਨਹੀਂ. To preach to them. ਉਹਨਾਂ ਨੂੰ ਪ੍ਰਚਾਰ ਕਰਨ ਲਈ. No sir. ਜੀ ਨਹੀਂ ਸ਼ਰਮਾ. Under the fifth trumpet. ਪੰਜਵੀਂ ਤੁਰੀ ਹੈ. First world war. ਪਹਿਲੇ ਸੰਸਾਰ ਯੁੱਧ. He is given to Lucifer. ਕੁੰਜੀ ਲੂਸੀਫਰ ਨੂੰ ਦੇ ਦਿੱਤੀ ਗਈ. He opens the pit. ਉਹਨੇ ਅਥਾਹ ਕੁੰਡ ਖੋਲ ਦਿੱਤਾ. When the pit is open. ਜਦੋਂ ਖੂਹ ਖੁੱਲ ਗਿਆ. There is an invasion of an infernal cavalry. ਔਰ ਫਿਰ ਇੱਕ ਫੌਜ ਦੀ, ਅੰਡਰਵਰਲਡ ਦੀ ਫੌਜ ਦੀ ਟੁਕੜੀ ਬਾਹਰ ਨਿਕਲਦੀ ਹੈ ਚੜ੍ਹਾਈ ਕਰਨ ਲਈ ਧਰਤੀ ਤੇ. People from the underworld. ਜੋ ਅੰਡਰਵਰਲਡ ਦੇ ਲੋਕ ਹਨ, ਉਹ ਫਿਰ ਧਰਤੀ ਦੇ ਉੱਤੇ ਆ ਜਾਂਦੇ ਹਨ. And when they come here, ਜਦੋਂ ਇੱਥੇ ਧਰਤੀ ਤੇ ਆ ਜਾਂਦੇ, who do they meet? ਕਿਹਨੂੰ ਮਿਲਦੇ? Who does they meet? ਕਿਹਨੂੰ ਮਿਲਦੇ? They meet the prophet. ਉਹ ਨਬੀ ਨੂੰ ਮਿਲਦੇ. Who do they meet again? ਕਿਹਨੂੰ ਮਿਲਦੇ? They meet the fivefold ministry. ਪੰਜ ਪ੍ਰਕਾਰ ਦੀ ਸੇਵਕਾਈ. They meet brother George. ਜਿਵੇਂ ਭਾਈ ਜੋਰਜ ਹੈ, ਭਾਈ ਰੋਸ਼ਨ ਹੈ, ਜਿਵੇਂ ਭਾਈ ਇਮਾਨਤ ਹਨ, ਔਰ ਜੋ ਪ੍ਰਚਾਰ ਹਨ, ਪ੍ਰਚਾਰਕ ਹਨ, ਕਿਹਨੂੰ ਪ੍ਰਚਾਰ ਕਰੇ? ਜਸਟ ਯੂ ਅਲੋਨ. ਗੱਲਾਂ ਤੁਹਾਨੂੰ ਹੀ ਨਹੀਂ. ਨੋ ਸਰ. ਜੀ ਨਹੀਂ ਸ਼੍ਰੀਮਾਨ. ਦਿਸ ਮੈਸੇਜ, ਇਹ ਸੰਦੇਸ਼, ਮੋਸਟ ਕੈਨ ਇਟ ਟੋਟਲ ਲੋਸ. ਔਰ ਇਹ ਜਿਨਿਸ ਪੱਕਾ ਨਾਸ਼ ਹੋਣਾ ਉਹਨਾਂ ਲਈ ਵੀ ਹੈ. ਹੂ ਵਿਲ ਨੈਵਰ ਰੀਸੀਵ ਦਿਸ ਗੋਲ. ਜੋ ਕਦੇ ਵੀ ਇਸ ਪ੍ਰਚਾਰ ਨੂੰ ਨਹੀਂ ਮੰਨਣਗੇ. ਕਿਉਂ? ਬਿਕੋਜ਼ ਦੇ ਕੇਮ ਫਰਮ ਹੈਲ. ਕਿਉਂਕਿ ਉਹ ਨਰਕ ਚੋਂ ਆਏ ਹਨ. ਦੇ ਕੇਮ ਫਰਮ ਦੀ ਰਿਚਰਸ ਆਫ ਦੀ ਲੋਸ. ਔਰ ਉਹ ਗਵਾਚੇ ਹੋਇਆ ਨੇ ਸੰਸਾਰ ਵਿੱਚੋਂ ਬਾਹਰ ਆਏ ਹਨ. ਸੋ ਦੀ ਪੀਪਲ ਦੈਟ ਯੂ ਆਰ ਸੀਨ ਔਨ ਅਰਥ. ਹੁਣ ਲੋਕ ਜਿਹੜਾ ਤੁਸੀਂ ਧਰਤੀ ਤੇ ਵੇਖਦੇ ਹੋ, ਆਰ ਨਾਟ ਆਰਡੀਨਰੀ ਪੀਪਲ. ਉਹ ਸਧਾਰਨ ਲੋਕ ਨਹੀਂ ਹਨ, ਆਮ ਨਹੀਂ ਹਨ. Amen. Amen. You as a message believer. ਤੁਸੀਂ ਸੰਦੇਸ਼ ਦੇ ਵਿਸ਼ਵਾਸੀ ਹੋਣ ਦੇ ਨਾਤੇ. You cannot think ordinary. ਤੁਸੀਂ ਵੀ ਆਮ ਨਹੀਂ ਹੋ. You cannot think natural. ਤੁਸੀਂ ਸੁਭਾਵਿਕ ਨਹੀਂ ਸੋਚ ਰਹੇ ਹੋ. You have to think supernatural. ਤੁਸੀਂ ਤਾਂ ਲੌਕਿਕ ਸੋਚਦੇ ਹੋ. Amen. Amen. If you were in Genesis chapter 3. ਜੇ ਤੁਸੀਂ ਉਤਪਤੀ ਚ ਹੋਵੋ. The serpent. ਸੱਪ. Of Genesis chapter 3. ਉਤਪਤ 3 ਬਾਬ ਵਾਲਾ. He was cursed. ਉਦੋਂ ਸ਼ਰਾਪ ਦੇ ਦਿੱਤਾ ਗਿਆ. When he was cursed. ਜਦੋਂ ਸ਼ਰਾਪ ਦਿੱਤਾ ਗਿਆ. He became a reptile. ਉਹ ਕਿਸਰਨ ਵਾਲਾ ਬਣ ਗਿਆ. But before he was cursed. ਇਸ ਤੋਂ ਪਹਿਲੇ ਉਹਨੂੰ ਸ਼ਰਾਪ ਮਿਲਿਆ. He planted a seed in Eve's womb. ਉਹਨੇ ਆਵਾ ਦੀ ਕੁੱਖ ਵਿੱਚ ਬੀਜ ਦਿੱਤਾ. Who is Cain? ਕਾਇਨ ਕੌਣ ਹੈ? Cain is not a reptile. ਕਾਇਨ ਜੋ ਸੀਗਾ, ਕਾਇਨ ਜੋ ਸੀ, ਉਹ ਕਿਸਰਨ ਵਾਲਾ ਨਹੀਂ ਸੀ. But he is the seed of the serpent. ਪਰ ਉਹ ਸੱਪ ਦਾ ਬੀਜ ਸੀ, ਸੰਤਾਨ ਸੀ. Who is he? ਉਹ ਕੀ ਸੀ? He is not a human being. ਉਹ ਮਨੁੱਖੀ ਪ੍ਰਾਣੀ ਨਹੀਂ ਸੀ. He is a human beast. ਉਹ ਪਸ਼ੂ ਤੇ ਮਨੁੱਖ ਸੀ. ਬੰਦਾ ਤੇ ਜਾਨਵਰ.
Amen. Amen. The bloodline comes from his father. Oda lahu ode pita to aaya si. So you cannot look at Cain. Tu kehnu vekh ne keh sakde. From the natural standpoint. Swabhavik drishtikon to. You have to look at it from the supernatural standpoint. Tanu ehnu samjhan layi alaukik drishtikon apnauna pehna hai. When you see him from the supernatural standpoint. Jadon tu is nu aatmik drishtikon to vekhoge. You are seeing the seed of the serpent. Tu phir sap di santan nu vekhoge. He is worse than the serpent in Genesis chapter 3. ਉਤਪਤਿਨ ਦੇ ਸਭ ਤੋਂ ਵੀ ਉਹ ਜ਼ਿਆਦਾ ਭੈੜਾ ਸੀ. ਆਮੇਨ ਆਮੇਨ. ਹੀ ਇਸ ਨਾਟ ਯਰ ਫਰੈਂਡ. He is not your companion. Aur wo tada koi sathi nahi. He is not your friend. Aur na hi tada dost hai. He is your enemy. Wo tada vairi hai. Amen. Amen. And we cannot be like Eve's daughter. Ai Hawa di daut hai. Vaku nahi ho sakde kudi maang beti maang. You remember what the prophet said? Pata nabi ne ki kya? He said when the Bible says Cain found his wife. Aur jime Bible dasdi hai. You know who was his wife? ਪਤਾ ਉਸਦੀ ਪਤਨੀ ਕੌਣ ਸੀ? The prophet said. ਨਬੀ ਨੇ ਕਿਹਾ. Was Adam's daughter. ਆਦਮ ਦੀ ਬੇਟੀ. Adam and Eve's daughter. ਆਦਮ ਤੇ ਹਵਾ ਦੀ ਬੇਟੀ. Cain got married with her. ਕੇਨ ਨੇ ਉਹਦੇ ਨਾਲ ਵਿਆਹ ਕਰਾਇਆ. Now just think about that. ਜਰਾ ਇਹ ਬਾਤ ਸੋਚੋ. That's like you as a believer. ਜੇ ਜਿਵੇਂ ਤੁਸੀਂ ਵਿਸ਼ਵਾਸੀ ਹੋ. A believing sister. ਔਰ ਵਿਸ਼ਵਾਸ ਵਾਲੀ ਭੈਣ getting married to the seed of the serpent. ਉਹ ਜਾਨੀ ਜਿਵੇਂ ਵਿਸ਼ਵਾਸੀ ਭੈਣ ਕਿਸੇ ਸੱਪ ਦੇ ਬੀਜ ਨਾਲ ਵਿਆਹ ਕਰਾਵੇ. You have to be careful. ਤਾਂ ਤੁਹਾਨੂੰ ਇਹ ਵਿਸ਼ਵਾਸੀ ਨਾਲ ਵਿਆਹ ਕਰਾਉਂਦੇ ਹੋ ਸਾਵਧਾਨ ਰਹਿਣਾ ਪੈਣਾ. Get married to. ਜੋ ਤੁਸੀਂ ਵਿਆਹ ਕਰਾਉਂਦੇ ਹੋ. Amen. ਕਿੰਨਾ ਕਰਾਉਂਦੇ ਹੋ ਸਾਵਧਾਨ ਰਹਿਣਾ. Are you boys? ਇਹ ਤੁਸੀਂ ਮੁੰਡੇ ਲੜਕੇ. You have to be careful. ਤੁਸੀਂ ਵੀ ਸਾਵਧਾਨ ਰਹਿਣਾ. You take to be a wife. ਕਿਹਨੂੰ ਤੁਸੀਂ ਆਪਣੀ ਪਤਨੀ ਹੋਣ ਲਈ ਚੁਣਦੇ ਹੋ? You don't take wife because of dowry. ਤੁਸੀਂ ਦਾਜ ਚੰਗਾ ਮਿਲਣਾ ਇੱਥੇ ਕਰਾ ਲਈਏ ਸਾਮੀ ਵਧੀਆ ਇਹ ਨਹੀਂ ਦੇਖਣਾ. Amen. You take wife because of election. ਤੁਸੀਂ ਚੋਣ ਦੇ ਅਨੁਸਾਰ ਵਿਆਹ ਕਰਾਉਣਾ ਹੈ. Amen. Amen. ਕਿੰਨੇ ਆਮੀਨ ਕਹਿ ਸਕਦੇ ਹਾਂ? But Abraham said, I have seen that. ਭਾਈ ਬ੍ਰਾਨਮ ਨੇ ਕਿਹਾ ਮੈਂ ਵੇਖਿਆ ਹੈ. He said, I couldn't even speak to my wife when she came. ਮੈਂ ਆਪਣੀ ਪਤਨੀ ਨਾਲ ਵੀ ਗੱਲ ਨਹੀਂ ਕਰ ਸਕਿਆ ਇੰਨਾ ਜ਼ਿਆਦਾ ਮੈਂ. She was over there trying to get Sarah and the kids something. ਔਰ ਉਹ ਬੱਚਿਆਂ ਲਈ ਕੁਝ ਲੈਣ ਲਈ ਗਈ ਹੋਈ ਸੀ. Amen. Dress or something for school. ਕੱਪੜੇ ਵਗੈਰਾ ਲੈਣ ਗਈ ਸੀ ਬੱਚਿਆਂ ਦੇ ਸਕੂਲ ਦੇ. And I couldn't even speak to her. ਔਰ ਮੈਂ ਮੇਰੇ ਕੋਲ ਉਹਦੇ ਨਾਲ ਗੱਲ ਵੀ ਨਹੀਂ ਹੋ ਰਹੀ ਸੀ. She said, Bill, when she looked at him. ਯਾਦ ਭੈਣ ਨੇ ਪੈਮਰਾ ਦੇ ਵਾਈਫ ਨੇ ਆਪਣੇ ਪਤੀ ਵੱਲ ਪੈਮਰਾਨਾ ਵੱਲ ਵੇਖਿਆ. She said, Bill, what is the matter with you? ਉਹਨੇ ਕਿਹਾ, ਬਿਲ ਕੀ ਹੋਇਆ ਤੈਨੂੰ? I said, honey, I am almost as a dead man. ਮੈਂ ਕਿਹਾ ਪਿਆਰੀ ਪਤਾ ਨਹੀਂ ਕੀ ਮੈਂ ਸਮਝੋ ਮੁਰਦਾ ਹੀ ਹੋ ਗਿਆ. And she said, what's the matter? Are you sick? ਉਹਨੇ ਕਿਹਾ ਕੀ ਹੋਇਆ ਬਿਮਾਰ ਹੋ ਗਿਆ ਸੇ ਠੀਕ ਆ? I said no, something just happened. ਉਹਨੇ ਕਿਹਾ ਨਹੀਂ ਨਹੀਂ ਕੁਝ ਇੱਥੇ ਘਟਿਆ ਆ. Now she don't know, she is waiting for this tape to return. ਔਰ ਦੇਖੋ ਉਹ ਨਹੀਂ ਜਾਣਦੀ ਇਹ ਟੇਪ ਜਿਹੜੀ ਬਣ ਰਹੀ ਹੋਣ ਇਹ ਉਹ ਬਾਅਦ ਸੁਣੂਗੀ. He said, I've never said it to nobody. ਔਰ ਮੈਂ ਇਹਦੇ ਬਾਰੇ ਕਿਸੇ ਨੂੰ ਨਹੀਂ ਦੱਸਿਆ. And I thought I will wait as I promised. ਔਰ ਮੈਂ ਸੋਚਿਆ ਕਿ ਮੈਂ ਇਹਦਾ ਡੀਲ ਕਰਾਂਗਾ ਜਿਵੇਂ ਮੈਂ ਵਾਅਦਾ ਕੀਤਾ ਹੋਇਆ ਹੈ. And bring it to the church first. ਔਰ ਪਹਿਲਾਂ ਚਰਚ ਵਿੱਚ ਗੱਲ ਕਰਾਂਗਾ. Amen. That is my promise. ਇਹ ਮੇਰਾ ਵਾਦਾ ਹੈ. And you will realize after tonight. ਔਰ ਅੱਜ ਰਾਤ ਤੋਂ ਬਾਅਦ ਤੁਸੀਂ ਸਮਝ ਜਾਓਗੇ. The reason why I try to keep my promise. ਔਰ ਕਿਵੇਂ ਕਿਉਂ ਮੈਂ ਆਪਣਾ ਵਾਦਾ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਹਾਂ. I thought then as I noticed them kanker looking eyes on them. ਔਰ ਮੈਂ ਜਦੋਂ ਇਹ ਅੱਖਾਂ ਦੇਖਿਆ ਇਸ ਤਰ੍ਹਾਂ ਦੀਆਂ ਨੂੰ they were
Spanish and French. ਔਰ ਸਪੈਨਿਸ਼ ਸੀਗੀ ਔਰ ਫ੍ਰੈਂਚ ਸੀ ਗੱਲ ਕਰ ਰਿਹਾ। Yeah, attention to this, all right? ਬੜਾ ਧਿਆਨ ਦਿਓ ਇਹਨੂੰ ਸੁਣਨਾ ਤੇ। He said there were Spanish and the French. ਇੱਥੇ ਫ੍ਰੈਂਚ ਔਰ ਸਪੈਨਿਸ਼ ਬੋਲਣ ਵਾਲੀਆਂ ਦੋ ਸਨ। And Indian and white. ਔਰ ਉਹ ਗੋਰੇ ਰੰਗ ਦੀ ਸੀ ਔਰ ਦੂਜੀ ਭਾਰਤੀ ਸੀ। Amen. Amen. And all together. ਔਰ ਸਾਰੇ ਜਣੇ ਇਕੱਠੇ ਸੀ। But that great big head I know. ਪਰ ਉਸ ਵੱਡੇ ਸਿਰ ਨੂੰ ਮੈਂ ਜਾਣਦਾ ਹਾਂ। Pushed up that comb. ਔਰ ਉਹ ਵੱਡਾ ਸਿਰ ਇਦਾਂ ਨਹੀਂ ਕਿ ਉਹ ਵੱਡਾ ਸਿਰ ਹੋਵੇ ਵਾਲ ਪਾ ਕੇ ਨਹੀਂ ਐਡੇ ਐਡੇ ਕੰਨ ਦੇ ਇਦਾਂ ਕੀਤਾ ਹੈ। ਉਹ ਕਹਿੰਦਾ ਉਹ ਵੱਡੇ ਸਿਰ ਨੂੰ ਮੈਂ ਜਾਣਦਾ ਸੀ। The way the comb went back way big. ਜਾਨੀ ਉਹ ਨਬੀ ਕਹਿ ਰਿਹਾ ਬਾਲ ਇਦਾਂ ਬਣਾਏ ਸੀ ਉੱਤੇ ਖਲਾਰਾ ਪਾਇਆ ਬਹੁਤ ਵੱਡਾ ਲੱਗਦਾ ਸੀ ਸਿਰ। Amen. And here they came out. ਔਰ ਜਦੋਂ ਆਈ ਬਾਲ, you know how they do it and fix it like they do it today. ਤੁਹਾਨੂੰ ਪਤਾ ਹੀ ਅੱਜ ਕੱਲ ਕਿੱਦਾਂ ਕਰਦੇ ਆ ਬਾਲ ਫਲਾ ਕੇ। And then them come to look in eyes. ਔਰ ਫਿਰ ਉਹ ਅੱਖਾਂ ਜਿਹੜੀਆਂ ਉਦਾਂ ਦੀਆਂ ਪਾਗਲਪਨ ਵਾਲੀਆਂ ਜਿੱਦਾਂ ਸਦਾਈ ਹੁੰਦੇ। With paint run back like that like cat eye. ਔਰ ਇਸ ਤਰ੍ਹਾਂ ਦੀਆਂ ਅੱਖਾਂ ਨੂੰ ਰੰਗ ਰੂੰ ਕੀਤਾ ਲੱਗਦਾ ਹੈ ਜਿਵੇਂ ਬਿੱਲੀ ਦੀਆਂ ਅੱਖਾਂ ਹੁੰਦੀਆਂ। And then talking and there I was again. ਔਰ ਜਦੋਂ ਗੱਲ ਕਰ ਰਹੀ ਇਹੀ ਅੱਖਾਂ ਫਿਰ ਮੈਨੂੰ ਦੱਸੀਆਂ। Here this part. ਔਰ there I was again. ਔਰ ਮੈਂ ਫਿਰ ਉੱਥੇ ਆ ਗਿਆ। Standing in JC Penney store. ਮੈਂ ਉੱਥੇ JC Penney store ਵਿੱਚ ਸੀਗਾ ਜਿਹੜੀ ਉਹ ਦੁਕਾਨ। There I was in JC Penney store. ਮੈਂ ਉੱਥੇ JC Penney store ਚ ਸੀਗਾ। Here this part. ਦੇਖੋ। Back in hell again. ਮੈਂ ਉਸੇ ਹੀ ਖੜਾ ਸੀਗਾ ਪਰ ਫਿਰ ਦੁਬਾਰਾ ਨਰਕੇ ਚਲਾ ਗਿਆ। So JC Penney store. ਜੇਸੀ ਪੈਨੀ ਜਿੱਦਾਂ ਇੱਥੇ ਦੁਕਾਨਾਂ ਦੁਕਾਨ ਦਾ ਨਾਂ ਆ ਬਹੁਤ ਵੱਡੇ ਵੱਡੇ ਸਟੋਰ ਜਿੱਦਾਂ ਇੱਥੇ ਇੰਜੀਨੀਅਰ ਜਾਂ ਵਗੈਰਾ ਆ ਜੇਸੀ ਪੈਨੀ ਸਟੋਰ 'ਚ ਮੈਂ ਖੜਾ ਸੀ। ਬਟ ਬ੍ਰਾਦਰ ਇਸ ਸੀਇੰਗ ਭਾਈ ਬ੍ਰਾਨਾ ਵੇਖ ਰਿਹਾ ਹੈਲ ਔਨ ਅਰਥ ਨਰਕ ਨੂੰ ਧਰਤੀ ਉੱਤੇ ਇਨ ਜੇਸੀ ਪੈਨੀ ਸਟੋਰ ਜੇਸੀ ਪੈਨੀ ਉਸ ਸਟੋਰ ਵਿੱਚ ਦੀ ਲਾਰਡ ਇਸ ਸ਼ੋਇੰਗ ਦੀ ਪ੍ਰੋਫਿਟ ਦੈਟ ਪਰਮੇਸ਼ਵਰ ਨਬੀ ਨੂੰ ਵਿਖਾ ਰਿਹਾ ਵਾਟ ਦੈਟ ਐਕਸਪਲੇਨ ਇਹ ਕੀ ਦੱਸ ਬਿਆਨ ਕਰਦਾ ਦੀ ਕੰਪਲੀਟ ਏਜ ਇਸ ਪੋਸੈਸ ਇਹ ਸਾਰਾ ਯੁੱਗ ਹੀ ਵੱਲ ਲਿਆ ਗਿਆ ਇੱਥੇ ਕਬਜ਼ਾ ਕਰ ਲਿਆ ਗਿਆ। Amen. With people that came from the underworld. ਉਹਨਾਂ ਲੋਕਾਂ ਨੇ ਜਿਹੜੇ ਅੰਡਰਵਰਲਡ ਤੋਂ ਆਏ ਉਹਨਾਂ ਨੇ ਆ ਕੇ ਇੱਥੇ ਕਬਜ਼ਾ ਕਰ ਲਿਆ ਲੋਕਾਂ ਤੇ। They are here in India. ਔਰ ਇੱਥੇ ਭਾਰਤ ਛਾਨ ਲੋ। They could be in your homes. ਸਾਡੇ ਘਰ 'ਚ ਹੀ ਹੋ ਸਕਦੇ। They could be in your families. ਸਾਡੇ ਪਰਿਵਾਰ 'ਚ ਹੋ ਸਕਦੇ। They could be in your school system. ਤੁਹਾਡੇ ਸਕੂਲ 'ਚ ਹੋ ਸਕਦੇ। They could be in your work. ਉਹ ਤੁਹਾਡੇ ਜਿੱਥੇ ਕੰਮ ਤੇ ਜਾਂਦੇ ਹੋ ਤੇ ਉਹ ਸਕਦੇ ਔਰ ਤੁਹਾਡੇ ਆਲੇ ਦੁਆਲੇ ਹਰ ਪਾਸੇ ਹੋ ਸਕਦੇ ਹਨ। You have to live in this life. ਜੇ ਤੇ ਜੀਵਨ ਜੀਣਾ by the message of the hour. ਸਮੇਂ ਦੇ ਸੰਦੇਸ਼ ਅਨੁਸਾਰ the message of the hour. ਸਮੇਂ ਦਾ ਸੰਦੇਸ਼ is what put wisdom in you. ਔਰ ਇਹ ਤੁਹਾਡੇ ਅੰਦਰ ਬੁੱਧੀ ਪੈਦਾ ਕਰੇਗਾ। You have to live this life. ਇਹ ਦਿਖਾਵੇ ਤੁਹਾਨੂੰ ਸਿਖਾਵੇਗਾ ਇਹ ਜੀਵਨ ਕਿਵੇਂ ਜੀਣਾ ਹੈ। ਬ੍ਰਾਨਮ ਨੇ ਕਿਹਾ ਜੇਸੀ ਪੈਨੀ ਸਟੋਰ ਵਿੱਚ back in hell again ਉੱਥੇ ਮੈਂ ਖੜਾ ਦੁਬਾਰਾ ਨਰਕਤ ਸੀ as a 54 year old man 54 ਸਾਲ ਦਾ ਬੰਦਾ he's back in hell again ਦੁਬਾਰਾ ਫੇਰ ਨਰਕਤ ਗਿਆ back in hell again ਦੁਬਾਰਾ ਫੇਰ ਨਰਕ ਵਿੱਚ ਹੈ amen I got so scared ਮੈਂ ਬਹੁਤ ਜ਼ਿਆਦਾ ਡਰ ਗਿਆ I thought lord surely ਮੈਂ ਕਿਹਾ ਪ੍ਰਭੂ ਮੈਨੂੰ ਵਿਖਾ I have not died ਮੈਂ ਕੀ ਮੈਂ ਮਰ ਨਹੀਂ ਗਿਆ and you let me come to a place like this after all ਔਰ ਕੀ ਸਭ ਕੁਝ ਮੈਂ ਇੰਨਾ ਕੀਤਾ ਤੇ ਬਾਅਦ ਵਿੱਚ ਇਦਾਂ ਦੀ ਜਗ੍ਹਾ ਤੇ ਮੈਨੂੰ ਲਿਆਉਂਗਾ and there they were making just a wrong like that in that
vision. ਔਰ ਇਸ ਦਰਸ਼ਨ ਚ ਬਿਲਕੁਲ ਉਸੇ ਤਰ੍ਹਾਂ ਕਰ ਰਹੇ ਸਨ ਜਿਵੇਂ ਮੈਂ ਵੇਖਿਆ ਸੀ. He said you could barely hear him with your ears. ਔਰ ਬੜੀ ਮੁਸ਼ਕਲ ਦੇ ਨਾਲ ਹੀ ਤੁਸੀਂ ਕੰਨਾਂ ਨਾਲ ਸੁਣ ਸਕਦੇ ਸੀ. Just a mumbling going on and ਔਰ ਉੱਥੇ ਤੁਰੇ ਫਿਰ ਰਹੇ ਸਨ ਲੋਕ ਇੱਧਰ ਉੱਧਰ. ਅੱਖਾਂ ਬਹੁਤ ਅਜੀਬ ਦਿਖਾਈ ਦਿੰਦੀਆਂ ਸਨ. And my wife came. ਔਰ ਮੇਰੀ ਪਤਨੀ ਆਈ. And I said, let me alone a minute, honey. ਮੈਂ ਕਿਹਾ ਪਿਆਰੀ ਮੈਨੂੰ ਇੱਕ ਮਿੰਟ ਲਈ ਜਰਾ ਇਕੱਲਾ ਛੱਡ ਦੇ. If you don't mind, I want to go home. ਜੇ ਤੂੰ ਬੁਰਾ ਨਾ ਮਨਾਵੇਂ ਤਾਂ ਮੈਂ ਘਰ ਜਾਣਾ ਚਾਹੁੰਦਾ ਹੁਣੇ. She said, are you sick? ਉਹਨੇ ਕਿਹਾ ਕਿ ਤੂੰ ਬਿਮਾਰ ਹੋ ਗਿਆ. I said, no, just go ahead, honey. ਮੈਂ ਕਿਹਾ ਨਹੀਂ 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 ਬਿਮਾਰ ਨਹੀਂ, ਬਸ ਚੱਲ ਬਸ ਘਰ ਚੱਲੀਏ. said no, I'm finished. ਉਹਨੇ ਕਿਹਾ ਕੋਈ ਹੋਰ ਤਰੀਕਾ ਨਹੀਂ. ਕਹਿੰਦੇ ਨਹੀਂ ਮੈਂ ਖਤਮ ਕਰ ਲਿਆ. said let me take your hand. ਉਹਨੇ ਕਿਹਾ ਮੈਂ ਤੇਰੀ ਬਾਹ ਫੜ ਲੈਣੀ ਆ. and I walk out of that place. ਔਰ ਮੈਂ ਉਸ ਜਗ੍ਹਾ ਚੋਂ ਬਾਹਰ ਤੁਰ ਕੇ ਲੱਗਿਆ ਨਿਕਲਿਆ. she said what's the matter? ਪੁੱਛਣ ਲੱਗੀ ਕੀ ਹੋਇਆ ਆ. i said meeta something happened with me then. ਮੈਂ ਕਿਹਾ ਮੀਟਾ ਮੇਰੇ ਨਾਲ ਕੁਝ ਵਾਪਰਿਆ ਹੈ. and while i was on the rat. ਔਰ ਜਦੋਂ ਮੈਂ ਉੱਥੇ ਹੇਠਾਂ ਸੀ. i thought what day are we living in? ਔਰ ਸੋਚ ਰਿਹਾ ਹਾਂ ਕਿਹੜੇ ਦਿਨਾਂ ਚ ਅਸੀਂ ਰਹਿ ਰਹੇ ਹਾਂ. what day are we living in? ਕਿਹਨਾਂ ਦਿਨਾਂ ਚ ਅਸੀਂ ਰਹਿ ਰਹੇ ਹਾਂ. is this little pool? ਕੀ ਇਹ ਤੀਜੀ ਖਿੱਚ ਹੈ? is this the third pool? ਕੀ ਇਹ ਤੀਸਰੀ ਖਿੱਚ ਹੈ? is this the time? ਕੀ ਇਹ ਸਮਾਂ ਹੈ? when the message is going to the total loss. ਜਦੋਂ ਪ੍ਰਚਾਰ ਜਿਹਨੇ ਪੂਰੀ ਤਰ੍ਹਾਂ ਨਾਸ਼ ਹੋਣਾ ਉਹਨਾਂ ਕੋਲ ਪਹੁੰਚਣਾ ਹੈ. listen. ਸੁਣੋ. after the book is open. ਜਦੋਂ ਪੋਥੀ ਖੋਲ ਦਿੱਤੀ ਗਈ. in revelation chapter 5. ਪ੍ਰਕਾਸ਼ ਪੋਥੀ 5 ਬਾਬ ਵਿੱਚ. in revelation 10. ਪ੍ਰਕਾਸ਼ ਪੋਥੀ 10. he brings the book back to earth. ਉਹ ਪੋਥੀ ਨੂੰ ਵਾਪਸ ਧਰਤੀ ਉੱਤੇ ਲੈ ਆਉਂਦਾ ਹੈ. the book is given. ਜਦੋਂ ਕਿਤਾਬ ਦਿੱਤੀ ਜਾਂਦੀ ਹੈ. the prophet say. ਨਬੀ ਕਹਿੰਦਾ. meditorial work is finished. ਵਿਚੋਲਗੀ ਦਾ ਸਮਾਂ ਸਮਾਪਤ ਹੋ ਜਾਂਦਾ ਹੈ. ਵਿਚੋਲਗੀ ਦਾ ਸਮਾਂ ਸਮਾਪਤ ਹੈ. Amen. Judgment is on the earth. ਧਰਤੀ ਉੱਤੇ ਫਿਰ ਨਿਆਂ ਹੈ. Amen. Listen to this carefully. ਬੜੇ ਧਿਆਨ ਨਾਲ ਸੁਣੋ. It was also in 1963. 16 ਪ੍ਰਚਾਰ ਕਰੇਗਾ. ਔਰ ਉਹ ਪ੍ਰਚਾਰ ਉੱਥੇ ਕਰਨਾ ਚਾਹੁੰਦਾ ਹੈ ਪ੍ਰਸੂਤਕ ਪੀੜਾ. you know what is birth pains? ਪਤਾ ਪ੍ਰਸੂਤਕ ਪੀੜਾ ਕਿਆ? World War I. ਪਹਿਲਾ ਸੰਸਾਰ ਯੁੱਧ. World War II. ਦੂਸਰਾ ਸੰਸਾਰ ਯੁੱਧ. World War III. ਤੀਸਰਾ ਸੰਸਾਰ ਯੁੱਧ. ਭਾਈ ਬ੍ਰਹਮ ਧਰਤੀ ਦੀ ਹਾਲਤ ਦਾ ਬਿਆਨ ਸ਼ੁਰੂ ਕਰਦਾ ਦੱਸਦਾ ਹੈ. ਉਹ ਬਿਆਨ ਕਰਦਾ ਹੈ earth will be renovated. ਕਿਵੇਂ ਧਰਤੀ ਨਵੀਂ ਬਣਾਈ ਜਾਵੇਗੀ. and the earth will give birth to a child. ਔਰ ਧਰਤੀ ਬੱਚੇ ਨੂੰ ਜਨਮ ਦੇਵੇਗੀ. who is that child? ਉਹ ਬੱਚਾ ਕੌਣ ਹੈ? the new heaven and the new earth. ਨਵਾਂ ਆਕਾਸ਼ ਔਰ ਨਵੀਂ ਧਰਤੀ. this old heaven and old earth will be gone. this ਇਹ ਪੁਰਾਣੀ ਧਰਤੀ ਔਰ ਪੁਰਾਣਾ ਆਕਾਸ਼ ਜਾਂਦਾ ਰਹੇਗਾ. this Laodicean world that we live in. ਇਹ ਲਾਉਦੀਕਿਆ ਦਾ ਸਮਾਜ ਯੁੱਗ ਜਿਹੇ ਚ ਅਸੀਂ ਰਹਿੰਦੇ ਹਾਂ. have to be renovated. ਇਹ ਜ਼ਰੂਰ ਹੈ ਨਵਾਂ ਬਣਾ ਦਿੱਤਾ ਜਾਵੇ. so he goes to church. ਉਹ ਚਰਚ ਜਾਂਦਾ ਹੈ. he wants to preach birth pains. ਪ੍ਰਸੂਤਕ ਪੀੜਾ ਪ੍ਰਚਾਰ ਕਰਨਾ ਚਾਹੁੰਦਾ ਹੈ. from St. John chapter 16. ਯੋਹਨਾ 16 ਬਾਬ ਦੇ ਵਿੱਚੋਂ. he goes to the pulpit. ਪੁਲਪਟ ਤੇ ਜਾਂਦਾ ਹੈ. and he cannot find the scripture. ਔਰ ਉਹਨੂੰ ਬਾਈਬਲ ਦੇ ਵਿੱਚੋਂ ਐਤ ਨਹੀਂ ਲੱਭਦੀ. he can't find the scripture.
ਉਸ ਨੂੰ ਬਾਪ ਨਹੀਂ ਲੱਗਦਾ ਹੈ ਨਹੀਂ ਲੱਗਦਾ ਇਧਰ ਫੋਲਦਾ ਉਧਰ ਫੋਲਦਾ and he just can't find the scripture aur ohnu bas labda nahi amen amen dekhna priest oh dekhna yajak honda hai a roman catholic priest a roman catholic da yajak with all his bums and his cross and aur pura apna choga pehne hoye pura yajakan wala he comes to the fact he comes and meet brother Branham wo aake bhai Branham naal milda hai he takes his bible apni bible lenda hai and he give it to brother Branham bhai Branham ko denda hai he said read it out of my book aur kya meri is kitab jo pal le ਕਿਨੇ ਆ ਮੈਂ ਕਹਿੰਦੇ ਵਾਟ ਪ੍ਰੋਬਲਮ ਇਸ ਹੈਪਨਿੰਗ ਹੇਅਰ ਵਿਦ ਬ੍ਰਦਰ ਬ੍ਰਾਨਮ ਭਾਈ ਬ੍ਰਾਨਮ ਨਾਲ ਇੱਥੇ ਕੀ ਹੋ ਰਿਹਾ ਇਸ ਦੀ ਸੇਮ ਥਿੰਗ ਦੈਟ ਹੈਪਨਡ ਇਨ ਸੈਂਟ ਲੂਕ ਚੈਪਟਰ 4 ਇਹ ਤਾਂ ਵਹੀ ਹੋ ਰਿਹਾ ਜੋ ਸੰਤ ਲੂਕਾ ਜੋ ਹੋਇਆ ਸੀ ਲਾਰਡ ਜੀਸਸ ਵੈਂਟ ਇਨ ਇੰਟੂ ਦ ਟੈਂਪਲ ਆ ਪ੍ਰਭੂ ਯੇਸ਼ੂ ਮਸੀਹ ਹੈਕਲ ਜੀ ਗਿਆ ਸੀ ਪ੍ਰੀਸਟ ਦੈਟ ਵਾਸ ਹਿਸ ਸਬਤ ਡੇ ਇਹ ਸਬਤ ਦਾ ਦਿਨ ਸੀ ਯਾਜਕ ਨੇ ਆਮੇਨ ਆਮੇਨ ਪ੍ਰੀਸਟ ਟੂਕ ਦੀ ਬੁੱਕ ਆ ਯਾਜਕ ਨੇ ਪੋਥੀ ਲਈ ਗਿਵ ਇਟ ਟੂ ਹਿਮ ਯੇਸ਼ੂ ਨੇ ਦਿੱਤੀ ਹੀ ਫਾਊਂਡ ਵੇਅਰ ਇਟ ਵਾਸ ਰਿਟਨ ਉਸ ਦੀ ਉਹ ਜਗ੍ਹਾ ਲੱਭੀ ਜਿੱਥੇ ਲਿਖਿਆ ਸੀ ਇਨ ਆਇਸਾਇਆ 61 ਜਿਸ਼ਾਇਆ ਕਾਰਬਾ ਐਂਡ ਹੀ ਸੇਡ ਦੀ ਅਨੋਇੰਟਿੰਗ ਆਫ ਦੀ ਲਾਰਡ ਇਸ ਅਪਨ ਮੀ ਉਸ ਨੇ ਕਿਹਾ ਪਰਮੇ ਪ੍ਰਭੂ ਦਾ ਮਸਾ ਮੇਰੇ ਉੱਤੇ ਹੈ ਦੀ ਸਪਿਰਿਟ ਆਫ ਦੀ ਲਾਰਡ ਇਸ ਅਪਨ ਮੀ ਪ੍ਰਭੂ ਦਾ ਆਤਮਾ ਮੇਰੇ ਉੱਤੇ ਹੈ ਐਂਡ ਹੀ ਹੈਸ ਅਨੋਇੰਟਿੰਗ ਮੀ ਉਸ ਨੇ ਮੈਨੂੰ ਮਸਾ ਕੀਤਾ ਹੈ ਟੂ ਪ੍ਰੀਚ ਟੂ ਦੀ ਬ੍ਰੋਕਨ ਹਾਰਟਡ ਟੁੱਟੇ ਹੋਏ ਦਿਲਾਂ ਨੂੰ ਪ੍ਰਚਾਰ ਕਰਾਂ ਟੂ ਹੀਲ ਦੀ ਸਿਕ ਬਿਮਾਰਾਂ ਚੰਗੇ ਕਰਾਂ ਪ੍ਰੀਚ ਦੀ ਐਕਸੈਪਟੇਬਲ ਈਅਰ ਆਫ ਦੀ ਲਾਰਡ ਔਰ ਪ੍ਰਭੂ ਦੇ ਮਨਜ਼ੂਰੀ ਦੇ ਵਰੇ ਦਾ ਪ੍ਰਚਾਰ ਕਰਾਂ ਇਟ ਕਲੋਸ ਦੀ ਬੁੱਕ ਉਹਨੇ ਪੋਥੀ ਬੰਦ ਕਰ ਦਿੱਤੀ ਇਨ ਦੀ ਮਿਡਲ ਆਫ ਦੀ ਵਰਸ ਔਰ ਆਇਤ ਵਿੱਚੇ ਛੱਡ ਦਿੱਤੀ ਇਨ ਦੀ ਮਿਡਲ ਆਫ ਦੀ ਵਰਸ ਪੂਰੀ ਆਇਤ ਨਹੀਂ ਪੜੀ ਛੱਡ ਦਿੱਤੀ ਪੋਥੀ ਬੰਦ ਕਰ ਦਿੱਤੀ ਆਮੇਨ ਆਮੇਨ ਵਾਟ ਇਸ ਦੀ ਨੈਕਸਟ ਪਾਰਟ ਆਫ ਦੈਟ ਵਰਸ ਅਗਲੀ ਬੋਸੇ ਆਇਤ ਦਾ ਹਿੱਸਾ ਕੀ ਆ ਹੀ ਵਿਲ ਪ੍ਰੀਚ ਦੀ ਡੇ ਆਫ ਜਜਮੈਂਟ ਉਹ ਨਿਆਂ ਦੇ ਵਰੇ ਦਾ ਪ੍ਰਚਾਰ ਕਰੇਗਾ ਬਦਲਾ ਲੈਣ ਦੇ ਵਰੇ ਦਾ ਸੋ ਦੀ ਲਾਰਡ ਜੀਸਸ ਪ੍ਰਭੂ ਯੇਸ਼ੂ 2000 years ago 2000 saal pehle the priest given the book ਉਹਨੇ ਕਿਤਾਬ ਤੋਂ ਪ੍ਰਚਾਰ ਕੀਤਾ the prophet couldn't find his scripture ਔਰ ਇਥੇ ਨਬੀ ਨੂੰ ਆਪਣੀ ਆਇਤ ਨਹੀਂ ਲੱਭ ਰਹੇ priest come ਜਾਜਕ ਕਹਿੰਦਾ and given the book ਉਹਨੂੰ ਕਿਤਾਬ ਦਿੰਦਾ he found where it was written ਔਰ ਉਹ ਵੀ ਉੱਥੋਂ ਲੱਭਦਾ ਜਿੱਥੇ ਲਿਖਿਆ ਹੋਇਆ ਸੀ John chapter 16 ਸੰਤ ਯੋਹੰਨਾ 16 ਬਾ he read the pilgrim scripture ਔਰ ਪਰਸੂਤਕ ਪੀਣਾ ਲਿਖਤ ਪੜਦਾ and he preached the renovation of the earth ਧਰਤੀ ਦੇ ਨਵੇਂ ਬਣਨ ਦਾ ਪ੍ਰਚਾਰ ਕਰਦਾ ਹੈ woman going through birth pain ਜਿਵੇਂ ਇੱਕ ਔਰਤ ਜਨਨ ਦੀਆਂ ਪੀੜਾ ਵਿੱਚ ਲੰਘਦੀ ਹੈ time come for she to be delivered aur jo sama aa janda bachcha paida hon da amen when it time come for she to be delivered aur jo paida hon karan da bachcha aa janda birth pain come more serious or serious ta ae patan da peeda hor vadiyan ne hor gambhir hundiyan ne so he said world war 1 ਉਨੇ ਕਿਹਾ ਸੰਸਾਰ ਯੁੱਧ ਪਹਿਲਾ ਹੈ ਪਹਿਲੇ ਸੰਸਾਰ ਯੁੱਧ ਵਿੱਚ ਧਰਤੀ ਪਰ ਸੂਤਕ ਪੀੜਾਂ ਚਲੰਗੀ ਔਰ ਇਹ ਪੀੜਾਂ ਜਿਹੜੀਆਂ ਬਹੁਤ ਵੱਧ ਨਹੀਂ ਸਨ people die by poisonous gases aur log ke mare gaye zehreeliyan gaisan naal then there was a second world pain phir dusri prasudak peeda aayi second world war aur dusra sansar yuddh si 1942 to 1946 aur 1942 to 1946 people die by atomic warfare aur log parmanu bomban de naal mare and a third world war is coming teeja sansar yuddh aa riya revelation chapter 19 prakash pati univa and that would be nitrogen nuclear warfare aur ek bahut hi bhayanak yuddh hovega god will renovate the earth parmeshwar dhartinu nava banavega pain is becoming more serious all the time eh peen
ਸਥਿਤੀਆਂ ਦਿਨ ਬਾ ਦਿਨ ਹੋਰ ਗੰਭੀਰ ਹੋਰ ਜ਼ਿਆਦਾ ਹੁੰਦੀਆਂ ਜਾ ਰਹੀਆਂ ਹਨ। ਜਦੋਂ ਭਾਈ ਬ੍ਰਹਮ ਘਰ ਜਾ ਰਿਹਾ ਸੀ ਪ੍ਰਭੂ ਦੇ ਦੂਤ ਨੇ ਉਹਨੂੰ ਕਿਹਾ ਉਹਨੇ ਸੰਤ ਲੂਕਾ ਦਾ ਹਵਾਲਾ ਦਿੱਤਾ ਚਾਰ ਬਾਬ ਸੋਲਾ ਹੈ ਔਰ ਦੂਤ ਨੇ ਉਸਨੂੰ ਕਿਹਾ ਔਰ ਉਹ ਹੈਕਲ ਚ ਗਿਆ and he stood forth for to read aur oh padhne mein khada hua and the priest jajik ne took the book kitab le and gave it unto him aur usne jaani yeshu ne and he read the scripture usne likha to padhya isaiah 61 aur jishaya kaan ba and he said this day unne kya aaj is this scripture ye likha fulfilling your ears tade akhan de samne puri hai 65 1965 vich in the month of february february mein the prophet is going to preach that same message aur yehi prachar dobara karan ja reha this day aaj this scripture ye likha is fulfilling your eyes tade akhan samne puri hai not the acceptable year of the lord par ye hun manzoori de vela prachar nahi that was 2000 years ago oh ta 2000 saal pehle si what is it right now par hun ki hai next half of the verse aur agla adha hissa the year of judgment prabhu de vatta lain de din da prachar year of judgment ਨਿਆਂ ਦਾ ਪ੍ਰਚਾਰ and what when the prophet is saying ਨਬੀ ਕੀ ਕਹਿ ਰਿਹਾ 40 years later 40 ਸਾਲ ਬਾਅਦ 1963 ਵਿੱਚ year of judgment ਨਿਆਂ ਚਾਲੂ ਹੋ ਗਿਆ why ਕਿਉਂ souls are in prison now ਰੂਹਾਂ ਹੁਣ ਕੈਦ ਵਿੱਚ ਹਨ where are they ਉਹ ਕਿੱਥੇ ਹਨ on earth ਧਰਤੀ ਉੱਤੇ amen hallelujah amen how many can say amen ਕਿੰਨੇ ਤੇਰੇ ਆਮੀਨ ਕਹਿ ਸਕਦੇ souls are in prison now ਸਾਰੀਆਂ ਰੂਹਾਂ ਹੁਣ ਜਿਹੜੀਆਂ ਕੈਦ ਵਿੱਚ ਹਨ I would like to tell you something ਮੈਂ ਤੁਹਾਨੂੰ ਕੋ ਦੱਸਣਾ ਚਾਹੁੰਦਾ everybody would not be converted ਹਰ ਕੋਈ ਤਬਦੀਲ ਨਹੀਂ ਹੋਏਗਾ why ਕਿਉਂ you cannot convert a locust you cannot convert a locust ਤੁਸੀਂ ਇੱਕ ਟਿੱਡੀ ਨੂੰ ਬਦਲ ਨਹੀਂ ਸਕਦੇ ਯੂ ਕੈਨਟ ਕਨਵਰਟ ਅ ਲੋਕਸ ਤੁਸੀਂ ਟਿੱਡੀ ਨੂੰ ਬਦਲ ਨਹੀਂ ਸਕਦੇ ਬਟ ਪ੍ਰੀਚ ਦੀ ਵਰਡ ਬਸ ਵੀ ਉਹਨੂੰ ਪ੍ਰਚਾਰ ਕਰ ਸਕਦੇ ਦੀ ਸੇਮ ਵਰਡ ਉਹੀ ਵਚਨ ਲਾਈਕ ਵਾਸ ਇਟ ਇਨ ਦੇ ਆਫ ਨੋਆ ਜਿਵੇਂ ਨੂਹ ਦੇ ਦਿਨਾਂ ਸੀ ਬ੍ਰਿੰਗ ਸਲਵੇਸ਼ਨ ਇੱਕ ਲਈ ਮੁਕਤੀ ਲਿਆਇਆ ਦਾ ਏਟ ਸੋਲਸ ਅੱਠ ਪ੍ਰਾਣਾ ਲਈ ਦੀ ਸੇਮ ਵਰਡ ਉਹੀ ਵਚਨ ਚਰਚ ਦੀ ਵਰਡ ਐਟ ਦੈਟ ਟਾਈਮ ਉਹਨੇ ਸਾਰੇ ਦੁਨੀਆ ਵਾਕੀ ਨੂੰ ਨਾਸ਼ ਕਰ ਦਿੱਤਾ ਯਾਦ ਲਿਆਂਦਾ ਦਿਸ ਇਜ਼ ਦੀ ਆਵਰ ਆਫ ਜਜਮੈਂਟ ਇਹੀ ਤਾਂ ਨਿਆਂ ਦਾ ਸਮਾਂ ਆ ਅਮੇਨ ਇਟਸ ਸੋ ਸੈਡ ਇਹ ਬੜੇ ਦੁੱਖ ਦੀ ਗੱਲ ਹੈ ਜਿਸੀ ਸਮਟਾਈਮ ਯੂ ਪ੍ਰੀਚ ਦੀ ਵਰਡ ਗਈ ਵਾਰ ਤੁਸੀਂ ਪ੍ਰਚਾਰ ਕਰਦੇ ਹੋ ਐਂਡ ਪੀਪਲ ਸਿਟ ਰਾਈਟ ਦੇਅਰ ਔਰ ਲੋਕ ਸਾਹਮਣੇ ਬੈਠੇ ਹੁੰਦੇ ਅਮੇਨ ਐਂਡ ਦੇ ਹੀਅਰ ਦੀ ਗੋਸਪਲ ਪ੍ਰੀਚ ਔਰ ਪ੍ਰਚਾਰ ਤਾਂ ਸੁਣਦੇ ਆ ਐਂਡ ਦੇ ਡੂ ਐਬਸੋਲੂਟਲੀ ਨਥਿੰਗ ਅਬਾਊਟ ਦੀ ਵਰਡ ਬਾਅਦ ਜੋ ਵਚਨ ਸੁਣਦੇ ਬਿਲਕੁਲ ਉਹਦੇ ਬਾਰੇ ਕੁਝ ਨਹੀਂ ਕਰਦੇ ਵਾਟ ਇਜ਼ ਦੈਟ ਐਕਸਪਲੇਨਿੰਗ ਇਹ ਕੀ ਦੱਸਦਾ ਹੈ ਦੀ ਅਰਥ ਇਜ਼ ਡੀਮਨ ਪੋਸੈਸਡ ਧਰਤੀ ਦੁਸ਼ਟ ਆਤਮਾਵਾਂ ਦੇ ਨਾਲ ਭਰ ਗਈ ਆ souls are in prison now ਰੂਹਾਂ ਹੁਣ ਕੈਦ ਵਿੱਚ ਹਨ there is an invasion of infernal cavalry ਔਰ ਇੱਕ ਜੋ ਹੇਠਲੀ ਫੌਜ ਆ ਉਹਨੇ ਆ ਕੇ ਲੋਕਾਂ ਨੂੰ ਕਬਜ਼ੇ 'ਚ ਕਰ ਲਿਆ ਹੈ they are here on earth ਉਹ ਹੁਣ ਇੱਥੇ ਧਰਤੀ ਉੱਤੇ ਹਨ and you know something ਪਤਾ ਕੀ ਤੁਸੀਂ ਜਾਣਦੇ ਕੁਝ there's only one group of people know that ਇੱਕੋ ਹੀ ਝੁੰਡ ਹੈ ਧਰਤੀ ਉੱਤੇ ਜਿਹਨੇ ਗੱਲ ਦਾ ਪਤਾ ਹੈ amen ਅਮੇਨ ਇੱਕ ਕੋਈ ਕੇ ਚੁੰਡ ਹੈ ਜਿਸ ਨੇ ਇਸ ਗੱਲ ਦੀ ਜਾਣਕਾਰੀ ਹੈ ਹੂ ਇਸ ਦੈਟ ਪੀਪਲ ਉਹ ਕੌਣ ਹਨ ਲਾੜੀ ਲਾੜੀ ਅਮੇਨ ਅਮੇਨ ਇਸ ਦੀ ਬ੍ਰਾਈਡ ਉਹ ਲਾੜੀ ਹੈ
is the one who knows all that. ਉਹ ਇਹ ਸਾਰਾ ਕੁਝ ਜਾਣਦੀ ਹੈ। Because you cannot be the bride. ਤੁਸੀਂ ਲਾੜੀ ਨਹੀਂ ਬਣ ਸਕਦੇ। And he don't show you his secrets. ਔਰ ਜੇ ਕਦੇ ਵੀ ਪ੍ਰਭੂ ਯੇਸ਼ੂ ਨੂੰ ਨਹੀਂ ਛੱਡਿਆ। ਜਿਵੇਂ ਤੁਸੀਂ ਹੋ, you would not forsake Jesus. ਤੁਸੀਂ ਯੇਸ਼ੂ ਨੂੰ ਕਦੇ ਨਹੀਂ ਛੱਡੋਗੇ। ਪਰ ਬਾਕੀ ਸਾਰੇ ਚੇਲੇ, Peter said, ਪਤਰਸ ਨੇ ਕਿਹਾ, ਮੈਂ ਸਾਰੇ ਤੈਨੂੰ ਛੱਡਦੇ, ਮੈਂ ਤੈਨੂੰ ਨਹੀਂ ਛੱਡੂਗਾ। John never said nothing. ਯੋਹਨਾ ਨੇ ਕੁਛ ਨਹੀਂ ਕਿਹਾ। Peter said, ਪਤਰਸ ਨੇ ਕਿਹਾ, everybody will forsake you. ਮੈਂ ਸਾਰੇ ਤੈਨੂੰ ਛੱਡਦੇ, I would not forsake you. ਮੈਂ ਨਹੀਂ ਤੈਨੂੰ ਛੱਡਦਾ, I will go with you. ਮੈਂ ਤੇਰੇ ਨਾਲ ਜਾਵਾਂਗਾ, right up until the end. ਅੰਤ ਤੱਕ ਤੇਰੇ ਨਾਲ ਹੀ ਖੜਾ ਰਹੂੰਗਾ। Remember what he told Peter? ਪਤਾ ਉਹਨੇ ਪਤਰਸ ਨੂੰ ਕੀ ਕਿਹਾ? Before the cock crow. ਮੁਰਗੇ ਦੇ ਬਾਗ ਦੇਣ ਤੋਂ ਪਹਿਲਾਂ, ਬਿਫੋਰ ਦ ਕੌਕ ਕ੍ਰੋ, ਕੁੱਕੜ ਦੇ ਬਾਗ ਦੇਣ ਤੋਂ ਪਹਿਲਾਂ, ਯੂ ਡਿਨਾਈ ਮੀ ਥ੍ਰੀ ਟਾਈਮ, ਤੂੰ ਮੇਰਾ ਤਿੰਨ ਵਾਰੀ ਇਨਕਾਰ ਕਰ ਦੇਵੇਂਗਾ। ਹਾਲੇਲੂਇਆ, ਹਾਲੇਲੂਇਆ। ਵੈਨ ਹੀ ਵਾਸ ਸੇਇੰਗ ਦੈਟ ਐਟ ਦ ਸਪਰ ਟੇਬਲ, ਔਰ ਯਾਦ ਉਹ ਦੁੱਖਾਂ ਚ ਲੰਘ ਰਿਹਾ ਸੀ, ਵਨ ਆਫ ਯੂ ਸ਼ਾਲ ਬੀ ਟ੍ਰੇਨਿੰਗ, ਹੀ ਵਾਸ ਸੇਇੰਗ ਐਟ ਦ ਸਪਰ ਟੇਬਲ, ਔਰ ਉਹ ਪ੍ਰਭੂ ਉਸ ਦੇ ਮੇਜ਼ ਤੇ ਬੈਠਾ ਸੀ। ਫ੍ਰਾਈਡੇ ਖਾਣੇ ਨੇ, ਫ੍ਰਾਈਡੇ ਹੀ ਵਿਲ ਡਾਈ, ਸ਼ੁੱਕਰਵਾਰ ਮਰਿਆ, ਥਰਸਡੇ ਨਾਈਟ ਹੀ ਟੇਕਨ ਕਮਿਊਨੀਅਨ, ਆ ਵੀਰਵਾਰ ਰਾਤ ਨੂੰ ਪ੍ਰਭੂ ਭੋਜ ਲੈ ਰਿਹਾ ਸੀ, ਔਨ ਦੀ ਕਮਿਊਨੀਅਨ ਟੇਬਲ, ਆ ਪ੍ਰਭੂ ਭੋਜ ਦੀ ਮੇਜ਼ ਉੱਤੇ, ਟੈਲਿੰਗ ਹਿਸ 12 ਡਿਸਾਈਪਲ, ਆਪਣੇ 12 ਚੇਲਿਆਂ ਨੂੰ ਕਹਿ ਰਿਹਾ ਸੀ, ਵਨ ਆਫ ਯੂ ਵਿਲ ਬੀ ਟ੍ਰੇਨਿੰਗ, ਤੁਹਾਡੇ ਵਿੱਚੋਂ ਇੱਕ ਬੰਦਾ ਮੈਨੂੰ ਫੜਵਾਊਗਾ। ਐਵਰੀਬਾਡੀ ਆਸਕਿੰਗ ਫਰ, ਸਾਰੇ ਉਹਨੂੰ ਸਵਾਲ ਪੁੱਛ ਰਹੇ ਸਨ, ਲਾਰਡ ਇਸ ਇਟ ਆਈ, ਪ੍ਰਭੂ ਇਹ ਮੈਂ ਆ, ਲਾਰਡ ਇਸ ਇਟ ਆਈ, ਪ੍ਰਭੂ ਮੈਂ ਆ, ਜੂਡਾਸ ਆਸਕਸ ਲਾਰਡ ਇਸ ਇਫ ਇਟ ਇਸ ਆਈ, ਆ ਯੂਦਾ ਨੇ ਕਿਹਾ ਪ੍ਰਭੂ ਮੈਂ ਆ, the Lord never answer, ਪ੍ਰਭੂ ਨੇ ਕੋਈ ਜਵਾਬ ਨਹੀਂ ਦਿੱਤਾ। What are you will be the antichrist, ਉਹਨੇ ਕਿਹਾ ਤੁਹਾਡੇ ਚੋਂ ਇੱਕ ਜਣਾ ਇੱਥੇ ਜਿਹੜੇ ਬੈਠੇ ਮਸੀਹ ਵਿਰੋਧੀ ਆ। Amen. Everybody asking is it, is it, ਸਾਰੇ ਪੁੱਛ ਰਹੇ ਆ, you notice something, ਤੁਸੀਂ ਧਿਆਨ ਦਿੱਤਾ, he never answer, ਉਹਨੇ ਕੋਈ ਜਵਾਬ ਨਹੀਂ ਦਿੱਤਾ, he will not answer, ਉਹ ਕਦੇ ਕਿਉਂ ਜਵਾਬ ਨਹੀਂ ਦੇਵੇਗਾ। They only have one way to know, ਇੱਕੋ ਹੀ ਤਰੀਕਾ ਹੈ ਇਹਨੂੰ ਜਾਣਨ ਦਾ, ਯੋਹੰਨਾ ਨਾਲ ਗੱਲ ਕਰੋ, John is a type of the bride, ਯੋਹੰਨਾ ਲਾੜੀ ਦਾ ਪ੍ਰਤੀਕ ਹੈ, no hide secrets from John, ਯੋਹੰਨਾ ਤੋਂ ਕੋਈ ਭੇਦ ਨਹੀਂ ਲੁਕਾ ਦੇਗਾ, tell John everything, ਕਿਉਂਕਿ ਯੋਹੰਨਾ ਦੁਲਹਨ ਹੈ, and watch John, ਔਰ ਯੋਹੰਨਾ ਨੂੰ ਵੇਖੋ, John came, ਯੋਹੰਨਾ ਆਇਆ, and lie on his breast, ਔਰ ਉਹਦੀ ਟਾਸਣਾ ਲਾ ਕੇ ਬੈਠ ਗਿਆ, ਛਾਤੀ ਨਾਲ, like a wife, ਜਿਵੇਂ ਪਤਨੀ ਟਾਸਣਾ ਲਾ ਕੇ ਆਪਣੇ ਪਤੀ ਦੀ ਛਾਤੀ ਦੇ ਟਾਸਣਾ ਲਾ ਕੇ, ਔਰ ਉਸੀ ਛਾਤੀ ਦੇ ਟਾਸਣਾ ਲਾ ਕੇ, ਆਈ ਐਮ ਲੋਰਡ ਜੀਸਸ, ਔਰ ਪ੍ਰਭੂ ਨੂੰ ਪੁੱਛਿਆ, ਹੀ ਸੇ ਮਾਸਟਰ, ਉਹਨੇ ਕਿਹਾ ਪ੍ਰਭੂ, ਇਸ ਇਟ ਆਈ, ਕੀ ਉਹ ਮੈਂ ਆ। ਯੂ نو ਵਾਟ ਇਸ ਇਟ ਲਾਈਕ ਫॉर ਜੀਸਸ, ਆ ਦੇਖੋ ਯੇਸ਼ੂ ਮਸੀਹ ਨੇ ਹਸਬੰਡ, ਪਤੀ ਦਾ ਨਮੂਨਾ ਆ, ਥਿੰਕ ਅਬਾਊਟ ਜੋਨ, ਉਹ ਜੋਨਾ ਦਾ ਸੋਚਦਾ, ਇਸ ਅ ਟਾਈਪ ਆਫ ਦ ਬ੍ਰਾਈਡ, ਜੋ ਲਾੜੀ ਦਾ ਪ੍ਰਤੀਕ ਹੈ, ਆਸਕਿੰਗ ਅ ਕੁਐਸਚਨ ਲਾਈਕ ਦੈਟ, ਔਰ ਇਸ ਤਰ੍ਹਾਂ ਦਾ ਸਵਾਲ ਪੁੱਛ ਰਿਹਾ, ਵਿਲ ਯੋਰ ਬ੍ਰਾਈਡ ਫੋਰਸੇਕ ਯੂ, ਕਿ ਤੇਰੀ ਲਾੜੀ ਤੈਨੂੰ ਤਿਆਗੇਗੀ, ਇਸ ਇਟ ਆਈ ਲੋਰਡ, ਕਿ ਮੈਂ ਪ੍ਰਭੂ, ਲੋਰਡ ਕੁਡ ਨਾਟ ਇਵਨ ਬੀਅਰ ਹਿਸ ਥੌਟ, ਤਾਂ ਪ੍ਰਭੂ ਨੇ ਉਹ ਜਿਹੜੀ ਸੋਚ ਸੀ ਰੱਖੀ ਉਹਨੂੰ ਲੁਕੋਇਆ ਨਹੀਂ, ਫੇਰ ਮਾਈ ਬ੍ਰਾਈਡ, ਮੇਰੀ ਲਾੜੀ, ਮੇਰੀ ਲਾੜੀ, my bride, meri dulhan, my bride will forsake me, meri dulhan mainu tyag devegi, that is not possible, eh sambhav nahi hai, my bride will forsake me, aki meri laadi mainu tyagegi, what will you do to John,
ਔਰ ਯੋਹੰਨਾ ਨੂੰ ਕੀ ਕਿਹਾ ਦੇਖੋ ਦ ਸੇਮ ਥਿੰਗ ਇਟ ਡੂ ਫਾਰ ਅਸ ਔਰ ਉਹੀ ਜੋ ਸਾਡੇ ਲਈ ਉਹਨੇ ਕੀਤਾ ਵੋਇਲ ਨਾਟ ਸ਼ੋ ਹੂ ਦ ਐਂਟੀ ਕ੍ਰਾਈਸਿਸ ਉਹਨੂੰ ਵਿਖਾ ਦੇਗਾ ਮਸੀਹ ਵਿਰੋਧੀ ਕੌਣ ਆ ਬਟ ਹੀ ਵਿਲ ਕੀਪ ਇਟ ਅ ਸੀਕ੍ਰੀਟ ਪਰ ਫਿਰ ਵੀ ਇਹਨੂੰ ਗੁਪਤ ਭੇਤ ਰੱਖੇਗਾ ਹੀ ਵੋਂਟ ਟੈਲ ਐਵਰੀਬਾਡੀ ਸਭ ਨੂੰ ਨਹੀਂ ਦੱਸੇਗਾ ਬਟ ਇਟਸ ਬੀਟਵੀਨ ਹਿਮਸੈਲਫ ਐਂਡ ਜੌਨ ਇਹ ਯੋਹੰਨਾ ਔਰ ਉਸਦੇ ਵਿਚਕਾਏ ਹੈ ਆਮੇਨ ਜੌਨ ਯੋਹੰਨਾ ਪਹਿਲੀ ਮੋਹਰ ਦੂਜੀ ਮੋਹਰ ਤੀਜੀ ਮੋਹਰ ਚੌਥੀ ਮੋਹਰ ਚਿੰਨ੍ਹਾਂ ਦੇ ਵਿੱਚ ਵਿਖਾਈ ਯੋਹੰਨਾ ਨੂੰ ਮਸੀਹ ਵਿਰੋਧੀ ਵਿਖਾਇਆ ਸਿੰਬਲ ਫੋਰਮ ਚਿੰਨ੍ਹ ਦੇ ਰੂਪ ਵਿੱਚ ਹੀ ਟੋਲਡ ਜੌਨ ਯੋਹੰਨਾ ਨੂੰ ਕਿਹਾ ਹੀ ਸੈਡ ਯੂ ਵਾਂਟ ਟੂ ਡਿਪ ਹਿਸ ਫਿੰਗਰ ਵਿਦ ਮੀ ਇਨ ਦਿਸ ਕੱਪ ਜੋ ਮੇਰੇ ਨਾਲ ਇਸ ਕੱਪ ਦੇ ਵਿੱਚ ਡੋਬੇਗਾ ਬੁਰਕੀ ਐਂਡ ਹੀ ਟੂਕ ਦੀ ਕੱਪ ਔਰ ਪਿਆਲਾ ਲਵੇਗਾ ਐਂਡ ਹੀ ਗਿਵ ਇਟ ਟੂ ਜੂਦਾਸ ਔਰ ਉਹਨੇ ਯੂਦਾ ਨੂੰ ਦਿੱਤਾ Amen. Amen. So John knew exactly. Yohanna chaki tarah janda si. Who will become the betrayer? Kaun onu phadwan wala hai? None of the disciples. Baki chelyan nu nahi pata si. John alone knew that. Yohanna kalla janda si. Amen. Kinne amen kehnde han? John is a type of betrayer. Yohanna dulhan da prateek hai. Amen. Amen. Oh, what a wonderful thing. Oh, kinni hi sohni gall hai. Watch this scripture carefully. Bada hun likhat nu dhyan naal vekho. We want the full scripture here. ਇੱਥੇ ਇੱਕ ਲਿਖਤ ਪੜ੍ਹਨਾ ਚਾਹੁੰਦੇ ਹਾਂ ਯਸ਼ਾਇਆ ਚੈਪਟਰ 14 ਯਸ਼ਾਇਆ 14 ਬਾਬ ਯਸ਼ਾਇਆ 14 ਬਾਬ ਯੂ ਇੰਜੋਇੰਗ ਦੀ ਵਰਡ ਯੂ ਬਚਨ ਦਾ ਤੇ ਆਨੰਦ ਮਾਣ ਰਹੇ ਹੋ ਆਮੇਨ ਯੂ نو ਦਿਸ ਇਜ਼ ਦੀ ਓਨਲੀ ਚਰਚ ਦਿਸ ਇਜ਼ ਵਨ ਆਫ ਦੀ ਓਨਲੀ ਚਰਚਸ ਬਾਕੀ ਚਰਚਾਂ ਚੋਂ ਇੱਕ ਚਰਚ ਹੈ ਜਦੋਂ ਮੈਂ ਆ ਕੇ ਪ੍ਰਚਾਰ ਕਰਦਾ ਮੈਂ ਮੁੜ ਕੋ ਮੁੜ ਕੀ ਹੋ ਜਾਂਦਾ ਜਿੱਦਾਂ ਮੈਂ ਉੱਥੇ ਹੁੰਦਾ ਆਪਣੇ ਔਰ ਦੇਖੋ ਮੇਰੇ ਕੱਪੜੇ ਇੱਥੇ ਭਿੱਜ ਗਏ ਆ ਆਮੇਨ ਸੋ ਵਾਚ ਲੈਟ ਅਸ ਲੁੱਕ ਐਟ ਯਸ਼ਾਇਆ 14 ਆਓ ਯਸ਼ਾਇਆ 14 ਨੂੰ ਵੇਖੀਏ Watch what the scripture says in verse 9. No, it's there, they're saying. You have it, look at it. Mil gaya, dekho, udhar dekho, ki mil gaya, apne din to sun liyo. The scripture is saying, hell from beneath is moved to meet thee at thy coming. Hethon patal tere liye hil pya hai, pe tere aun da swagat kare. What from beneath? What is it from beneath? Eh patal de hetha hai ki hai? Hell! From beneath thalle patal ya hetha narkya will move oh hil gaya when kado hil gaya matlab bahar nikal aaya at the coming of the lord prabhu di aamad de vele not the first coming pehli aamad vele nahi because the first coming kyunki pehli aamad he went to hell oh aap patal vich gaya amen amen but this prophecy lekin eh bhavikhbani is in hell from beneath oh keh rahe ki ਕਹਿ ਰਹੀ ਹੈ ਕਿ ਹੇਠਾਂ ਤੋਂ ਪਤਾਲ ਬਾਹਰ ਆ ਗਿਆ ਹੈਡ ਮੂਵਡ ਟੂ ਮੀਟ ਹਿਮ ਐਟ ਹਿਸ ਕਮਿੰਗ ਔਰ ਉਹਦੀ ਆਮਦ ਦਾ ਸਵਾਗਤ ਕਰਨ ਲਈ ਆ ਗਿਆ ਵਿਚ ਕਮਿੰਗ ਕਿਹੜੀ ਆਮਦ ਦ ਸੈਕੰਡ ਕਮਿੰਗ ਦੂਸਰੀ ਆਮਦ ਵੀ ਆਰ ਲਿਵਿੰਗ ਇਨ ਦ ਸੈਕੰਡ ਕਮਿੰਗ ਅਸੀਂ ਦੂਸਰੀ ਆਮਦ ਚ ਰਹਿ ਰਹੇ ਹਾਂ ਐਂਡ ਇਨ ਦ ਸੈਕੰਡ ਕਮਿੰਗ ਦੂਜੀ ਆਮਦ ਵੇ ਹੈਲ ਵਿਲ ਮੂਵ ਫਰਮ ਦ ਇਨਫਰਨਲ ਔਰ ਇਹ ਹੇਠਾਂ ਜਿਹੜਾ ਅੰਡਰਵਰਲਡ ਆ ਇਹ ਜੋ ਬਾਹਰ ਨਿਕਲ ਆਊਗਾ ਪਤਾਲ ਨਰਕ ਧਰਤੀ ਉੱਤੇ ਆ ਜਾਵੇਗਾ ਤੇ ਮੀਥੇ ਮੈਟਿਸ ਕਮਿੰਗ ਇਸ ਉਹਦੀ ਆਮਦ ਚੋਂ ਮਿਲਣ ਦੇ ਲਈ ਸੋ ਹੈਲ
is on earth. ਪਤਾਲ ਨਰਕ ਹੁਣ ਧਰਤੀ ਦੇ ਉੱਤੇ ਹੈ. The people that we are associated with. ਲੋਕ ਜਿਨ੍ਹਾਂ ਦੇ ਨਾਲ ਸਾਡੇ ਸੰਬੰਧ ਜੁੜੇ ਆ. Have this earth in the hellish condition that is in. ਉਹ ਧਰਤੀ ਦੇ ਉੱਤੇ ਆ, ਲੇਕਿਨ ਹਾਲਾਤ ਉਹਨਾਂ ਦੇ ਨਰਕ ਵਾਲੇ ਆ. ਕਾਰਨਾਮੇ. Amen. Amen. So watch this, help a minute. ਔਰ ਇਹਨੂੰ ਦੇਖੋ ਕਿ ਉਹ ਕਹਿ ਰਿਹਾ ਹੇਠੋਂ ਪਤਾਲ ਹਿੱਲ ਗਿਆ. Is moved to meet the attack coming. ਅੰਗਰੇਜ਼ੀ ਚ ਲਿਖਿਆ ਮੂਵ, ਉਹ ਤੂੰ ਤੁਰ ਕੇ ਬਾਹਰ ਆ ਗਿਆ ਤੇਰਾ ਸਵਾਗਤ ਕਰਨ ਲਈ. It's still up its dead for thee. ਉਹ ਤੇਰੇ ਲਈ ਭੂਤਨਿਆਂ ਧਰਤੀ ਦੇ ਸਾਰੇ ਆਗੂਆਂ ਨੂੰ ਜਗਾਉਂਦਾ ਹੈ. ਉਹ ਧਰਤੀ ਦੇ ਆਗੂਆਂ ਨੂੰ ਜਗਾਉਂਦਾ ਹੈ. ਲਿਖਤ ਕੀ ਕਹਿ ਰਹੀ? Hell, move and come to earth. ਕੀ ਪਤਾਲ ਉੱਠ ਪਿਆ ਧਰਤੀ ਉੱਤੇ ਆ ਗਿਆ? And it is connected with all these chief ones on earth. ਔਰ ਇਹ ਜੁੜ ਗਿਆ ਉਹਨਾਂ ਨਾਲ, ਉਹਨਾਂ ਨਾਲ ਰਿਸ਼ਤਾ ਜੋੜ ਲਿਆ ਜਿਹੜੇ ਧਰਤੀ ਦੇ ਸਾਰੇ ਆਗੂ ਹਨ. Now I was thinking something. ਮੈਂ ਕੁਝ ਸੋਚ ਰਿਹਾ ਸੀ. I just think about this. ਇਹਦੇ ਬਾਰੇ ਸੋਚੋ. I was seeing in the Guinness Book of Record. ਔਰ ਮੈਂ ਗਿੰਨੀ ਹੈ ਨਾ ਜਿਹਤੇ ਸੰਸਾਰ ਦੇ ਰਿਕਾਰਡ ਆ ਜੀ ਬਣਾਏ, ਉਹ ਕਿਤਾਬ ਦੇਖ ਰਿਹਾ ਸੀ. And I was thinking this as a preacher, you know. ਔਰ ਮੈਂ ਪ੍ਰਚਾਰਕਾਂ ਦੇ ਨਾਤੇ ਦੇਖ ਰਿਹਾ ਸੀ. I listened to Brother Amand Singh. ਔਰ ਮੈਂ ਭਾਈ ਅਮਾਨਤ ਦਾ ਗੀਤ ਸੁਣ ਰਿਹਾ ਸੀ. And he told me he had 500 plus songs. ਔਰ ਉਹਨੇ ਦੱਸਿਆ ਭਾਈ ਨੇ ਕਿ 500 ਤੋਂ ਉੱਪਰ ਗੀਤ ਲਿਖੇ ਹਨ. And he praised the Lord Jesus with every one of those songs. ਔਰ ਉਹ ਉਹਨਾਂ ਸਭ ਗੀਤਾਂ ਦੇ ਨਾਲ ਪ੍ਰਭੂ ਦੀ ਵਡਿਆਈ ਕਰਦਾ ਹੈ. He glorified the message. ਉਹ ਮੈਸੇਜ ਦੀ ਮਹਿਮਾ ਨੂੰ ਵਧਾਉਂਦਾ ਹੈ. He has become a gift to the bride in India. ਔਰ ਭਾਰਤ ਵਿੱਚ ਉਹ ਲਾੜੀ ਦੇ ਲਈ ਵਰਦਾਨ ਹੈ. ਆਮੇਨ. 500 plus songs. 500 ਤੋਂ ਉੱਪਰ ਗੀਤ. And look. ਦੇਖੋ. Right in India. ਇੱਥੇ ਲਤਾ ਮੰਗੇਸ਼ਕਰ. She have more than 2000 songs. ਉਹਨੇ 2000 ਤੋਂ ਜ਼ਿਆਦਾ ਗੀਤ ਗਾਏ. All right. ਠੀਕ ਹੈ. More than 2000 songs. 2000 ਤੋਂ ਉੱਪਰ ਗੀਤ ਗਾਏ. She is in the Guinness Book of Record. ਉਹਦਾ ਨਾਮ ਗਿਨੀਜ਼ ਦੇ ਬੁੱਕ ਆਫ ਰਿਕਾਰਡ 'ਚ ਹੈ. And not one of her songs. ਔਰ ਕੋਈ ਵੀ ਉਹਦਾ ਇੱਕ ਵੀ ਗੀਤ. Give glory to God. ਪਰਮੇਸ਼ਵਰ ਦੀ ਮਹਿਮਾ ਲਈ ਨਹੀਂ ਆ. Give glory to the message of the hour. ਨਾ ਸਮੇਂ ਦੇ ਸੰਦੇਸ਼ ਨੂੰ ਮਹਿਮਾ ਦੇਣ ਲਈ ਹੈ. Amen. Amen. All right, she may have reputation. ਭਾਵੇਂ ਉਹਦਾ ਕਿੰਨਾ ਵੀ ਰੁਤਬਾ ਹੋਵੇ. But if she don't accept this message, ਪਰ ਜੇ ਉਹ ਸੰਦੇਸ਼ ਨੂੰ ਨਹੀਂ ਕਬੂਲ ਕਰਦੀ, she will go to hell. ਉਹ ਪਤਾਲ ਨਰਕ ਵਿੱਚ ਜਾਵੇਗੀ. She will go to the lake of fire. ਉਹ ਅੱਗ ਦੀ ਝੀਲ ਵਿੱਚ ਜਾਵੇਗੀ. Amen. ਠੀਕ ਹੈ. So I was thinking about that. ਮੈਂ ਇਹਦੇ ਬਾਰੇ ਸੋਚ ਰਿਹਾ ਸੀ. Now watch this. Hell is moved. ਉਹ ਦੇਖੋ ਪਤਾਲ ਹਿੱਲ ਗਿਆ. It come to earth. ਇਹ ਧਰਤੀ ਉੱਪਰ ਆ ਗਿਆ. The dead are being stirred up. ਔਰ So the dead have been stirred up for thee. ਉਹ ਤੇਰੇ ਲਈ ਭੂਤਨਿਆਂ ਨੂੰ, even all the chief ones of the earth, ਧਰਤੀ ਦੇ ਸਾਰੇ ਆਗੂਆਂ ਨੂੰ ਜਗਾਉਂਦਾ ਹੈ. It has raised up from their thrones all the kings of the nations. ਵੀ ਕੌਮਾਂ ਦੇ ਸਾਰੇ ਰਾਜਿਆਂ ਨੂੰ ਉਹਨਾਂ ਦੇ ਸਿੰਘਾਸਨਾਂ ਤੋਂ ਚੁੱਕ ਦਿੱਤਾ ਹੈ. Amen. All the kings of the nations. ਸਾਰੇ ਹੀ ਕੌਮਾਂ ਦੇ ਰਾਜੇ. Amen. Amen. Now watch this carefully now. ਬੜੇ ਧਿਆਨ ਨਾਲ ਸੁਣੋ. As we keep following this message. ਯਾਦ ਹੈ ਇਸ ਸੰਦੇਸ਼ ਦੇ ਪਿੱਛੇ ਚੱਲ ਰਹੇ ਹਾਂ. Watch this fella. ਇਸ ਬੰਦੇ ਨੂੰ ਵੇਖੋ. He opens the bottomless pit. ਉਹਨੇ ਅਥਾਹ ਕੁੰਡ ਦੇ ਨੂੰ ਖੋਲ ਦਿੱਤਾ. You remember the Bible said? ਯਾਦ ਹੈ ਬਾਈਬਲ ਕਹਿੰਦੀ ਆ? Hell was prepared. For the devil and his angels. ਨਰਕ ਉਹਦੇ ਸ਼ੈਤਾਨ ਔਰ ਉਹਦੇ ਦੂਤਾਂ ਲਈ ਤਿਆਰ ਕੀਤਾ ਗਿਆ ਸੀ. Matthew chapter 25 verse 41. ਮੱਤੀ 25 ਦੀ 41 ਆਇਤ. Hell was prepared.
ਨਰਕ ਤਿਆਰ ਕੀਤਾ ਗਿਆ ਸੀ for the devil and for his angels. ਸ਼ੈਤਾਨ ਔਰ ਉਸਦੇ ਦੂਤਾਂ ਲਈ. Now think about it. ਇਹਦੇ ਬਾਰੇ ਸੋਚੋ. The Lord Jesus did something for you also. ਪ੍ਰਭੂ ਯਿਸੂ ਮਸੀਹ ਨੇ ਤੁਹਾਡੇ ਲਈ ਕੁਝ ਹੋਰ ਵੀ ਕੀਤਾ ਹੈ. He did something for us. ਸਾਡੇ ਲਈ ਕੁਝ ਕੀਤਾ ਹੈ. What it is? ਇਹ ਕੀ ਹੈ? The book of St. John he said. ਸੰਤ ਯੋਹੰਨਾ ਜੀ ਉਸਨੇ ਕਿਹਾ. Behold I go. ਵੇਖੋ ਮੈਂ ਜਾਂਦਾ ਹਾਂ and I will come again. ਮੈਂ ਫਿਰ ਵਾਪਸ ਆਵਾਂਗਾ and if I go, ਜੇ ਮੈਂ ਜਾਂਦਾ ਹਾਂ I will return. ਮੈਂ ਵਾਪਸ ਮੁੜਾਂਗਾ but I go to prepare a place for you. ਪਰ ਮੈਂ ਤੁਹਾਡੇ ਲਈ ਜਗ੍ਹਾ ਤਿਆਰ ਕਰਨ ਜਾਂਦਾ ਹਾਂ I go to prepare a place for you. ਤੁਹਾਡੇ ਲਈ ਜਗ੍ਹਾ ਤਿਆਰ ਕਰਨ ਜਾਂਦਾ ਹਾਂ where I am. ਕਾਹ ਕਿ ਜਿੱਥੇ ਮੈਂ ਆ yeah, you may be also. ਤੁਸੀਂ ਵੀ ਉੱਥੇ ਹੋਵੋ husband and wife. Husband and wife. ਪਤੀ ਔਰ ਪਤਨੀ. Just be together. ਦੋਨੇ ਇਕੱਠੇ ਰਹਿਣ. They don't be separated. ਕੋ ਕਲੇ ਜੁਦਾ ਨਾ ਹੋਣ. They are together as one. ਉਹ ਦੋਨੇ ਜੁੜ ਕੇ ਇੱਕ ਹੋ ਜਾਣ. So he goes to prepare a place for you. ਉਹ ਤੁਹਾਡੇ ਲਈ ਜਗ੍ਹਾ ਤਿਆਰ ਕਰ ਗਿਆ. Then where he is. Then where he is. ਤਾਂ ਕਿ ਜਿੱਥੇ ਉਹ ਹੈ. Yeah, we will be also. ਅਸੀਂ ਵੀ ਉੱਥੇ ਹੋਈਏ. But now what the Bible says. ਉੱਥੇ ਬਾਈਬਲ ਕੀ ਕਹਿੰਦੀ? The Bible said. ਬਾਈਬਲ ਕਹਿ ਰਹੀ. Hell was prepared. ਨਰਕ ਤਿਆਰ ਕੀਤਾ ਗਿਆ ਬਣਾਇਆ ਗਿਆ ਰਚਿਆ ਗਿਆ the same man who prepared a place for you. ਉਹ ਵਿਅਕਤੀ ਜਿਸਨੇ ਤੁਹਾਡੇ ਲਈ ਜਗ੍ਹਾ ਤਿਆਰ ਕੀਤੀ it is the same man. ਉਸੇ ਵਿਅਕਤੀ ਨੇ who prepared a place for the devil and for his angels. ਉਸਨੇ ਸ਼ੈਤਾਨ ਔਰ ਉਸਦੇ ਦੂਤਾਂ ਲਈ ਵੀ ਜਗ੍ਹਾ ਤਿਆਰ ਕੀਤੀ amen amen. What is that place? ਉਹ ਜਗ੍ਹਾ ਕੀ ਹੈ? The infernal. ਉਹ ਹੈ ਉਹ ਹੇਠਲਾ ਸਥਾਨ ਹੇਠਾਂ ਦਾ fifth dimension. ਔਰ ਉਹ ਹੈ ਪੰਜਵਾਂ ਖੇਤਰ. ਸੋ ਵਾਟ ਹੀ ਡਸ ਉਹ ਕੀ ਕਰਦਾ 2000 ਇਅਰਸ ਅਗੋ 2000 ਸਾਲ ਪਹਿਲੇ ਧਿਆਨ ਦਿਓ ਬਈ 2000 ਇਅਰਸ ਅਗੋ 2000 ਸਾਲ ਪਹਿਲੇ ਹੀ ਗੋਸ ਟੂ ਪੈਰਾਡਾਈਸ ਫਿਰ ਦੋਸ ਵਿੱਚ ਜਾਂਦਾ ਐਂਡ ਹੀ ਸੈਟਸ ਕੈਪਟਿਵ ਫ੍ਰੀ ਔਰ ਬੰਦੂਆਂ ਨੂੰ ਆਜ਼ਾਦ ਕਰ ਦਿੰਦਾ 2000 ਇਅਰਸ ਆਫਟਰਵਰਡਸ 2000 ਸਾਲ ਉਹ ਤੋਂ ਬਾਅਦ ਵਿੱਚ ਹੀ ਗਿਵ ਦੀ ਕੀ ਆਫ ਦੀ ਬਾਟਮਲੈਸ ਪਿਟ ਔਰ ਉਹ ਨਰਕ ਦੇ ਦੀ ਕੁੰਜੀ ਦਿੰਦਾ ਸ਼ੈਤਾਨ ਨੂੰ ਲੂਸੀਫਰ ਨੂੰ ਉਸ ਤਾਰੇ ਨੂੰ ਜੋ ਆਕਾਸ਼ੋਂ ਡਿੱਗ ਗਿਆ the lord have no interest in hell anymore ਹੁਣ ਪ੍ਰਭੂ ਨੂੰ ਕੋਈ ਦਿਲਚਸਪੀ ਨਹੀਂ ਪਤਾ the lord have no interest in the fifth dimension anymore ਔਰ ਪੰਜਵੇਂ ਖੇਤਰ ਜੋ ਨੂੰ ਹੁਣ ਕੋਈ ਦਿਲਚਸਪੀ ਨਹੀਂ because all the old testament saints ਕਿਉਂਕਿ ਪੁਰਾਣੇ ਨੇਮ ਦੇ ਸਾਰੇ ਸੰਤ ਬਾਹਰ ਕੱਢ ਲਏ ਜਦ ਤੁਸੀਂ ਮਰਨਾ you don't go there anymore ਤੁਸੀਂ ਹੁਣ ਉੱਥੇ ਨਹੀਂ ਜਾਣਾ go to the sixth dimension ਤੁਸੀਂ ਛੇਵੇਂ ਖੇਤਰ ਵਿੱਚ ਜਾਣਾ ਹੈ ਪੰਜਵੇਂ ਖੇਤਰ ਵਿੱਚ there's only lucifer property ਲੂਸੀਫਰ ਦੀ ਹੀ ਜਾਇਦਾਦ ਹੈ ਸਿਰਫ ਲੂਸੀਫਰ ਦੀ ਹੀ ਜਾਇਦਾਦ ਹੈ ਉੱਥੇ ਇਸ ਲਈ ਕੋਈ ਇਹਦਾ ਮਤਲਬ ਨਹੀਂ ਬਣਦਾ ਕਿ ਪ੍ਰਭੂ ਉਹ ਕੁੰਜੀ ਐਵੇਂ ਸਾਂਭ ਰੱਖੇ ਔਰ ਇੱਕੋ ਹੀ ਗੱਲ ਜਿਹੜੀ 2000 years ago 2000 ਸਾਲ ਪਹਿਲੇ because you see for 4000 years ਦੇਖੋ 4000 ਸਾਲ ਲੂਸੀਫਰ had the key to the ਔਰ ਲੂਸੀਫਰ ਕੋ ਪਾਏ ਪੰਜਵੇਂ ਖੇਤੇ ਦੀ ਕੁੰਜੀ ਸੀ ਪਰ ਵੈਨ ਜੀਸਸ ਕੇਮ ਜਦੋਂ ਯਿਸੂ ਮਸੀਹ ਆਇਆ ਹੀ ਹੈਵ ਟੂ ਗੋ ਟੂ ਪ੍ਰਿਜ਼ਨ ਉਹਨੇ ਉਸ ਕੈਦ ਵਿੱਚ ਜਾਣਾ ਸੀ ਐਂਡ ਦੀ ਬਾਈਬਲ ਸੈਡ ਸੋ ਬਾਈਬਲ ਕਹਿੰਦੀ ਆ ਇਨ ਦੀ ਬੁੱਕ ਆਫ ਸੈਂਟ ਲੂਕ ਸੰਤ ਲੂਕਾ ਚੈਪਟਰ 12 12 ਬਾਬ ਹੀ ਸੇ ਐਡਸ ਜੋਨਾ ਉਹਨੇ ਕਿਹਾ ਜਿੱਦਾਂ ਯੋਨਾ ਵਾਸ ਇਨ ਦੀ ਬਾਉਲਸ ਆਫ ਦੀ ਅਰਥ ਫॉर 3 ਡੇਜ਼ ਐਂਡ 3 ਨਾਈਟਸ ਤਿੰਨ ਦਿਨ ਤਿੰਨ ਰਾਤਾਂ ਮੱਛੀ ਨੇ ਢਿੱਡ ਚ ਰਿਆ ਉਸੇ ਤਰ੍ਹਾਂ ਮਨੁੱਖ ਦਾ ਪੁੱਤਰ ਤਿੰਨ ਦਿਨ ਤੇ ਰਾਤਾਂ ਧਰਤੀ ਦੇ ਢਿੱਡ ਵਿੱਚ ਰਹੇਗਾ ਕਿਹਨੇ ਆਮੀਨ ਕਹਿ ਸਕਦੇ ਸੈਤਾਨ ਇਹ ਸ਼ੈਤਾਨ ਡਿਡ ਨਾਟ ਅੰਡਰਸਟੈਂਡ ਦਿਸ ਗਾਈਸ ਇਸ ਬੰਦੇ ਨੂੰ ਸਮਝਿਆ ਨਹੀਂ
ਔਰ ਉਹ ਭੇਸ ਬਦਲਿਆ ਜੋ ਹੈ ਉਹ ਬੰਦਾ ਯਿਸੂ ਮਸੀਹ ਹੈ ਉਹਨੂੰ ਸਮਝ ਨਹੀਂ ਲੱਗੀ ਆਮੇਨ One of the biggest mistakes ਸਭ ਤੋਂ ਵੱਡੀ ਗਲਤੀ That Satan ever made. ਜੋ ਸ਼ੈਤਾਨ ਨੇ ਕਦੇ ਕੀਤੀ was when he killed Jesus. ਉਹ ਇਹ ਸੀ ਜਦੋਂ ਨੇ ਯਿਸੂ ਮਸੀਹ ਨੂੰ ਮਾਰਿਆ ਮਾਰ ਦਿੱਤਾ ਜਾਨੋ When Satan slayed Jesus. ਜਦੋਂ ਸ਼ੈਤਾਨ ਨੇ ਯਿਸੂ ਮਸੀਹ ਨੂੰ ਮਾਰ ਦਿੱਤਾ he automatically slayed himself. ਉਹਨੇ ਆਪਣੇ ਆਪ ਨੂੰ ਵੀ ਆਟੋਮੈਟਿਕਲੀ ਹੀ ਕੈਦੀ ਬਣਾ ਲਿਆ ਸ਼ੈਤਾਨ ਨੇ So when he killed Jesus, ਔਰ ਜਦੋਂ ਨੇ ਯਿਸੂ ਨੂੰ ਮਾਰਿਆ he really killed himself. ਉਹਨੇ ਅਸਲ ਚ ਆਪਣੇ ਆਪ ਨੂੰ ਵੀ ਮਾਰ ਲਿਆ Because why? ਪਤਾ ਕਿਉਂ? Jesus came here to die. ਯਿਸੂ ਮਸੀਹ ਤਾਂ ਮਰਨ ਲਈ ਆਇਆ ਸੀ You remember when Peter ਪਤਾ ਜਦੋਂ ਪਤਰ ਨੇ ਕਿਹਾ ਸੀ When he was talking to Peter ਪਤਰ ਨੇ ਜਦੋਂ ਗੱਲਾਂ ਕਰ ਰਿਹਾ ਸੀ Upon this rock I'll build my church ਕਿ ਇਸ ਚਾਹੇ ਚਟਾਨ ਉੱਤੇ ਮੈਂ ਆਪਣੀ ਕਲੀਸਿਆ ਬਣਾਵਾਂਗਾ And the gates of hell shall not prevail against it ਔਰ ਨਰਕ ਦੇ ਦਰਵਾਜ਼ੇ ਉਸ ਉੱਤੇ ਕਦੀ ਪ੍ਰਬਲ ਨਾ ਹੋਣਗੇ Immediately after ਉਹ ਤੋਂ ਇੱਕਦਮ ਬਾਅਦ In Matthew chapter 17 ਮਤੀ ਸਰਬਾ ਵਿੱਚ He began to explain ਔਰ ਉਹਨੇ ਬਿਆਨ ਕਰਨਾ ਸ਼ੁਰੂ ਕੀਤਾ Son of man ਮਨੁੱਖ ਦਾ ਪੁੱਤਰ will be delivered into the hand of sinful men ਔਰ ਉਹ ਪਾਪੀਆਂ ਦੇ ਹੱਥਾਂ ਚ ਫੜਵਾਇਆ ਜਾਵੇਗਾ How they will kill him ਔਰ ਉਹ ਕਿਵੇਂ ਉਸ ਨੂੰ ਮਾਰ ਦੇਣਗੇ And he will go into the grave ਔਰ ਉਹ ਕਬਰ ਚ ਜਾਵੇਗਾ For 3 days 3 ਦਿਨਾਂ ਤੱਕ And 3 nights ਦਿਨ ਰਾਤਾਂ ਵੀ Watch Peter ਪਤਰਸ ਨੂੰ ਦੇਖੋ ਜਰਾ The chief disciple ਇਹ ਚੇਲਿਆਂ ਦਾ ਸਰਦਾਰ ਆ Look at the Lord Jesus ਔਰ ਯਿਸੂ ਮਸੀਹ ਨੂੰ ਵੇਖੋ He pull his sword ਔਰ ਉਹਨੇ ਤਲਵਾਰ ਕੱਢੀ ਸੀ And he said Lord ਉਹਨੇ ਕਿਹਾ ਪ੍ਰਭੂ I would not permit it. ਉਹਨੇ ਕਿਹਾ ਮੈਂ ਕੰਮ ਨਹੀਂ ਹੋਣ ਦੇਣਾ I would not permit it. ਮੈਂ ਨਹੀਂ ਇਹ ਕੰਮ ਹੋਣ ਦਿੰਦਾ The Lord looked at him in his eyes. ਪ੍ਰਭੂ ਨੇ ਉਹਦੀਆਂ ਅੱਖਾਂ ਵੱਲ ਵੇਖਿਆ And he said, Satan, get thee hence. ਉਹਨੇ ਕਿਹਾ ਸ਼ੈਤਾਨ ਲਾਂਭੇ ਹੋ ਜਾ ਮੇਰੇ ਕੋਲੋਂ Satan, get thee hence. ਸ਼ੈਤਾਨ ਪਰੇ ਹੋ ਜਾ Even if Satan is using an apostle. ਸ਼ੈਤਾਨ ਚੇਲਿਆਂ ਨੂੰ ਵੀ ਇਸਤੇਮਾਲ ਕਰ ਰਿਹਾ ਸੀ What was Peter trying to do? ਪਤਰਸ ਕੀ ਕਰ ਰਿਹਾ ਸੀ Prevent Jesus from dying. ਯਿਸੂ ਮਸੀਹ ਨੂੰ ਮਰਨ ਤੋਂ ਬਚਾਉਣ ਦਾ ਸੀ Lord Jesus want to die. ਪ੍ਰਭੂ ਯਿਸੂ ਮਰਨਾ ਚਾਹੁੰਦਾ ਸੀ That is what he came for. ਇਹ ਕਰਨ ਲਈ ਉਹ ਆਇਆ ਸੀ Don't die. ਜੋ ਨਹੀਂ ਮਰਦਾ You will not get salvation. ਤੁਹਾਨੂੰ ਕਦੇ ਮੁਕਤੀ ਨਾ ਮਿਲਦੀ Don't die. ਜੋ ਨਾ ਮਰਦਾ If he don't die. ਜੋ ਨਾ ਮਰਦਾ He will not go into prison. ਤਾਂ ਵੀ ਉਹ ਕੈਦ ਚ ਨਾ ਜਾਂਦਾ So Jesus want to die. ਯਿਸੂ ਮਸੀਹ ਮਰਨਾ ਚਾਹੁੰਦਾ ਹੀ So when he suspect ਔਰ ਜਦੋਂ ਨੂੰ ਸ਼ੱਕ ਪਈ The Satan is using Peter ਵੀ ਸ਼ੈਤਾਨ ਨੇ ਪਤਰਸ ਨੂੰ ਇਸਤੇਮਾਲ ਕਰ ਰਿਹਾ Satan get thee hence ਉਹਨੇ ਕਿਹਾ ਸ਼ੈਤਾਨ ਲਾਂਭੇ ਹੋ ਜਾ What does that mean ਇਹਦਾ ਮਤਲਬ ਕੀ I want to die ਮੈਂ ਮਰਨਾ ਚਾਹੁੰਦਾ Amen Amen Because if the lamb don't die ਜੇ ਲੇਲਾ ਨਾ ਮਰਦਾ Blood was to be shed ਲਹੂ ਨਾ ਵਹਾਇਆ ਜਾਂਦਾ There's no blood shed ਔਰ ਜੇ ਲਹੂ ਨਹੀਂ ਵਹਾਇਆ ਜਾਂਦਾ There's no remission of sin ਤਾਂ ਫਿਰ ਕੋਈ ਵੀ ਪਾਪਾਂ ਦੀ ਮਾਫੀ ਨਹੀਂ ਹੈ So he want to die ਉਹ ਮਰਨਾ ਚਾਹੁੰਦਾ ਸੀ And the biggest mistake ਵੱਡੀ ਗਲਤੀ that lucifer ever made ਜੋ lucifer ਤੋਂ ਕਦੇ ਹੋਈ was to kill jesus ਉਹ ਯਿਸੂ ਮਸੀਹ ਨੂੰ ਮਰਵਾਉਣਾ ਹੀ ਸੀ amen what did this mistake he did because when he killed jesus ਜਦੋਂ ਨੇ ਯਿਸੂ ਮਾਰਿਆ he died ਮਰ ਗਿਆ when he died
ਜਦੋਂ ਮਰ ਗਿਆ ਜਸਟ ਲਾਈਕ ਆਲ ਦੀ ਓਲਡ ਟੈਸਟਮੈਂਟਸ ਹੀ ਜਿਵੇਂ ਪੁਰਾਣੇ ਨੇਮ ਦੇ ਸਾਰੇ ਸੰਤ ਸਨ ਵੈਨ ਹੀ ਡਾਈ ਜਦੋਂ ਮਰ ਗਿਆ ਹੀ ਮਸਟ ਗੋ ਟੂ ਪੈਰਾਡਾਈਸ ਉਹ ਜ਼ਰੂਰ ਪਰਦੋਸ ਜਾਵੇ ਜਿਹੜਾ ਪੁਰਾਣੇ ਨੇਮ ਦੇ ਸਭ ਗਏ ਸੀ ਹੀ ਮਸਟ ਗੋ ਟੂ ਦੀ ਫਿਫਥ ਡਾਈਮੈਂਸ਼ਨ ਤਾਂ ਪੰਜਵੇਂ ਖੇਤਰ ਚ ਉਹਨੇ ਜਾਣਾ ਹੀ ਪੈਣਾ ਆਮੇਨ ਹੀ ਮਸਟ ਗੋ ਟੂ ਦੀ ਫਿਫਥ ਡਾਈਮੈਂਸ਼ਨ ਉਹ ਜ਼ਰੂਰ ਹੈ ਕਿ ਪੰਜਵੇਂ ਖੇਤਰ ਚ ਜਾਵੇ ਸੋ ਵੈਨ ਹੀ ਗੋ ਟੂ ਦੀ ਫਿਫਥ ਡਾਈਮੈਂਸ਼ਨ ਜਦੋਂ ਪੰਜਵੇਂ ਖੇਤਰ ਚ ਗਿਆ ਹੀ ਗੋ ਵੇਅਰ ਲਾਜ਼ਰਸ ਇਜ਼ ਉਹ ਉੱਥੇ ਗਿਆ ਜਿੱਥੇ ਲਾਜ਼ਰ ਸੀ ਗਿਆ ਬਟ ਹੂ ਇਜ਼ ਜੀਸਸ ਯੇਸ਼ੂ ਕੌਣ ਹੈ ਹੀ ਇਜ਼ ਦਿ ਡਿਲੀਵਰਰ ਉਹ ਛੁਟਕਾਰਾ ਦੇਣ ਵਾਲਾ ਹੈ ਇਸੀਕੇਲ ਵਾਸ ਵੇਟਿੰਗ ਫॉर ਹਿਮ ਇਸੀਕੇਲ ਪ੍ਰੋਫੀਸਾਈ ਅਬਾਊਟ ਹਿਮ ਇਸੀਕੇਲ ਨੇ ਉਹਦੇ ਬਾਰੇ ਭਵਿੱਖਬਾਣੀ ਕੀਤੀ ਸੀ ਆਮੇਨ ਆਮੇਨ ਜਰਮਿਆ ਟਾਕ ਅਬਾਊਟ ਹਿਮ ਜਰਮਿਆ ਨੇ ਉਹਦੇ ਬਾਰੇ ਗੱਲ ਕੀਤੀ ਅਬਰਾਹਮ ਟਾਕ ਅਬਾਊਟ ਅਬਰਾਹਮ ਨੇ ਵੀ ਉਹਦੇ ਬਾਰੇ ਗੱਲ ਕੀਤੀ ਟਾਕ ਅਬਾਊਟ ਹਿਮ ਦਾਨੀਏਲ ਨੇ ਉਹਦੇ ਬਾਰੇ ਬੋਲਿਆ ਇਸੀਕੇਲ ਟਾਕ ਅਬਾਊਟ ਹਿਮ ਉਹਦੇ ਬਾਰੇ ਗੱਲ ਕੀਤੀ ਸੀ ਅਯੂਬ ਨੇ ਉਹਦੇ ਬਾਰੇ ਗੱਲ ਕੀਤੀ ਚਾਹੇ ਇਹ ਸਰੀਰ ਨੂੰ ਕੀੜੇ ਖਾ ਜਾਣ ਨਾਸ਼ ਕਰ ਦੇ ਦਾਨੀ ਆਪਣੇ ਸਰੀਰ ਵਿੱਚ ਮੈਂ ਉਸ ਨੂੰ ਵੇਖਾਂਗਾ ਸੋ ਚੋਪ ਵਾਸ ਇਨ ਪੈਰਾਡਾਈਸ ਅਯੂਬ ਵੀ ਪਰਦੋਸ ਵਿੱਚ ਸੀ ਵਾਟ ਹੀ ਵੇਟਿੰਗ ਫੋਰ ਕੀ ਉਡੀਕ ਰਿਹਾ ਸੀ ਜੀਸਸ ਦਾ ਕਮ ਯੇਸ਼ੂ ਦੇ ਆਉਣ ਨੂੰ ਆਮੇਨ ਅਬਰਾਹਮ ਇਜ਼ ਇਨ ਪੈਰਾਡਾਈਸ ਅਬਰਾਹਮ ਵੀ ਪਰਦੋਸ ਵਿੱਚ ਸੀ ਵਾਟ ਹੀ ਇਜ਼ ਵੇਟਿੰਗ ਫੋਰ ਉਹ ਕੀ ਉਡੀਕ ਰਿਹਾ ਸੀ ਬਟ ਜੀਸਸ ਦਾ ਕਮ ਕਿ ਯੇਸ਼ੂ ਮਸੀਹ ਆਵੇ ਇਸੀ ਕੈਲ ਇਜ਼ ਇਨ ਪੈਰਾਡਾਈਸ ਔਰ ਇਸ ਕੇ ਪਰਦੋਸ ਵਿੱਚ ਸੀ ਵਾਟ ਇਜ਼ ਹੀ ਵੇਟਿੰਗ ਫੋਰ ਕੀ ਉਡੀਕ ਰਿਹਾ ਸੀ ਬਟ ਜੀਸਸ ਦਾ ਕਮ ਕਿ ਯੇਸ਼ੂ ਆਵੇ ਐਂਡ ਲੁੱਕ ਹੂ ਵਾਂਟ ਟੂ ਸੈਲ ਹਿਮ ਲੁੱਕ ਹੂ ਇਜ਼ ਗੋਇੰਗ ਟੂ ਸੈਲ ਹਿਮ ਔਰ ਵੇਖੋ ਉਹਨੂੰ ਭੇਜਣ ਜਾ ਰਿਹਾ ਸੈਤਾਨ ਸ਼ੈਤਾਨ ਸ਼ੈਤਾਨ ਭੇਜਣ ਜਾ ਰਿਹਾ ਉਹਨੂੰ ਉੱਥੇ ਸੈਤਾਨ ਸ਼ੈਤਾਨ ਇਜ਼ ਗੋਇੰਗ ਟੂ ਸੈਲ ਹਿਮ ਉਹਨੂੰ ਪਤਾਲ ਚ ਭੇਜਣ ਲੱਗਾ ਹੈ ਨਾਓ ਸੈਤਾਨ ਸ਼ੈਤਾਨ ਸ਼ੁੱਡ ਹੈਵ ਨੈਵਰ ਕਿਲਡ ਜੀਸਸ ਯੇਸ਼ੂ ਮਸੀਹ ਨੂੰ ਕਦੀ ਨਹੀਂ ਮਾਰਨਾ ਚਾਹੀਦਾ ਸ਼ੈਤਾਨ ਨੂੰ ਹੀ ਸ਼ੁੱਡ ਕੀਪ ਹਿਮ ਅਲਾਈਵ ਜੀਵਨ ਹੀ ਰੱਖਣਾ ਚਾਹੀਦਾ ਸੀ ਕੈਰਮ ਅਪ ਇਨ ਦੀ ਹਿਮਾਲਾਇਆਸ ਹਿਮਾਲਿਆ ਚ ਕਿਤੇ ਪਰੇ ਲੈ ਜਾਂਦਾ ਹੈ ਕੈਰਮ ਅਪ ਇਨ ਦੀ ਹਿਮਾਲਾਇਆਸ ਹਿਮਾਲਿਆ ਚ ਕਿਤੇ ਪਹਾੜਾਂ ਚ ਕੇ ਫੀਡ ਹਿਮ ਮੇਕ ਸ਼ੋਰ ਹੀ ਨੈਵਰ ਡਾਈ ਔਰ ਪੱਕਾ ਕਰਦਾ ਵੀ ਕਿਤੇ ਮਰ ਨਾ ਜਾਵੇ ਬਿਕੋਜ਼ ਇਫ ਹੀ ਡਾਈ ਕਿਉਂਕਿ ਜੋ ਮਰੇ ਗੋ ਟੂ ਪੈਰਾਡਾਈਸ ਉਹ ਤਾਂ ਫਿਰ ਫਰਦੋਸ ਜਾਵੇਗਾ ਹੀ ਇਜ਼ ਦੀ ਵਨ ਔਰ ਇਹ ਕਿਉਂ ਹੈ ਦੈਟ ਵਿਲ ਸੈਟ ਕੈਪਟਿਵਿਟੀ ਕੈਪਟਿਵ ਜੋ ਬੰਦਨਾ ਦੇ ਬੰਦਨਾ ਨੂੰ ਬੰਦ ਲਵੇਗਾ ਔਰ ਉਹਨਾਂ ਨੂੰ ਆਜ਼ਾਦ ਕਰੇਗਾ ਹਾਲੇਲੂਯਾ ਆਮੇਨ ਯਾ ਉਸ ਲਈ ਤੇ ਮਾਰੇ ਹਾਂ ਸੀ ਅਨ ਇਟ ਫੋਰ ਦੀ ਰਾਈਟ ਸਾਈਡ ਔਰ ਚੋਰ ਜੋ ਦਾ ਸੱਜੇ ਪਾਸੇ ਸੀ ਦੀ ਬਾਈਬਲ ਸੈਡ ਬਾਈਬਲ ਕਹਿੰਦੀ ਇਨ ਦੀ ਬੁੱਕ ਆਫ ਸੈਂਟ ਮਾਰਕ ਮਰਕਸ ਕਿਤਾਬ ਬੋਥ ਥੀਸ ਵਰ ਰੈਡੀਕਿਊਲਿੰਗ ਜੀਸਸ ਦੋਨੇ ਚੋਰਾਂ ਨੇ ਯਿਸੂ ਮਸੀਹ ਨੂੰ ਬੁਰਾ ਭਲਾ ਕਿਹਾ ਬਟ ਪਰ ਇਨ ਦੈਟ 3 ਆਵਰਸ ਉਸ ਦਿਨ ਕਹਿੰਦੇ ਦੈਟ ਹੀ ਸਪੈਂਟ ਔਨ ਦੈਟ ਕ੍ਰੋਸ ਜੋ ਨੇ ਸਲੀਬ ਉੱਤੇ ਬਿਤਾਏ ਅਲਾਈਵ ਜੀਵਨ ਦ ਥੀਫ ਔਨ ਯੂਰ ਰਾਈਟ ਹੈਂਡ ਸਾਈਡ ਸੱਜੇ ਪਾਸੇ ਦੇ ਚੋਰ ਨੂੰ ਰਿਅਲਾਈਜ਼ ਦੈਟ ਜੀਸਸ ਇਜ਼ ਅ ਇਨੋਸੈਂਟ ਮੈਨ ਔਰ ਸਮਝ ਗਿਆ ਕਿ ਯਿਸੂ ਮਸੀਹ ਜੀਵਨ ਹੈ ਸੋ ਹੀ ਟੈਲ ਹੀ ਆਸਕ ਲਾਰਡ ਜੀਸਸ ਉਹਨੇ ਕਿਹਾ ਪ੍ਰਭੂ ਯਿਸੂ ਨੂੰ ਹੀ ਸੇ ਲਾਰਡ ਉਹਨੇ ਕਿਹਾ ਪ੍ਰਭੂ ਰਿਮੈਂਬਰ ਮੀ ਮੈਨੂੰ ਯਾਦ ਰੱਖੀ ਵੈਨ ਯੂ ਕਮ ਇਨਟੂ ਯੋਰ ਕਿੰਗਡਮ ਜਦ ਤੂੰ ਆਪਣੇ ਰਾਜ ਵਿੱਚ ਆਵੇਂ ਹਾਲੇਲੂਯਾ ਹਾਲੇਲੂਯਾ He said, remember me when you come into your kingdom. ਮੈਨੂੰ ਯਾਦ ਰੱਖੀ ਯਾ ਤੂੰ ਆਪਣੇ ਰਾਜ ਵਿੱਚ ਆਵੇਂ Pay attention to this, all right? ਧਿਆਨ ਦਿਓ He said, remember me when you come into your kingdom. ਉਹਨੇ ਕਿਹਾ ਯਾਦ ਰੱਖੀ ਯਾ ਤੂੰ ਆਪਣੇ ਰਾਜ ਵਿੱਚ ਆਵੇਂ When you will be the son of David. ਜੇ ਤੂੰ ਦਾਊਦ ਦਾ ਪੁੱਤਰ ਹੋਵੇਂਗਾ And you take the throne of kingship. ਔਰ ਰਾਜ ਵਾਲਾ ਸਿੰਘਾਸਨ ਲਵੇਂਗਾ And you enter into your kingdom. ਔਰ ਆਪਣੇ ਰਾਜ ਵਿੱਚ ਵੜੇਂਗਾ Remember me in that time. ਉਸ ਰਾਜ ਮੈਨੂੰ ਯਾਦ ਰੱਖੀ Hear what the Lord Jesus told him. ਪ੍ਰਭੂ ਯਿਸੂ ਨੇ ਉਹਨੂੰ ਕਿਹਾ No. ਨਹੀਂ ਆਈ ਵਿਲ ਰਿਮੈਂਬਰ ਯੂ ਦੈਨ ਉਦੋਂ ਨਹੀਂ ਮੈਂ ਯਾਦ ਰੱਖੂੰਗਾ ਤੈਨੂੰ ਪਤਾ ਨਹੀਂ ਆਈ ਵਿਲ ਰਿਮੈਂਬਰ ਯੂ ਟੁਡੇ ਅੱਜ ਮੈਨੂੰ ਯਾਦ ਰੱਖੂੰਗਾ ਆਈ ਵਿਲ ਰਿਮੈਂਬਰ ਯੂ ਟੁਡੇ ਅੱਜ ਹੀ ਯਾਦ ਰੱਖੂੰਗਾ ਅਰਿਥੋਲੀਟੀ ਔਰ ਕਿਹਾ ਚੋਰ ਨੂੰ ਦਿਸ ਡੇ ਅੱਜ ਹੀ ਦਿਸ ਡੇ
ਅੱਜ ਹੀ ਥੋ ਸ਼ਾਲ ਬੀ ਵਿਦ ਮੀ ਇਨ ਪੈਰਾਡਾਈਸ ਤੂੰ ਮੇਰੇ ਨਾਲ ਫਿਰਦੌਸ ਵਿੱਚ ਹੋਵੇਂਗਾ ਹalleluya hallelujah amen amen Jesus was boasting the Lord Jesus was happy ਕਿ ਯੇਸ਼ੂ ਮਸੀਹ ਖੁਸ਼ ਸੀ that he is going to paradise ਯੋ ਫਿਰਦੌਸ ਜਾ ਰਿਹਾ ਹੈ because from Adam ਜੋ ਕਿ ਆਦਮ ਤੋਂ to the thief on the cross ਸਲੀਬ ਉੱਤੇ ਜੋ ਚੋਰ ਸੀ ਉਹਦੇ ਤੱਕ all of them have to be set free ਸਾਰਿਆਂ ਨੂੰ ਹੀ ਯਾਦ ਕਰਨਾ ਪੈਣਾ ਸੀ ਸਭਨਾਂ ਨੇ ਯਾਦ ਹੋਣਾ ਸੀ ਮਤੀ 27 ਚ ਸਾਰੇ ਜਿਹੜੇ ਉਹ ਕਬਰਾਂ ਚ ਬਾਹਰ ਆ ਗਏ ਪਤਾ ਕੌਣ ਆਏ ਧਿਆਨ ਦਿਓ ਆਮੇਨ ਫ੍ਰਾਈਡੇ ਸ਼ੁੱਕਰਵਾਰ ਜੀਸਸ ਡਾਈਡ ਯੇਸ਼ੂ ਮਸੀਹ ਮਰਿਆ ਏ ਥੀਫ ਡਾਈਡ ਚੋਰ ਵੀ ਮਰਿਆ ਬੋਥ ਥੀਫਸ ਡਾਈਡ ਦੋਨੇ ਚੋਰ ਮਰੇ ਵਨ ਥੀਫ ਵੈਂਟ ਇੱਕ ਚੋਰ ਗਿਆ ਟੂ ਦੀ ਰੀਜਨਸ ਆਫ ਦੀ ਲੋਸ ਗੁੰਮ ਹੋਇਆ ਦੇ ਸੰਸਾਰ ਵਿੱਚ ਦੀ ਨੈਕਸਟ ਥੀਫ ਦੂਜਾ ਚੋਰ ਵੈਂਟ ਟੂ ਪੈਰਾਡਾਈਸ ਫਿਰਦੌਸ ਚਲਾ ਗਿਆ ਸੇਮ ਟਾਈਮ ਵਿਦ ਜੀਸਸ ਯੇਸ਼ੂ ਮਸੀਹ ਜਦੋਂ ਗਿਆ ਉਦੋਂ ਹੀ ਹalleluya hallelujah so he went to paradise ਉਹ ਫਿਰਦੌਸ ਵਿੱਚ ਗਿਆ on friday ਸ਼ੁੱਕਰਵਾਰ and the lord jesus ਔਰ ਪ੍ਰਭੂ ਯੇਸ਼ੂ came back out on sunday morning ਐਤਵਾਰ ਸਵੇਰੇ ਬਾਹਰ ਆ ਗਿਆ amen amen watch this carefully ਬੜੇ ਧਿਆਨ ਨਾਲ ਸੁਣ thief on the cross ਚੋਰ ਜੋ ਸਲੀਬ ਉੱਤੇ ਸੀ ਵੈਂਟ ਟੂ ਪੈਰਾਡਾਈਸ ਫਿਰਦੌਸ ਗਿਆ ਸਪੈਂਟ 3 ਡੇਸ ਤਿੰਨੇ ਦਿਨ ਰਿਹਾ ਉੱਤੇ ਕਮ ਬੈਕ ਆਊਟ ਵਾਪਸ ਵੀ ਬਾਹਰ ਆ ਗਿਆ ਐਂਡ ਕੇਮ ਬੈਕ ਆਊਟ ਬਾਹਰ ਆ ਗਿਆ ਫਿਰ ਹੀ ਡੋਨਟ ਕਮ ਲਾਈਕ ਦੈਟ ਫੈਲੋ ਹੂ ਡਾਈਡ ਔਨ ਦੀ ਕ੍ਰੋਸ ਨਾਓ ਹੀ ਡੋਨਟ ਲੁੱਕ ਲਾਈਕ ਦੈਟ ਮੈਨ ਹੂ ਡਾਈਡ ਔਨ ਦੀ ਕ੍ਰੋਸ ਔਰ ਹੁਣ ਉਹਨਾਂ ਦਾ ਨਹੀਂ ਸੀ ਦੇਸ ਰਿਹਾ ਜਿੱਦਾਂ ਦਾ ਸਲੀਬ ਤੇ ਮਰਿਆ ਸੀ ਬੰਦਾ ਹੀ ਇਜ਼ ਅ ਯੰਗ ਮੈਨ ਅਗੇ ਉਹ ਫਿਰ ਜਵਾਨ ਮੁੰਡਾ ਬਣ ਗਿਆ ਦੁਬਾਰਾ ਜਵਾਨ ਬਣ ਗਿਆ ਸੀ ਬਾਈਬਲ ਕਹਿੰਦੀ ਆ ਧਰਤੀ ਉੱਤੇ ਆਇਆ ਐਂਡ ਦੇ ਸ਼ੋ ਥੈਮਸੈਲਵਸ ਟੂ ਦੀ ਪ੍ਰੀਸਟ ਔਰ ਯਾਜਕ ਨੂੰ ਵਿਖਾਈ ਦਿੱਤੇ ਦੇ ਸ਼ੋ ਥੈਮਸੈਲਵਸ ਟੂ ਦੀ ਪੀਪਲ ਲੋਕਾਂ ਨੂੰ ਵਿਖਾਈ ਦਿੱਤੇ ਸੋ ਦੀ ਥੀਫ ਕੇਮ ਆਊਟ ਆਫ ਪੈਰਾਡਾਈਸ ਚੋਰ ਵੀ ਫਿਰਦੌਸ ਬਾਹਰ ਆ ਗਿਆ 3 ਡੇਸ ਆਫਟਰ ਤਿੰਨਾਂ ਦਿਨਾਂ ਬਾਅਦ ਜਸਟ ਥਿੰਕ ਅਬਾਊਟ ਇਟ ਜਰਾ ਇਹਦੇ ਬਾਰੇ ਸੋਚੋ ਅਬਰਾਹਮ ਵਾਸ ਦੇਅਰ ਉੱਥੇ ਸੀ 1800 ਇਅਰਸ 1800 ਸਾਲ ਦਾ ਡੀ ਤੋਂ ਡੀਕ ਰਿਹਾ ਇਜ਼ੀਕੇਲ His year was there. ਉੱਥੇ ਸੀ 900 years. 900 ਸਾਲਾਂ ਤੋਂ ਡਿੱਗ ਰਿਹਾ. Amen. Amen. Nehemiah was there. Nehemiah ਉੱਥੇ ਸੀ 500 years. 500 ਸਾਲਾਂ ਤੋਂ ਡਿੱਗ ਰਿਹਾ. Jeremiah was there. Jeremiah ਉੱਥੇ ਸੀ 500 years. 500 ਸਾਲਾਂ ਤੋਂ. Amen. Amen. Lazarus went there. Lazarus ਉੱਥੇ ਸੀ. In St. John chapter 11. ਯੋਹਨਾ 11 ਵਾਲਾ. And the Lord stand up by his grave. ਔਰ ਪ੍ਰਭੂ ਉੱਥੇ ਉਹਦੀ ਕਬਰ ਤੇ ਖੜਾ ਹੋਇਆ ਸੀ. ਉਹਨੇ ਲਾਜ਼ਰ ਨੂੰ ਬੁਲਾ ਲਿਆ ਸੀ ਲਾਜ਼ਰਸ ਕਮ ਫੋਰਥ ਉਹਨੇ ਕਿਹਾ ਲਾਜ਼ਰ ਬਾਹਰ ਆ ਜਾ ਆਮੇਨ ਹੂ ਇਸ ਜੀਸਸ ਇਹ ਯੇਸ਼ੂ ਕੌਣ ਆ ਹੀ ਟੋਲਡ ਮਾਰਥਾ ਮਾਰਥਾ ਨੂੰ ਕਿਹਾ ਵੈਨ ਹਿਸ ਸਿਸਟਰ ਮਾਰਥਾ ਵਾਸ ਟਾਕਿੰਗ ਟੂ ਦੀ ਲਾਰਡ ਜੀਸਸ ਆਇਆ ਉਹਦੀ ਭੈਣ ਮਾਰਥਾ ਉਹਨਾਂ ਗੱਲ ਕਰ ਰਹੀ ਸੀ ਸ਼ੀ ਸੇਡ ਲਾਰਡ ਉਹਨੇ ਕਿਹਾ ਪ੍ਰਭੂ ਜੇ ਕਿਤੇ ਤੂੰ ਇੱਥੇ ਹੁੰਦਾ ਸਾਡਾ ਭਰਾ ਨਾ ਮਰਦਾ ਜੇ ਕਿਤੇ ਤੂੰ ਇੱਥੇ ਹੁੰਦਾ ਪ੍ਰਭੂ ਯੇਸ਼ੂ ਵੱਲ ਵੇਖੋ ਇਸ ਦੀ ਰੈਜ਼ਰੈਕਸ਼ਨ ਐਂਡ ਦੀ ਲਾਈਫ ਕਿਆਮਤ ਔਰ ਜੀਵਨ ਹੈ ਉਹ ਯੂ ਸੀ ਵਾਟ ਹੈਪਨ ਬੈਕ ਦੈਨ ਉੱਥੇ ਕੀ ਹੋਇਆ ਸੀ ਪਿੱਛੇ ਓ ਮੈਨ ਯੂ ਨੋ ਇਟ ਹੈਡ 3 ਟਾਈਮਸ ਦੀ ਲਾਰਡ ਰੇਜ਼ ਦੀ ਡੈਡ ਇਹ ਤਿੰਨ ਵਾਰ ਆ ਪ੍ਰਭੂ ਨੇ ਮੁਰਦਿਆਂ ਨੂੰ ਜਿੰਦੇ ਕੀਤਾ ਅ ਲਿਟਲ ਗਿਲ ਛੋਟੀ ਕੁੜੀ ਆਲ ਰਾਈਟ ਅ ਮਦਰ ਵਾਸ ਟੇਕਨ ਅ ਲਿਟਲ ਸਨ ਔਰ ਇੱਕ ਮਾਂ ਆਪਣੇ ਬੱਚੇ ਨੂੰ ਲੈ ਕੇ ਜਾ ਰਹੀ ਸੀ ਦਫਨ ਲਈ ਉਹਨੂੰ ਦਫਨ ਲਈ ਐਂਡ ਇਫ ਫਨਰਲ ਪ੍ਰੋਸੈਸ਼ਨ ਵਾਈਲ ਦੇ ਵਰ ਗੋਇੰਗ ਔਰ ਜਨਾਜ਼ਾ ਜਾ ਰਿਹਾ ਸੀ ਜਦੋਂ ਐਂਡ ਦੈਨ ਔਰ ਫਿਰ ਸੈਂਟ ਜੋਨ ਚੈਪਟਰ 11 ਸੰਤ ਜੋਨਾ 11 ਬਾਬ ਲਾਜ਼ਰਸ ਲਾਜ਼ਰ ਨੂੰ ਬਟ ਯੂ ਸੀ ਇਟ ਹੈਡ ਅ ਰੀਜ਼ਨ ਬਿਹਾਈਂਡ ਦੈਟ ਇਹਦੇ ਪਿੱਛੇ ਕਾਰਨ ਹੈ ਓਕੇ
ਠੀਕ ਹੈ when the lord jesus ਜਦੋਂ ਪ੍ਰਭੂ ਯੇਸ਼ੂ raised the little girl ਛੋਟੀ ਕੁੜੀ ਨੂੰ ਜਿੰਦਾ ਕਰਦਾ she was only recently dead ਉਹ ਹਜੇ ਮਰੀ ਸੀਗੀ alright she was just recently dead ਉਹ ਉਦੋਂ ਹੀ ਮਰੀ ਸੀ ਹਜੇ so here what the jews were saying ਯਹੂਦੀ ਕਹਿੰਦੇ ਸੀਗੇ well anybody can bring her back to life ਆ ਕੋਈ ਵੀ ਇਹਨੂੰ ਦੁਬਾਰਾ ਜੀਵਨ ਚ ਲਿਆ ਸਕਦਾ because science say ਕਿਉਂਕਿ ਵਿਗਿਆਨ ਕਹਿੰਦਾ logically ਸਾਰੀ ਜੋ ਸਰੀਰ ਦੇ ਵਿੱਚ ਸੈੱਲ ਹੁੰਦੇ ਮਨੁੱਖ ਦੇ ਹਜੇ ਜਿੰਦੇ ਹੀ ਹੁੰਦੇ ਮਰਦੇ ਨਹੀਂ ਸੋ ਇਫ ਦੇ ਆਰ ਸੈੱਲਸ ਇਨ ਦੀ ਬੋਡੀ ਦੈਟ ਇਜ਼ ਸਟਿਲ ਅਲਾਈਵ ਔਰ ਜੇ ਸਾਡੇ ਅੰਦਰ ਕੋਸ਼ਿਕਾਵਾਂ ਹਜੇ ਜਿੰਦੀਆਂ ਹਨ ਲੈਸ ਦੈਨ 72 ਆਵਰਸ ਬਸ ਘੰਟੇ ਤੋਂ ਘੱਟ ਸਮਾਂ ਹੋਇਆ ਹੈ ਐਨੀਬਾਡੀ ਕੈਨ ਕਮ ਬੈਕ ਟੂ ਲਾਈਫ ਕੋਈ ਵੀ ਜੀਵਨ ਚਾਹ ਸਕਦਾ ਹੈ ਆਲਰਾਈਟ ਠੀਕ ਹੈ ਦੇ ਆਰ ਜਸਟ ਕਨਸੀਡਰਡ ਕਲੀਨਿਕਲੀ ਡੈਡ ਔਰ ਉਹ ਉਹਨੂੰ ਕਹਿੰਦੇ ਆ ਚਿਕਿਤਸਿਕ ਤੌਰ ਤੇ ਮਰਿਆ ਆ ਆਮੇਨ ਆਮੇਨ ਦੇ ਆਰ ਜਸਟ ਕਲੀਨਿਕਲੀ ਡੈਡ ਕਲੀਨਿਕਲੀ ਮਰਿਆ ਆ ਆਲਰਾਈਟ ਠੀਕ ਹੈ ਦੈਨ ਸ਼ੀ ਡਾਈ ਜਦੋਂ ਮਰੀ ਐਂਡ ਦੀ ਲਾਰਡ ਰੇਜ਼ ਹਰ ਲੈਸ ਦੈਨ 72 ਆਵਰਸ ਔਰ ਪ੍ਰਭੂ ਨੇ ਉਹਨੂੰ ਥੋੜੇ ਕੇ ਜੱਜ ਜੀ ਦਾ ਕਰ ਦਿੱਤਾ ਹੈ ਸੋ ਦੀ ਸਕ੍ਰਾਈਬਸ ਐਂਡ ਦੀ ਫਰੀਸੀਸ ਸੀ ਫਰੀਸੀਸ ਨੂੰ ਕੀ ਆ ਨੇ ਕਿਹਾ ਐਨੀਬਾਡੀ ਕੈਨ ਡੂ ਦੈਟ ਕੋਈ ਤਾਂ ਕੋਈ ਵੀ ਕਰ ਸਕਦਾ ਐਨੀਬਾਡੀ ਕੈਨ ਰੀਜ਼ ਦੈਟ ਕਈ ਕੋਈ ਹੋਰ ਵੀ ਜਿੰਦਾ ਕਰ ਸਕਦਾ ਹੈ ਔਰ ਜੇ ਇਹ ਮਰੀ ਹੁੰਦੀ ਆਮੇਨ ਆਮੇਨ ਦੈਨ ਦੀ ਨੈਕਸਟ ਵਨ ਅਗਲਾ ਬੰਦਾ ਹੀ ਆਲਸੋ ਵਾਸ ਬੀਨ ਬੈਰੀਡ ਔਰ ਉਹ ਨੂੰ ਵੀ ਦੰਬਲ ਲੈ ਕੇ ਜਾ ਰਹੇ ਸਨ ਲੈਸ ਦੈਨ 72 ਆਵਰਸ ਉਹ ਵੀ ਬਦਰ ਕੇ ਜਿੱਦੋਂ ਪਹਿਲਾਂ ਹੀ ਸੀ So they said that anybody can raise that dead. ਕੋਈ ਵੀ ਜਿੰਦਾ ਕਰ ਸਕਦਾ ਹੁਣ ਪ੍ਰਭੂ ਨੇ ਕੀ ਕੀਤਾ ਔਰ ਹੁਣ ਉਹਨਾਂ ਦੇ ਮੂੰਹ ਬੰਦ ਕਰਨੇ ਹਨ ਉਹਨੇ ਕੀ ਕੀਤਾ ਘੰਟੇ ਬਣ ਜਾਂਦੇ ਆ ਤਿੰਨਾਂ ਦਿਨਾਂ ਤੋਂ ਬਾਅਦ ਜਿੰਨਿਆਂ ਨੂੰ ਕਿਹਾ ਆਓ ਜਾ ਕੇ ਫਿਰ ਲਾਜ਼ਰ ਨੂੰ ਮਿਲੀਏ ਆਓ ਜਾ ਕੇ ਲਾਜ਼ਰ ਨੂੰ ਮਿਲੀਏ ਉਹਨੇ ਕਿਹਾ ਲਾਜ਼ਰ ਸਾਡਾ ਮਿੱਤਰ ਸੁੱਤਾ ਆਇਆ ਉਹਨੇ ਇਹ ਨਹੀਂ ਕਿਹਾ ਮਰਿਆ ਆਇਆ ਬਿਕਾਜ਼ ਬਿਲੀਵਰਸ ਡੋਨਟ ਡਾਈ ਕਿਉਂਕਿ ਵਿਸ਼ਵਾਸੀ ਮਰਦੇ ਨਹੀਂ ਵਿਸ਼ਵਾਸੀ ਤਾਂ ਸਿਰਫ ਸੌਂ ਜਾਂਦੇ ਹਨ ਜੇ ਤੁਸੀਂ ਸੌਂਦੇ ਹੋ ਤੁਸੀਂ ਦੁਬਾਰਾ ਜਾਗ ਜਾਓਗੇ ਜੇ ਤੁਸੀਂ ਮਰ ਗਏ ਹੋ ਕੋਈ ਜਗਾ ਨਹੀਂ ਸਕਦਾ ਆਮੇਨ ਸੋ ਹੀ ਸੈਡ ਲਾਜ਼ਰਸ ਆਵਰ ਫਰੈਂਡ ਸਲੀਪਿੰਗ ਸਾਡਾ ਮਿੱਤਰ ਲਾਜ਼ਰ ਸੌ ਗਿਆ ਹੈ ਆਓ ਜਾ ਕੇ ਉਹਨੂੰ ਜਗਾਈਏ ਉਹਨੇ ਕਿਹਾ ਪ੍ਰਭੂ ਜੇ ਸੁੱਤਾ ਆ ਤਾਂ ਠੀਕ ਹੀ ਆ ਠੀਕ ਠਾਕ ਆ ਸਭ ਔਰ ਉਹ ਜੋਰਜ ਭਾਈ ਬਹੁਤ ਵਧੀਆ ਆ ਸਮਝ ਨਹੀਂ ਰਹੇ ਸਨ ਪ੍ਰਭੂ ਨੂੰ ਪਤਾ ਲੱਗਾ ਪ੍ਰਭੂ ਨੇ ਉਹਨਾਂ ਨੂੰ ਕਿਹਾ ਲਾਜ਼ਰ ਮਰ ਗਿਆ ਆ Lazarus is dead. Lazarus mar gaya hai. Amen.
Amen. And if Lazarus is dead, ਜੇ ਲਾਜ਼ਰ ਮਰ ਗਿਆ ਹੈ, let us go and wake him up. ਆਓ ਉਹਨੂੰ ਜਾ ਕੇ ਜਗਾਈਏ. Amen. Now all the disciples are different. ਹੁਣ ਸਾਰੇ ਚੇਲੇ ਡਰ ਗਏ. So he came to Lazarus. ਉਹ ਲਾਜ਼ਰ ਕੋਲ ਆਇਆ. 3 days go in. 3 ਦਿਨ ਬੀਤ ਗਏ. I don't know how long it take to come back. ਔਰ ਪਤਾ ਨਹੀਂ ਕਿੰਨਾ ਟਾਈਮ ਲੱਗਣਾ. But Lazarus is not clinically dead now. ਹੁਣ ਲਾਜ਼ਰ ਵਿਗਿਆਨਕ ਚਿਕਿਤਸਕ ਤੌਰ ਤੇ ਨਹੀਂ ਮਰਿਆ ਹੈ. Biologically decomposing. ਉਹ ਜੀਵ ਵਿਗਿਆਨ ਦੇ ਤੌਰ ਤੇ ਗਲ ਗਿਆ ਆ. Amen. Amen. His body was corrupted. ਉਹਦਾ ਸਰੀਰ ਜਿਹੜਾ ਆ ਗਲ ਗਿਆ ਹੈ. Lazarus is dead. ਲਾਜ਼ਰ ਮਰ ਗਿਆ ਹੈ. So Lord Jesus come. ਪ੍ਰਭੂ ਯੇਸ਼ੂ ਆਇਆ ਐਂਡ ਮਾਰਥਾ ਕੇਮ ਐਂਡ ਟੈਲ ਹਿਮ ਮਾਰਥਾ ਨੇ ਆ ਕੇ ਕਿਹਾ ਹੀ ਸੇ ਲਾਰਡ ਮਨ ਕਿਹਾ ਪ੍ਰਭੂ ਇਫ ਯੂ ਹੈਡ ਬੀਨ ਹੇਅਰ ਜੇ ਕਿਤੇ ਤੂੰ ਇੱਥੇ ਹੁੰਦਾ ਮੇਰਾ ਭਰਾ ਨਾ ਮਰਦਾ ਸ਼ੀ ਹੈਡ ਕੰਫੀਡੈਂਸ ਇਨ ਜੀਸਸ ਉਹਨੂੰ ਯੇਸ਼ੂ ਮਸੀਹ ਤੇ ਭਰੋਸਾ ਸੀ ਬਟ ਸ਼ੀ ਨੋ ਜੀਸਸ ਪਰ ਪ੍ਰਭੂ ਯੇਸ਼ੂ ਵੈਨ ਪੀਪਲ ਇਜ਼ ਅਲਾਈਵ ਔਰ ਜਦੋਂ ਲੋਕ ਜਿਉਂਦੇ ਆ ਸ਼ੀ ਡੋਨਟ ਨੋ ਜੀਸਸ ਉਹ ਨਹੀਂ ਜਾਣਦੀ ਯੇਸ਼ੂ ਵੈਨ ਪੀਪਲ ਇਜ਼ ਡੈਡ ਜਦੋਂ ਲੋਕ ਮਰ ਜਾਂਦੇ ਹਨ ਨਾਓ ਸ਼ੀ ਇਜ਼ ਗੋਇੰ ਟੂ ਲਰਨ ਅਬਾਊਟ ਜੀਸਸ ਉਹਨਾਂ ਯੇਸ਼ੂ ਮਸੀਹ ਬਾਰੇ ਸਿੱਖਣ ਲੱਗੀ ਵੈਨ ਪੀਪਲ ਆਰ ਡੈਡ ਔਰ ਜਿਹੜੇ ਲੋਕ ਮਰੇ ਹਨ ਸੋ ਦੀ ਲਾਰਡ ਜੀਸਸ ਟੋਲ ਹਰ ਪ੍ਰਭੂ ਯੇਸ਼ੂ ਨੇ ਉਹਨੂੰ ਕਿਹਾ ਯੋਰ ਬ੍ਰਦਰ ਵਿਲ ਰਾਈਜ਼ ਅਗੇਨ ਤੇਰਾ ਭਰਾ ਦੁਬਾਰਾ ਜੀ ਉੱਠੇਗਾ ਆਮੇਨ ਯੋਰ ਬ੍ਰਦਰ ਵਿਲ ਰਾਈਜ਼ ਅਗੇਨ ਤੇਰਾ ਭਰਾ ਦੁਬਾਰਾ ਜੀ ਉੱਠੇਗਾ ਯੇ ਮਾਰਥਾ ਮਾਰਥਾ ਨੇ ਕਿਹਾ ਯੈਸ ਲਾਰਡ ਆਈ ਨੋ ਹਾਂ ਪ੍ਰਭੂ ਮੈਂ ਜਾਣਦੀ ਹਾਂ ਇਨ ਦੀ ਐਂਡ ਟਾਈਮ ਅੰਤ ਸਮੇਂ ਵਿੱਚ ਆਮੇਨ ਇਨ ਦੀ ਐਂਡ ਟਾਈਮ ਅੰਤ ਸਮੇਂ ਵਿੱਚ ਲਾਜ਼ਰਸ ਮਾਈ ਬ੍ਰਦਰ ਵਿਲ ਰਾਈਜ਼ ਅਗੇਨ ਮੇਰਾ ਭਰਾ ਲਾਜ਼ਰ ਜੀ ਉੱਠੇਗਾ ਸ਼ੀ ਸੈਡ ਹੀ ਟੋਲਡ ਹਰ ਨੋ ਉਹਨੇ ਕਿਹਾ ਨਹੀਂ ਸ਼ੀ ਆਈ ਐਮ ਦੀ ਰੈਜ਼ਰੈਕਸ਼ਨ ਐਂਡ ਦੀ ਲਾਈਫ ਮੈਂ ਹੀ ਕਿਹਾ ਵਾ ਤੇਰੇ ਜੀਵਨ ਹਾਂ ਜੋ ਮੇਰੇ ਤੇ ਵਿਸ਼ਵਾਸ ਕਰਦਾ ਭਾਵੇਂ ਉਹ ਮਰ ਵੀ ਜਾਏ ਭਾਵੇਂ ਉਹ ਜੀਵੇਗਾ ਔਰ ਜੋ ਜਿਉਂਦਾ ਹੈ ਮੇਰੇ ਤੇ ਵਿਸ਼ਵਾਸ ਕਰ ਕਦੇ ਨਹੀਂ ਮਰੇਗਾ ਪਤਾ ਕੀ ਗੱਲ ਕਰ ਰਿਹਾ ਹੈ ਪਤਾ ਕੀ ਗੱਲ ਕਰ ਰਿਹਾ ਔਰ ਹੁਣ ਮੁਰਦਿਆਂ ਚ ਲਾਜ਼ਰ ਨੂੰ ਜੀਂਦਾ ਕਰਨ ਵਾਲਾ ਹੈ ਲਾਜ਼ਰ ਮਰ ਚੁੱਕਾ ਹੈ Look what he's telling Martha. Aur dekho ki kehnda hai. He's quoting 1 Thessalonians chapter 4. Pehla Thessalonians 4:16 bayan karya Martha nu. The Lord himself Prabhu aap shall descend from heaven. Swarg to utrega. With a shout. Lalkar na. With the voice of the archangel. Mahadoot di awaaz na. And with the trump of God. Parmeshwar di turi na. And the dead in Christ shall rise first. Aur masih jo ਮਰੇ ਹਨ ਪਹਿਲਾਂ ਜੀ ਉੱਠਣਗੇ ਔਰ ਅਸੀਂ ਜੋ ਬਾਕੀ ਰਹਿੰਦੇ ਹਾਂ ਹਵਾ ਚ ਪ੍ਰਭੂ ਨੂੰ ਮਿਲਣ ਲਈ ਉਠਾ ਲੈ ਜਾਵਾਂਗੇ ਦੋ ਕਿਸਮ ਦੇ ਲੋਕ ਦੋ ਲੋਕਾਂ ਦੇ ਝੁੰਡ ਇੱਕ ਗਰੁੱਪ ਮਰ ਗਿਆ ਹੈ ਦੂਜਾ ਗਰੁੱਪ ਜਿਉਂਦਾ ਹੈ ਤੁਸੀਂ ਜਿਉਂਦੇ ਹੋ ਜੀ ਉੱਠਣਾ ਔਰ ਇਹ ਜਿਉਂਦਿਆਂ ਦਾ ਵੀ ਹੋਵੇਗਾ ਮਰਿਆਂ ਦਾ ਵੀ ਹੋਵੇਗਾ ਲੁੱਕ ਵਾਟ ਇਸ ਟੈਲਿੰਗ ਮਾਰਥਾ ਔਰ ਮਾਰਥਾ ਨੂੰ ਜੋ ਦੱਸ ਰਿਹਾ ਕੀ ਹੈ ਐਂਡ ਮਾਰਥਾ ਓਨਲੀ ਅੰਡਰਸਟੈਂਡ ਹਾਫ ਆਫ ਦੈਟ ਔਰ ਮਾਰਥਾ ਅੱਧਾ ਹੀ ਉਹਦਾ ਸਮਝੀ ਸੀ ਯੂ ਅੰਡਰਸਟੈਂਡ ਬੋਥ ਪੀਸਸ ਆਫ ਇਟ ਤੁਸੀਂ ਹੁਣ ਦੋਨੇ ਹਿੱਸੇ ਦੇ ਸਮਝਦੇ ਹੋ ਹੀ ਟੋਲਡ ਮਾਰਥਾ ਉਹਨੇ ਮਾਰਥਾ ਨੂੰ ਕਿਹਾ ਆਈ ਐਮ ਦੀ ਰੈਜ਼ਰੈਕਸ਼ਨ ਮੈਂ ਕਿਆਮਤ ਹਾਂ ਐਂਡ ਦੀ ਲਾਈਫ ਔਰ ਮੈਂ ਹੀ ਜੀਵਨ ਹਾਂ ਵੇਅਰ ਇਜ਼ ਰੈਜ਼ਰੈਕਸ਼ਨ ਜਿੱਥੇ ਕਿਤੇ ਜੀ ਉੱਠਣਾ ਹੈ ਦੇਅਰ ਇਜ਼ ਲਾਈਫ ਉੱਥੇ ਜੀਵਨ ਹੈ ਆਈ ਐਮ ਦੀ ਰੈਜ਼ਰੈਕਸ਼ਨ ਇਨ ਲਾਈਫ ਮੈਂ ਕਿਆਮਤ ਔਰ ਜੀਵਨ ਹਾਂ ਹੀ ਦੈਟ ਬਿਲੀਵ ਇਨ ਮੀ ਜੋ ਮੇਰੇ ਉੱਤੇ ਨਿਸ਼ਚਾ ਕਰਦਾ ਹੈ ਜੋ ਹੀ ਵਾਸ ਡੈਡ ਪਰ ਮੈਂ ਉਹ ਮਰ ਗਿਆ ਹੋਵੇ ਲਾਈਕ ਲਾਜ਼ਰਸ ਇਜ਼ ਡੈਡ ਜਿਵੇਂ ਲਾਜ਼ਰਸ ਮਰ ਗਿਆ ਹੈ ਯੈਟ ਸ਼ਾਲ ਹੀ ਲਿਵ ਦਾ ਵੀ ਉਹ
ਜੀਵੇਗਾ ਜੋ ਜਿਉਂਦਾ ਹੈ ਜੋ ਜਿਉਂਦਾ ਹੈ ਆਮੇਨ ਆਮੇਨ ਯੂ ਆਰ ਅਲਾਈਵ ਜਿਵੇਂ ਤੁਸੀਂ ਜਿਉਂਦੇ ਹੋ ਜੋ ਜਿਉਂਦਾ ਹੈ ਐਂਡ ਬਿਲੀਵ ਦੀ ਮੈਸੇਜ ਆਫ ਦੀ ਆਵਰ ਸਮੇਂ ਦਾ ਸੰਦੇਸ਼ ਤੇ ਵਿਸ਼ਵਾਸ ਕਰਦਾ ਹੈ ਜੋ ਜਿਉਂਦਾ ਹੈ ਔਰ ਮੇਰੇ ਉੱਤੇ ਨਿਸ਼ਚਾ ਕਰਦਾ ਹੈ ਕਦੇ ਨਹੀਂ ਮਰੇਗਾ ਤੁਹਾਡੇ ਨਾਲ ਕੀ ਹੋਵੇਗਾ ਤੁਸੀਂ ਬਦਲ ਜਾਓਗੇ ਓ ਕਿੰਨਾ ਹੀ ਸੋਹਣਾ ਸਮਾਂ ਹੈ ਧਰਤੀ ਤੇ ਰਹਿਣ ਲਈ ਕਿੰਨਾ ਹੀ ਵਧੀਆ ਸਮਾਂ ਹੈ ਜਿਉਣ ਲਈ ਔਰ ਮੈਂ ਦੱਸਣਾ ਚਾਹੁੰਦਾ ਹਾਂ ਪ੍ਰਚਾਰ ਕਰਨਾ ਚਾਹੁੰਦਾ ਬਹੁਤ ਲੰਬਾ ਚੱਲ ਜਾਣਾ ਜੇ ਅੱਗੇ ਪ੍ਰਚਾਰ ਕੀਤਾ ਪਰ ਇਹ ਸਾਡਾ ਸੁਭਾਗਿਆ ਹੈ ਇਹ ਸਾਡੇ ਅਧਿਕਾਰ ਹਨ ਹਾਲੇਲੂਯਾ ਅਸੀਂ ਬੜੇ ਮਹਾਨ ਸਮੇਂ ਚ ਰਹਿ ਰਹੇ ਹਾਂ ਅਸੀਂ ਮਹਾਨ ਸਮੇਂ ਵਿੱਚ ਹਾਂ ਟਾਈਮ ਸ਼ਾਲ ਬੀ ਨੋ ਮੋਰ ਸਮਾਂ ਹੋਰ ਨਹੀਂ ਹੋਵੇਗਾ ਹਾਲੇਲੂਯਾ ਹਾਲੇਲੂਯਾ If there's anybody in church here, ਜੇ ਕੋਈ ਇੱਥੇ ਚਰਚ ਵਿੱਚ ਹੈ that you don't know about the Lord Jesus, ਜੋ ਪ੍ਰਭੂ ਯੀਸ਼ੂ ਨੂੰ ਨਹੀਂ ਜਾਣਦਾ ਹੈ you think you know about the Lord Jesus, ਔਰ ਯੀਸ਼ੂ ਮਸੀਹ ਬਾਰੇ ਤੁਸੀਂ ਸੋਚਦੇ ਹੋ ਸੁਣਿਆ ਹੈ you belong to some organization, ਜਾਂ ਕਿਸੇ ਦੀ ਸੰਸਥਾ ਜਾਂ ਜਥੇਬੰਦੀ ਦੇ ਮੈਂਬਰ ਹੋ you don't know Jesus, ਤੁਸੀਂ ਯੀਸ਼ੂ ਨੂੰ ਨਹੀਂ ਜਾਣਦੇ ਹੋ you need to know Jesus, ਔਰ ਪ੍ਰਭੂ ਯੀਸ਼ੂ ਨੂੰ ਜਾਣਨਾ ਚਾਹੁੰਦੇ ਹੋ in the revelation of his word, ਉਹਦੇ ਵਚਨ ਦੇ ਪ੍ਰਕਾਸ਼ਨ ਦੇ ਰਾਹੀਂ you have to know him ਤੁਹਾਨੂੰ ਜਾਗਣ ਦੀ ਲੋੜ ਹੈ ਤੁਹਾਨੂੰ ਸਮਝਣ ਦੀ ਲੋੜ ਹੈ ਸਮਾਂ ਲੰਘ ਚੁੱਕਾ ਹੈ Don't be a soul in prison. ਔਰ ਪ੍ਰਾਣ ਨਾ ਬਣੇ ਰਹੋ ਜੋ ਕੈਦ ਵਿੱਚ ਹਨ demons are on the earth oh dusht aatma jo tarti utte han these people are on the earth oh jo tarti utte log han we interact with them every day har ek din sada unna na mel milap hunda ya we have to be careful ai bade saavdhan rehna ya be careful bade saavdhan rehna watch these locusts everybody who don't have the seal of God jis kise te parmeshwar di mohar nahi aa what is the seal of God parmeshwar di mohar ki hai the baptism of the holy spirit pavitra atma da baptisma what is the evident sign ਚਿੰਨ ਕੀ ਹੈ ਪਵਿੱਤਰ ਆਤਮਾ ਹੈ ਤੁਹਾਡੇ ਕੋਲ ਇਹਦਾ ਕੀ ਪ੍ਰਮਾਣ ਹੈ ਤੁਸੀਂ ਸਮੇਂ ਦੇ ਸੰਦੇਸ਼ ਨੂੰ ਮੰਨੋਗੇ ਜੇ ਤੁਸੀਂ ਸਮੇਂ ਦਾ ਸੰਦੇਸ਼ ਨਹੀਂ ਮੰਨਦੇ ਮਾਫ਼ ਕਰਨਾ ਮੈਨੂੰ ਕਹਿਣ ਲਈ you don't have the baptism of the Holy Ghost ਤੁਸੀਂ ਪਵਿੱਤਰ ਆਤਮਾ ਨਹੀਂ ਪਾਇਆ ਹੈ you are dwelling among the infernals ਤੁਸੀਂ ਉਸ ਸ਼ੈਤਾਨੀ ਫੌਜ ਦੇ ਵਿੱਚ ਰਹਿ ਰਹੇ ਹੋ ਫਿਰ you are dwelling among souls that are in prison now ਤੁਸੀਂ ਉਹਨਾਂ ਚ ਰਹਿ ਰਹੇ ਹੋ ਰੂਹਾਂ ਜਿਹੜੀਆਂ ਹੁਣ ਕੈਦ ਵਿੱਚ ਹਨ set yourself free from that ਉਸ ਦੇ ਕੋਲੋਂ ਵਿੱਚੋਂ ਆਪਣੇ ਆਪ ਨੂੰ ਯਾਦ ਕਰ ਲਓ accept the message of the hour ਸਮੇਂ ਦੇ ਸੰਦੇਸ਼ ਨੂੰ ਮੰਨ ਲਓ receive the word for your hour ਆਪਣੇ ਯੁੱਗ ਦੇ ਸੰਦੇਸ਼ ਨੂੰ ਕਬੂਲ ਕਰ ਲਓ turn away from Laodicea Laodicea ਤੋਂ ਬਾਹਰ ਆ ਜਾਓ and come under the protection ਸੁਰੱਖਿਆ ਵਿੱਚ ਆ ਜਾਓ ਆਪਣੀ holy spirit ਆਤਮਾ ਦੀ ਸੁਰੱਖਿਆ ਵਿੱਚ ਮੈਸੇਜ ਆਫ ਦੀ ਆਵਰ ਸਮੇਂ ਦੇ ਸੰਦੇਸ਼ ਦੇ ਵਿੱਚ ਦੈਟ ਵਿਲ ਟੇਕ ਕੇਅਰ ਆਫ ਯਰ ਬੋਡੀ ਜੋ ਤੁਹਾਡੀਆਂ ਦੇਹਾਂ ਨੂੰ ਟੇਕ ਕੇਅਰ ਆਫ ਯਰ ਸੋਲ ਤੁਹਾਡੇ ਪ੍ਰਾਣਾਂ ਨੂੰ ਟੇਕ ਕੇਅਰ ਆਫ ਯਰ ਵਾਈਫਸ ਤੁਹਾਡੀਆਂ ਟੇਕ ਕੇਅਰ ਆਫ ਯਰ ਹਸਬੰਡਸ ਤੁਹਾਡੀਆਂ ਪਤਨੀਆਂ ਨੂੰ ਟੇਕ ਕੇਅਰ ਆਫ ਯਰ ਚਿਲਡਰਨ ਬੱਚਿਆਂ ਨੂੰ ਐਂਡ ਕੀਪ ਯੂ ਅੰਡਰ ਬਲੱਡ ਔਰ ਸਭਨਾਂ ਨੂੰ ਲਹੂ ਦੇ ਹੇਠਾਂ ਰੱਖੇਗਾ ਔਰ ਜੋ ਤੁਹਾਨੂੰ ਬਚਾਵੇਗਾ ਉਸ ਨਿਆਂ ਤੋਂ ਜੋ ਧਰਤੀ ਉੱਤੇ ਆ ਰਿਹਾ ਹੈ
ਉਹ ਸਾਰਾ ਮਿਸਰ ਬਵਾਂ ਦੇ ਵਿੱਚ ਸੀ ਯੂ ਵਿਲ ਬੀ ਇਨ ਗੋਸ਼ਨ ਤੁਸੀਂ ਗੋਸ਼ਨ ਵਿੱਚ ਹੋਵੋਗੇ ਨਥਿੰਗ ਕੈਨ ਟੱਚ ਯੂ ਕੋਈ ਚੀਜ਼ ਤੁਹਾਨੂੰ ਛੂ ਨਹੀਂ ਸਕੇ ਕਿਉਂ ਯੂ ਆਰ ਅੰਡਰ ਜਹੋਵਾਸ ਵਿੰਗਸ ਤੁਸੀਂ ਜਹੋਵਾ ਦੇ ਵਿੰਗਸ ਹੋ ਜਹੋਵਾ ਨਿਸੀ ਜਹੋਵਾ ਨਿਸੀ ਜਹੋਵਾ ਸ਼ਾਮਾ ਜਹੋਵਾ ਸ਼ਾਮਾ ਜਹੋਵਾ ਜਾਇਰਾ ਜਹੋਵਾ ਜਾਇਰਾ ਜਹੋਵਾ ਸਿੱਕਿਨੂ ਉਹ ਜਹੋਵਾ ਤੇ ਸਿੱਕਿਨੂ ਹੈ ਹਾਲੇਲੂਇਆ ਹਾਲੇਲੂਇਆ ਇਸ ਇਨ ਆਵਰ ਪ੍ਰੈਜ਼ੈਂਸ ਹੀ ਇਸ ਹੇਅਰ ਟੁਨਾਈਟ ਉਹ ਅੱਜ ਰਾਤ ਇੱਥੇ ਹੈ This service is sanctity. This service is sanctity. Was designed. Isne banayi gayi with you in mind. Mere aur tade vich gaye. Hallelujah. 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 Etu edan na jayo. But don't surrender into this message. Ab jab tak apna jeevan is sandesh te neen nahi kar dende. Yes, well, I like that preacher. Main ki keh sakda mainu pracharak pasand si. I like that preacher. Mainu pracharak pasand si. I like how he just preached. ਮੈਂ ਉਹਦਾ ਪ੍ਰਚਾਰ ਪਸੰਦ ਕਰਦਾ ਕਰਦੀ ਔਰ ਜਿਵੇਂ ਬੱਚੋਂ ਨੂੰ ਦੱਸਿਆ ਵਧੀਆ ਸੀ ਯੂ ਨੋ ਹੂ ਆਈ ਐਮ ਬਤਾ ਮੈਂ ਕੌਣ ਹਾਂ ਆਈ ਐਮ ਅ ਸਟੂਡੈਂਟ ਮੈਂ ਵਿਦਿਆਰਥੀ ਹਾਂ ਆਫ ਦ ਬਲੈਸਡ ਜੌਬ ਦਿਸ ਏਜ ਇਸ ਯੁੱਗ ਦੇ ਸੰਦੇਸ਼ ਦੇ ਦੂਤ ਦਾ ਹਾਲੇਲੂਇਆ ਹਾਲੇਲੂਇਆ ਐਂਡ ਥੀਸ ਆਰ ਆਲ ਸਟੂਡੈਂਟਸ ਹੇਅਰ ਔਰ ਇਹ ਸਾਰੇ ਇੱਥੇ ਸਟੂਡੈਂਟ ਹਾਂ ਵੀ ਆਰ ਚਿਲਡਰਨ ਅਈ ਬੱਚੇ ਹਾਂ ਹਾਲੇਲੂਇਆ ਹਾਲੇਲੂਇਆ ਹਾਊ ਮਨੀ ਅਪਰੀਸ਼ੀਏਟ ਟੂ ਬੀ ਆਈਡੈਂਟੀਫਾਈਡ ਵਿਦ ਦਿਸ ਵਰਡ ਕਿਨੇ ਜਣੇ ਆਪਣੀ ਪਛਾੜੇ ਸੰਦੇਸ਼ ਨਾਲ ਖਰਾਉਣ ਲਈ ਕੋਸ਼ਿਸ਼ ਇਸ ਸੰਦੇਸ਼ ਦੇ ਲਈ ਸਟੇ ਵਿਦ ਦਿਸ ਵਰਡ ਇਸ ਵਚਨ ਨਾਲ ਖੜੇ ਰਹੋ ਸਟੇ ਵਿਦ ਦਿਸ ਵਰਡ ਇਸ ਵਚਨ ਨਾਲ ਖੜੇ ਰਹੋ ਦਿਸ ਵਰਡ ਇਸ ਦ ਲਾਈਟ ਆਫ ਦ ਏਜ ਔਰ ਇਹ ਵਚਨ ਇਸ ਯੁੱਗ ਦਾ ਚਾਨਣ ਹੈ ਹਾਲੇਲੂਇਆ ਦੈਟ ਲਾਈਟ ਉਹ ਚਾਨਣ ਵਿਲ ਡਿਵੈਲਪ ਇਹ ਵਧੇਗੀ ਉਨਤ ਹੋਵੇਗੀ ਵੱਧ ਜਾਏਗੀ ਤੁਹਾਡੇ ਵਿੱਚ ਤੁਹਾਡੇ ਵਿੱਚ ਇਹ ਚਾਨਣ ਵਧੇਗਾ ਵਧੇਗਾ ਯੂ ਵਿਲ ਵਾਕ ਵਿਦ ਗੋਡ ਔਰ ਤੁਸੀਂ ਪਰਮੇਸ਼ਰ ਨਾਲ ਯੂ ਵਿਲ ਵਾਕ ਵਿਦ ਗੋਡ ਪਰਮੇਸ਼ਰ ਦੇ ਸੰਗ ਚਲੋਗੇ ਯੂ ਵਿਲ ਵਾਕ ਵਿਦ ਗੋਡ ਪਰਮੇਸ਼ਰ ਦੇ ਸੰਗ ਚਲੋਗੇ ਐਂਡ ਵਨ ਡੇ ਇੱਕ ਦਿਨ ਯੂ ਵਿਲ ਨਾਟ ਬੀ ਉੜ ਜਾਓਗੇ ਹਾਲੇਲੂਇਆ ਹਾਲੇਲੂਇਆ ਯੂ ਵਿਲ ਕਮ ਐਸ ਐਕਟਿਵ ਇਨ ਦੀ ਨਾਈਟ ਔਰ ਕਿਉਂਕਿ ਚੋਰ ਮੰਗ ਰਾਤ ਨੂੰ ਆਵੇਗਾ ਚੋਰ ਮੰਗ ਆਵੇਗਾ ਰਾਤ ਨੂੰ ਐਂਡ ਹੀ ਵਿਲ ਟੇਕ ਯੂ ਆਊਟ ਆਫ ਹੇਅਰ ਔਰ ਤਵੇ ਤੂੰ ਉਠਾ ਕੇ ਲੈ ਜਾਵੇਗਾ ਇੰਡੀਆ ਵਿਲ ਬੀ ਭਾਰਤ ਇਹੀ ਰਹੇਗਾ ਟ੍ਰਿਨਿਡਾਡ ਟ੍ਰਿਨਿਡਾਡ ਹੀ ਰਹੇਗਾ ਦੁਬਈ ਵਿਲ ਰਿਮੇਨ ਐਸ ਦੁਬਈ ਔਰ ਦੁਬਈ ਦੁਬਈ ਹੀ ਰਹੇਗੀ ਬਟ ਹਿਸ ਬ੍ਰਾਈਡ ਵਿਲ ਬੀ ਗੋਨ ਲਾੜੀ ਜਾ ਚੁੱਕੀ ਹੋਵੇਗੀ ਹਾਲੇਲੂਇਆ ਲਾੜੀ ਜਾ ਚੁੱਕੀ ਹੋਵੇਗੀ ਔਰ ਉਸ ਦਿਨ ਨੂੰ ਉਡੀਕ ਰਹੇ ਅਸੀਂ ਜਦੋਂ ਇਹ ਉਠਾ ਲੈ ਜਾਵਾਂਗੇ ਚਾਹੇ ਬਦਲ ਜਾਵਾਂਗੇ ਅੱਜ ਦੀ ਚੰਕ ਦੇ ਨਾਲ ਇਹ ਤਬਦੀਲੀ ਆ ਰਹੀ ਹੈ ਇਸੇ ਵਕਤ ਕੰਮ ਉਹ ਵਿਧੀ ਹੋ ਰਹੀ ਹੈ ਤੁਹਾਡੇ ਅੰਦਰ ਆਮੇਨ this word that is being preached aur ye vachan jo ke prachar hai gati sochte hain just ordinary preaching ye sadharan prachar hai no nahi this is not ordinary nahi ye koi sadharan prachar nahi hai no sir when this word yaad vachan going to your heart ਤੁਹਾਡੇ ਹੱਥਾਂ ਚ ਦਿਲਾਂ ਚਲਾ ਗਿਆ ਔਰ ਉੱਥੇ ਹੋ ਗਿਆ ਤੁਹਾਡੇ ਦੇਹਾਂ ਇੱਕ ਹੋਰ ਦੇਹ ਆ ਤੁਹਾਡੀ ਦੇਹ ਵਿੱਚ ਔਰ ਜੋ ਅਵਿਨਾਸ਼ੀ ਬੀਜ ਹੈ ਔਰ ਕਦੇ ਨਹੀਂ ਮਰੇਗਾ ਔਰ ਉਹ ਵਧੇਗਾ ਔਰ ਵਧਦਾ ਹੀ ਜਾਏਗਾ ਵਧੇਗਾ ਹਾਲੇਲੂਇਆ ਅਸੀਂ ਤਬਦੀਲ ਹੋ ਜਾਵਾਂਗੇ
ਹਾਲੇਲੂਯਾ ਵੀ ਬੀ ਬੋਰਨ ਫਰਮ ਦਿਸ ਪਲੇਸ ਔਰ ਇਸ ਧਰਤੀ ਤੋਂ ਚਲੇ ਜਾਵਾਂਗੇ ਔਰ ਮੈਂ ਲੁਕਿੰਗ ਫਰ ਦੈਟ ਡੇ ਉਸ ਦਿਨ ਨੂੰ ਕਿੰਨੇ ਉਡੀਕ ਰਹੇ ਹਾਂ ਆਓ ਖੜੇ ਹੋ ਜਾਈਏ ਉਹਦੀ ਵਡਿਆਈ ਕਰੀਏ ਹਾਲੇਲੂਯਾ ਗਿਵ ਹਿਮ ਵਰਸ਼ਿਪ ਉਹਦੀ ਵਡਿਆਈ ਕਰੀਏ ਪ੍ਰਭੂ ਧੰਨਵਾਦ ਵੀ ਵਾਂਟ ਟੂ ਗਿਵ ਯੂ ਦੀ ਆਨਰ ਅਜਿਹੇ ਨੂੰ ਤਾਂ ਆਦਰ ਦਿੰਦੇ ਹਾਂ ਵੀ ਵਾਂਟ ਟੂ ਗਿਵ ਯੂ ਦਾ ਪ੍ਰੇਜ਼ ਅਸੀਂ ਤੈਨੂੰ ਸਤੁਤੀ ਦਿੰਦੇ ਹਾਂ ਵੀ ਥੈਂਕ ਯੂ ਫॉर ਯਰ ਪ੍ਰੈਜ਼ੈਂਸ ਅਸੀਂ ਤੇਰੀ ਹਜ਼ੂਰੀ ਲਈ ਧੰਨਵਾਦ ਕਰਦੇ ਹਾਂ ਦੈਟ ਇਜ਼ ਇਨ ਆਵਰ ਮਿਡਸ ਟੁਨਾਈਟ ਤੂੰ ਜੋ ਸਾਡੇ ਵਿਚਕਾਰ ਹੈ ਅੱਜ ਰਾਤ ਫॉर ਬਲੇਸਿੰਗ ਆਵਰ ਹਾਰਟਸ ਸਾਡੇ ਦਿਲਾਂ ਨੂੰ ਬਰਕਤ ਦੇ ਰਿਹਾ ਹੈ ਇਨਕਰੇਜਿੰਗ ਅਸ ਫਾਦਰ ਉਤਸ਼ਾਹ ਵਧਾ ਰਿਹਾ ਸਾਡਾ ਪਿਤਾ ਫॉर ਸ਼ੋਇੰਗ ਅਸ ਦ ਵਰਡ ਆਫ ਦ ਲਾਰਡ ਪ੍ਰਭੂ ਦਾ ਵਚਨ ਸਾਨੂੰ ਵਿਖਾ ਰਿਹਾ ਹੈ ਐਂਡ ਟੀਚਿੰਗ ਅਸ ਵਾਟ ਵੀ ਨੀਡ ਟੂ ਨੋ ਔਰ ਉਹ ਪ੍ਰਚਾਰ ਕਰ ਸਿਖਾ ਰਿਹਾ ਜੋ ਸਾਨੂੰ ਜਾਣਨ ਦੀ ਲੋੜ ਹੈ ਹੀ ਆਲਵੇਸ ਲੀਡ ਫਾਦਰ ਸਮਾਂ ਲੱਗਦਾ ਜਾ ਰਿਹਾ ਪਿਤਾ ਦ ਟਾਈਮ ਇਜ਼ ਐਟ ਹੈਂਡ ਸਮਾਂ ਲੱਗੇ ਹੈ ਦੇ ਮਾਈ ਬੀ ਡੋਸ ਹੇਅਰ ਟੁਨਾਈਟ ਉਹ ਸਾਡਾ ਇੱਥੇ ਕੋਈ ਹੋਵੇ ਉਹ ਨਾ ਜੇ ਤਾਂ ਕ੍ਰਿਸਚੀਅਨ ਜੋ ਅਜੇ ਮਸੀਹੀ ਨਹੀਂ ਹੈ ਉਹ ਇਸ ਸਭ ਆਰਗੇਨਾਈਜ਼ਡ ਰਿਲੀਜੀਅਨ ਔਰ ਜੋ ਜਿੱਥੇ ਬੰਦਕ ਧਰਮ ਚ ਹੈ ਜਸਟ ਪਲੇਨ ਚਰਚ ਫਾਦਰ ਔਰ ਪਿਤਾ ਚਰਚ ਨਾ ਖੇਡ ਰਿਹਾ ਹੈ ਹੈਲਪ them ਫਾਦਰ ਉਹਨਾਂ ਦੀ ਮਦਦ ਕਰ ਦੇ ਕਨ ਵਾਕ ਅਵੇ ਤਾਂ ਕਿ ਉਹ ਜਾਣ ਐਂਡ ਫੋਲੋ ਦਿਸ ਵਰਡ ਇਸ ਵਚਨ ਦੇ ਪਿੱਛੇ ਚੱਲਣ ਇਨ ਪ੍ਰੈਪਰੇਸ਼ਨ ਤਿਆਰੀ ਕਰਨ for the hour that we are living in ਇਸ ਸਮੇਂ ਲਈ ਜਿੱਥੇ ਰਹਿ ਰਹੇ ਹਾਂ ਇਟ ਇਸ ਦ ਡੇ ਆਫ ਜਜਮੈਂਟ ਇਹ ਨਿਆਂ ਦਾ ਦਿਨ ਹੈ ਦ ਟੈਂਪਲ ਨਿੱਜੀ ਖੇਤ goes to the total loss us puri tarah nash hon wale hain souls are in prison right now aur prana lai jo qaid vich han hon an invasion of infernal cavalry aur us adul lok di jo fauj nikaldi hai upon the earth here today father us dharti utte hamla kardi hai may you protect us all from them bida tu sanu sab bachai rakh may you help us father bida sadi madad kar that the word would always be in our lips ਔਰ ਤਾਂ ਕਿ ਤੇਰਾ ਵਚਨ ਸਾਡੀਆਂ ਬੁਲੰਦ ਰਹੇ ਟੂ ਕੰਡੈਮ ਸਿਨ ਫਾਦਰ ਸੇ ਪਾਪ ਨੂੰ ਪਾਪ ਨੂੰ ਦੋਸ਼ੀ ਠਹਿਰਾਉਣ ਲਈ ਐਂਡ ਪ੍ਰੈਜ਼ੈਂਟ ਦ ਵਰਡ ਫਾਦਰ ਔਰ ਵਚਨ ਪੇਸ਼ ਕਰਨ ਲਈ ਇਨ ਦਿਸ ਆਵਰ ਫਾਦਰ ਇਸ ਸਮੇਂ ਪਿਤਾ ਵੀ ਆਰ ਦ ਲਾਈਟ ਆਫ ਦੀ ਏਜ ਅਸੀਂ ਜੋਗ ਦਾ ਚਾਨਣ ਹਾਂ ਵੀ ਆਰ ਦ ਲਾਈਟ ਆਫ ਦ ਵਰਲਡ ਅਸੀਂ ਵਚਨ ਦੁਨੀਆ ਦਾ ਚਾਨਣ ਹਾਂ ਇਫ ਦੈਟ ਲਾਈਟ ਬੀ ਹਿਡ ਔਰ ਪਿਤਾ Lord Jesus it cannot show forth its light ਔਰ ਪਿਤਾ ਜੀ ਚਾਨਣ ਨਹੀਂ ਵਿਖਾਈ ਦਿੰਦਾ ਮੇ ਯੂ ਹੈਲਪ ਅਸ ਵੀ ਪ੍ਰੇ ਤਾਂ ਅਸੀਂ ਮਦਦ ਚਾਹੁੰਦੇ ਹਾਂ ਤੇਰੀ ਆਪਣੇ ਪ੍ਰਭੂ ਯੇਸ਼ੂ ਦੇ ਨਾਮ ਤੇ ਯਾ ਤੁਹਾਡੀਆਂ ਅੱਖਾਂ ਬੰਦ ਸਿਰ ਚੁੱਕੇ ਹੋਏ ਹਨ ਐਨੀਬਾਡੀ ਇਨ ਹੇਅਰ ਜੇ ਵੀ ਕੋਈ ਇੱਥੇ ਕੋਈ ਹੈ ਯੂ ਰਿਅਲਾਈਜ਼ ਦੈਟ ਯੂ ਆਰ ਨਾਟ ਫੋਲੋਇੰਗ ਦਿਸ ਵਰਡ ਔਰ ਤੁਹਾਨੂੰ ਸਮਝ ਲੱਗ ਗਿਆ ਕਿ ਤੁਸੀਂ ਤੇ ਵਚਨ ਨਹੀਂ ਮੰਨ ਰਹੇ ਯੂ ਨੀਡ ਟੂ ਸਟ੍ਰੇਟਨ ਅਪ ਯੋਰ ਲਾਈਫ ਤਾਂ ਤੁਸੀਂ ਆਪਣੇ ਜੀਵਨ ਨੂੰ ਸਿੱਧਾ ਕਰਨਾ ਚਾਹੁੰਦੇ ਹੋ ਯੂ ਨੀਡ ਟੂ ਲਿਵ ਅ ਸਰੈਂਡਰ ਕ੍ਰਿਸਚੀਅਨ ਲਾਈਫ ਤੁਸੀਂ ਇੱਕ ਪ੍ਰਭੂ ਨੂੰ ਸਮਰਪਿਤ ਜੀਵਨ ਜੀਣਾ ਚਾਹੁੰਦੇ ਹੋ ਯੂ ਆਰ ਬੀਇੰਗ ਇਨਫਲੂਐਂਸ ਔਰ ਤੁਸੀਂ ਪ੍ਰਭਾਵ ਹੇਠ ਰਹੇ ਹੋ ਬਾਈ ਦ ਲੋਕਸ ਅਪਨ ਦੀ ਅਰਥ ਔਰ ਧਰਤੀ ਦੇ ਟਿੱਡਿਆਂ ਦੇ ਅਧੀਨ they are sent and to condemn and bring judgment upon people wo ta isle bheje gaye ki tarti utte nyan lokan te lyaun who have not the seal of god upon jinan de utte parmeshwar di mohr nahi hai you might be saying lord I don't have the seal aur kaise aade prabhu mere ta mohr nahi hai I need the seal upon my life main mohr chahiye apne utte amen raise your hand apne hatthan khade kar sakde ha if you need that seal upon your life jehdi apne jeevan te mohr chahunde ho you say lord give me baptism of the holy ghost ਉਹ ਪਿਤਾ ਪਵਿੱਤਰ ਆਤਮਾ ਦਾ ਬਪਤਿਸਮਾ ਦੇ ਆਈ ਵਾਂਟ ਟੂ ਬੀ ਪ੍ਰੋਟੈਕਟਿਡ ਮੈਂ ਸੁਰੱਖਿਅਤ ਹੋਣਾ ਚਾਹੁੰਦਾ ਹਾਂ ਫਰ ਦਿਸ ਲੋਕਲ ਸਪੋਰਟ ਯੂ ਜੋ ਧਰਤੀ ਤੇ ਟਿੱਡੀਆਂ ਹਨ ਉਹਨਾਂ ਤੋਂ ਲਾਰਡ ਜੀਸਸ ਪ੍ਰਭੂ ਯੇਸ਼ੂ ਆਈ ਪ੍ਰੇ ਫॉर एवरीवन ਹੇਅਰ ਟੂਡੇ ਮੈਂ ਤੇ ਹਰ ਇੱਕ ਲਈ ਦੁਆ ਕਰਦਾ ਵਿਦ ਦ ਹੈਂਡਸ ਲਿਫਟਡ ਅਪ ਜਦ ਉਹਨਾਂ ਦੇ ਹੱਥ ਖੜੇ ਹਨ
They want the touch of you, Father. Oh, ਪਿਤਾ ਚਾਹੁੰਦੇ ਹਨ. They want the seal of God upon them. ਉਹ ਆਪਣੇ ਉੱਤੇ ਪਰਮੇਸ਼ਰ ਦੀ ਮੋਹਰ ਚਾਹੁੰਦੇ ਹਨ. So the locusts could not touch them. ਤਾਂ ਕਿ ਟਿੱਡੀਆਂ ਉਹਨਾਂ ਨੂੰ ਛੂ ਨਾ ਸਕਣ. May you bless them, Father. ਤਾਂ ਉਹਨਾਂ ਨੂੰ ਬਰਕਤ ਦੇ. Give them the baptism of the Holy Spirit. ਉਹਨਾਂ ਨੂੰ ਪਵਿੱਤਰ ਆਤਮਾ ਦਾ ਬਪਤਿਸਮਾ. The Bible said, when Peter yet spoke these words. ਉਹ ਲਿਖਿਆ ਯਾਦ ਪੰਦਰੇ ਗੱਲੇ ਕਰਦਾ ਹੈ. The Holy Ghost fell. ਪਵਿੱਤਰ ਆਤਮਾ ਉੱਤਰ ਆਇਆ. May the Holy Ghost fall upon the people today. ਇਹਨਾਂ ਉੱਤੇ ਪਵਿੱਤਰ ਆਤਮਾ ਉੱਤਰ ਆਵੇ ਪਿਤਾ. Touch everyone, Father. ਪਿਤਾ ਹਰ ਇੱਕ ਨੂੰ ਛੂ ਲੈ. Who need the baptism of the Holy Spirit. ਇਹਨਾਂ ਨੂੰ ਪਵਿੱਤਰ ਆਤਮਾ ਦਾ ਬਪਤਿਸਮਾ ਚਾਹੀਦਾ. ਉਹਨਾਂ ਨੂੰ ਦੇ ਦੇ ਪਿਤਾ. In Jesus name, oh Lord, I pray. ਪ੍ਰਭੂ ਯੇਸ਼ੂ ਦੇ ਨਾਮ 'ਚ ਦੁਆ ਕਰ. Those of them who might be sick in the church. ਔਰ ਜੇਕਰ ਬਿਮਾਰ ਹੈ ਚਰਚ ਵਿੱਚ. Demon possess. ਦੁਸ਼ਾਤਮਾ ਦਾ ਜਕੜਿਆ. Whatever the situation might be. ਭਾਵੇਂ ਹਾਲਾਤ ਕੋਈ ਵੀ ਹੋਣ. I speak to Lucifer. ਮੈਂ ਲੂਸੀਫਰ ਨੂੰ ਕਹਿੰਦਾ. In the name of the Lord Jesus Christ. ਪ੍ਰਭੂ ਯੇਸ਼ੂ ਦੇ ਨਾਮ 'ਚ. ਆਪਣੇ ਹੱਥ ਇਹਨਾਂ ਲੋਕਾਂ ਤੋਂ ਚੁੱਕ ਲਵੇ. Oh, in the name of the Lord Jesus. ਪ੍ਰਭੂ ਯੇਸ਼ੂ ਦੇ ਨਾਮ ਦੇ ਵਿੱਚ. May they be set free. ਉਹ ਯਾਦ ਹੋ ਜਾਣ. Son of man set free. ਔਰ ਜਿਹਨੂੰ ਮਨੁੱਖ ਦਾ ਪੁੱਤਰ ਯਾਦ ਕਰੇ. ਉਹ ਸੱਚਮੁੱਚ ਯਾਦ ਹੈ. Thank you, Lord Jesus. ਧੰਨਵਾਦ ਪ੍ਰਭੂ ਯੇਸ਼ੂ. We give you praise and honor. ਤੈਨੂੰ ਆਦਰ ਸਨਮਾਨ ਦਿੰਦੇ ਹਾਂ. Our Lord apne prabhu yeshu ke naam mein hallelujah amen. Let us all say hallelujah. Aao sare hallelujah kahiye. Thank you, Lord Jesus. Amen. Amen. Dhanwad. Turn around and greet somebody next day. Tell them you love them. ਆਜੋ ਤੁਹਾਡੇ ਨਾਲ ਉਹਨਾਂ ਨੂੰ ਕੋ ਜੈਮਸੀ ਦੀ ਕੋ ਮੈਂ ਤੁਹਾਨੂੰ ਪਿਆਰ ਕਰਦਾ. ਮੈਂ ਤੁਹਾਨੂੰ ਪਿਆਰ ਕਰਦਾ. ਪ੍ਰਭੂ ਤੁਹਾਨੂੰ ਬਰਕਤ ਦੇਵੇ. ਇੱਕ ਦੂਜੇ ਦੇ ਵੱਲ ਮੁੜੋ ਔਰ ਇੱਕ ਦੂਜੇ ਨੂੰ ਮਿਲੋ. Hallelujah. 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 ਮਿਲਦੇ ਬਿਲਕੁਲ ਆਪਣੀ ਜਗ੍ਹਾ ਤੇ ਬੈਠਾਂਗੇ. ਲਾਸਟ ਪ੍ਰਾਰਥਨਾ ਨਹੀਂ ਹਜੇ ਕੀਤੀ. Hallelujah.
ਸਕਦੇ ਹਾਂ। ਇੱਕ ਗੀਤ ਭਾਈ ਰਤਨ ਜੋੜ ਜੀ ਨੇ ਕਿਹਾ ਸੀਗਾ ਪਰਸੋਂ ਮੈਨੂੰ ਕਿ ਉਹ ਜ਼ਰੂਰ ਗਾਇਓ, ਇਹਨੂੰ ਦੱਸ ਦੂ ਗਾਣ ਲੱਗੇ, ਮੈਨੂੰ ਜਾਣਾ ਵੀ ਪਿਆ ਇਸ ਦੁਨੀਆਂ ਤੋਂ, ਫਰਜ਼ ਨਿਭਾ ਦਿੱਤਾ ਬਦਲ ਨੇ ਕਿਹਾ ਸੀ। ਸਾਰੇ ਗਾਵਾਂਗੇ ਭਾਈ ਹੋਰਾਂ ਨੇ ਕਿਹਾ ਸੀਗਾ, ਇਸ ਲਈ ਮੈਂ ਗਾਣ ਲੱਗਿਆ, ਮੈਨੂੰ ਯਾਦ ਆ ਗਿਆ। ਹਾਲੇਲੂਇਆ। ਮੈਨੂੰ ਜਾਣਾ ਵੀ ਪਿਆ ਇਸ ਦੁਨੀਆ ਤੋਂ, ਇੱਕ ਫਰਜ਼ ਨਿਭਾ ਕੇ ਜਾਵਾਂਗਾ, ਜਿਨ੍ਹਾਂ ਦਿਲਾਂ ਉੱਤੇ ਰਾਜ਼ ਹਨੇਰੇ ਦਾ, ਮੈਂ ਉੱਥੇ ਦੀਪ ਜਗਾ ਕੇ ਜਾਵਾਂਗਾ। ਮੇਰੀ ਜ਼ਿੰਦਗੀ ਅਮਾਨਤ ਮਸੀਹਾ ਦੀ, ਮੈਨੂੰ ਹਰ ਵੇਲੇ ਤਾਂਗ ਮਸੀਹਾ ਦੀ। ਮੇਰੀ ਜ਼ਿੰਦਗੀ ਅਮਾਨਤ ਮਸੀਹਾ ਦੀ, ਹਰ ਵੇਲੇ ਤਾਂਗ ਮਸੀਹਾ ਦੀ। ਮੈਂ ਸਵਰਗ ਚ ਜ਼ਿੰਦਗੀ ਨੂੰ ਪਾਉਣ ਲਈ, ਮੈਂ ਸਵਰਗ ਚ ਜ਼ਿੰਦਗੀ ਨੂੰ ਪਾਉਣ ਲਈ, ਇਸ ਧਰਤੀ ਤੇ ਇਸ ਨੂੰ ਸਵਾਰਾਂਗਾ। ਝੂਠ
ਪਾਣੀਆਂ ਤੇ ਚੱਲਣਾ ਸਿਖਾਵਾਂਗਾ, ਮੈਨੂੰ ਜਾਣਾ ਵੀ ਪਿਆ ਇਸ ਦੁਨੀਆ ਤੋਂ, ਇੱਕ ਫਰਜ਼ ਨਿਭਾ ਕੇ ਜਾਵਾਂਗਾ, ਜਿੰਨਾ ਦਿਲਾਂ ਉੱਤੇ ਰਾਤ ਹਨੇਰੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹਨ ਕਿ ਬਿਮਾਰ ਹੈ ਭੈਣ ਰਬੀਨਾ ਦੇ ਲਈ, ਭੈਣ ਜਨਕੂ ਦੇ ਲਈ, ਔਰ ਹੋਰ ਵੀ ਹਾਂਜੀ ਹਾਂਜੀ ਗੀਤ ਗਾਉਣੇ ਵਾਲੀ ਪ੍ਰਾਰਥਨਾ ਕਰਾਂਗੇ। ਹਾਂਜੀ ਹਾਂਜੀ ਸਾਰੇ ਆਪਣੇ ਸਿਰਾਂ 'ਚ ਘੁੰਮਦੇ ਹੱਥ ਉਠਾਵਾਂਗੇ, ਵਿਸ਼ਵਾਸ ਕਰਦੇ ਹਾਂ ਭਾਵੇਂ ਨਹੀਂ ਵੀ ਹੱਥ ਇੱਕ ਦੂਸਰੇ 'ਤੇ ਰੱਖੇ ਜਾਣ, ਲੇਕਿਨ ਉਹਦਾ ਬਚਨ ਅੱਜ ਵੀ ਸਮਰਥੀ ਹੈ। ਪ੍ਰਭੂ ਮਸੀਹ ਜਦ ਵੀ ਆਉਂਦਾ ਹੈ ਆਪਣੇ ਵਾਅਦਿਆਂ ਦੀ ਸਮਰਥ ਨਾਲ ਆਉਂਦਾ ਹੈ ਪ੍ਰਭੂ, ਕਿਉਂਕਿ ਤੂੰ ਕੱਲ ਅੱਜ ਯੁਗੋ ਯੁਗ ਇੱਕੋ ਜਿਹਾ ਹੈ। ਇਹ ਵਿਸ਼ਵਾਸ ਕਰਦੇ ਤੂੰ ਇੱਥੇ ਹੈ ਪ੍ਰਭੂ, ਤੂੰ ਆਪਣੇ ਬੱਚਨ ਨੂੰ ਬੋਲਿਆ ਹੈ, ਤੇਰੇ ਬੱਚੇ 'ਚ ਅੱਜ ਵੀ ਉਹ ਤਾਕਤ ਹੈ ਪ੍ਰਭੂ। ਪ੍ਰਭੂ ਮਸੀਹ ਹੋਲਿਆਂ ਦੇ ਜਿਹੜੇ ਬਿਮਾਰ ਹਨ ਉਹਨਾਂ ਅੰਦਰ ਉਹ ਨਿਸ਼ਚਾ ਹੋਵੇ ਜਿਹੜੀ ਤੇਰੇ ਮੂੰਹ ਨੂੰ ਘੁਮਾ ਦਿੰਦੀ ਹੈ ਪ੍ਰਭੂ, ਉਹ ਵਿਸ਼ਵਾਸ ਹੋਵੇ ਖੁਦਾਮ ਜਿਹੜੀ ਤੇਰੇ ਅੰਦਰ ਉਹ ਸਮਰਥ ਨੂੰ ਖਿੱਚ ਲੈਂਦਾ ਹੈ। ਕੋਈ ਵੀ ਬਿਮਾਰ ਪ੍ਰਭੂ ਮਸੀਹ ਬਿਮਾਰ ਵਾਪਸ ਨਾ ਜਾਏ, ਖੁਦਾਵੰਦ ਉਹ ਚੰਗਿਆਈ ਪਾ ਕੇ ਜਾਣ ਪ੍ਰਭੂ, ਕਹਿ ਸਕਣ ਪ੍ਰਭੂ ਯਿਸੂ ਮਸੀਹ ਭਲਾ ਹੋਇਆ ਜੋ ਮੈਂ ਉੱਥੇ ਗਿਆ, ਤਾਂ ਕਿ ਮੈਂ ਉਹਦੀ ਆਵਾਜ਼ ਨੂੰ ਸੁਣ ਸਕਾਂ, ਤਾਂ ਕਿ ਮੈਂ ਉੱਥੇ ਦੇਖ ਸਕਾਂ, ਉਹਦੀਆਂ ਗੱਲਾਂ ਸੁਣ ਸਕਾਂ। ਪ੍ਰਭੂ ਸਾਰੇ ਜੁਰ ਵਾਪਸ ਜਾਣ, ਕਾਸ਼ ਕਿ ਉਹਨਾਂ ਦੇ ਦਿਲ ਗਰਮ ਹੋਏ ਹੋਏ ਹੋਣ ਔਰ ਉਹ ਕਹਿ ਸਕਣ ਪ੍ਰਭੂ ਯਿਸੂ ਮਸੀਹ ਉਹ ਜਦੋਂ ਸਾਡੇ ਨਾਲ ਬੋਲਦਾ ਸੀ ਕਿ ਸਾਡੇ ਹਿਰਦੇ ਗਰਮ ਨਹੀਂ ਸਨ ਹੁੰਦੇ, ਫਿਰ ਉਹੀ ਹੈ ਜੋ ਕੱਲ ਅੱਜ ਕੋਈ ਯੁਗ ਇੱਕੋ ਜਿਹਾ ਹੈ। ਸਾਰੇ ਬਿਮਾਰਾਂ ਨੂੰ ਛੂ ਚੰਗਿਆ ਕਰ, ਪ੍ਰਭੂ ਮਸੀਹ ਨਾਮ ਛਾ ਗਏ। ਗੀਤ ਅਸੀਂ ਗਾਵਾਂਗੇ ਭਾਈ ਆਪਣੇ ਬਜ਼ੁਰਗਾਂ ਦੇ ਨਾਲ, ਉਹਨਾਂ ਨੇ ਕਿਹਾ ਸੀਗਾ ਅੱਜ ਗਾ।
ਚਲੋ ਠੀਕ ਹੈ, ਆਖਰੀ ਪ੍ਰਾਰਥਨਾ ਕਰਾਂਗੇ. ਵੀ ਵਾਂਟ ਲਾਸਟ ਪ੍ਰੇਅਰ ਵਿਦ ਬ੍ਰਦਰ ਐਲਫਰੈਡ ਲੀਰੋਏ. ਲਾਸਟ ਪ੍ਰੇਅਰ. We thank God this evening for each and every word that came from His servant's lips today. For those here who don't, ਹਰੇਕ ਸ਼ਬਦ ਜੋ ਪ੍ਰਭੂ ਦੇ ਦਾਸ ਦੇ ਰਾਹੀਂ ਅੱਜ ਬੋਲਿਆ ਗਿਆ ਹੈ, for those here, ਉਹਦੇ ਲਈ ਧੰਨਵਾਦ ਕਰਦੇ ਹਾਂ. For those here who don't know Jesus, ਜਿਹੜੇ ਇੱਥੇ ਕੋਈ ਜੇ ਹਨ ਜਿਨ੍ਹਾਂ ਨੂੰ ਯਿਸੂ ਦਾ ਨਹੀਂ ਪਤਾ, ਉਹ ਜੀਵਨ ਆਪਣਾ ਦੇਣ ਪ੍ਰਭੂ ਨੂੰ, ਉਹ ਵੀ ਖੜੇ ਹੋ ਸਕਦੇ ਤਾਂ ਕਿ ਉਹਨਾਂ ਲਈ ਵੀ ਦੁਆ ਕਰੀਏ. ਜੇ ਕੋਈ ਜੀਵਤ ਪ੍ਰਭੂ ਨੂੰ ਜਾਣਦਾ ਨਹੀਂ, ਔਰ ਆਪਣੀ ਦਾਤਾ ਬਣਾਉਣਾ ਚਾਹੁੰਦਾ ਕਿ ਉਹ ਖੜਾ ਹੋਊਗਾ, ਚਾਹੇ ਉਹ ਭੈਣ ਹੋਵੇਗਾ, ਤਾਂ ਕਿ ਉਹਦੇ ਲਈ ਦੁਆ ਕਰੀਏ ਜਿਹਨੇ ਪ੍ਰਭੂ ਨੂੰ ਆਪਣਾ ਜੀਵਨ ਨਹੀਂ ਦਿੱਤਾ. But if you know Jesus, remain seated. Aur je tu prabhu nu jande ho, changi gal hai. And I want to thank you for knowing Jesus. Main bahut dhanwad karna chahunda tuhanu vi tu prabhu nu jande ha. Is there somebody who's standing there? Aur ithe ik bhen khadi hoyi hai. Is there anybody else want to join? Ki koi hor bhi bhen naal khada hona chahunda? No, we heard the word. Ai vachan sun liya. We know what is happening. ਅਈ ਜਾਣ ਲਿਆ ਕੀ ਹੋ ਰਿਹਾ ਹੈ. The locust is loose from the pit of hell. ਅਥਾਂ ਕੁੰਡ ਵਿੱਚੋਂ ਟਿੰਡੀਆਂ ਟਿੰਡੀਆਂ ਨੂੰ ਯਾਦ ਕਰ ਦਿੱਤਾ ਗਿਆ, ਔਰ ਉਹ ਸਾਡੇ ਵਿੱਚ ਤੁਰੀਆਂ ਫਿਰਦੀਆਂ. They are ready to deceive you. ਔਰ ਉਹ ਤਿਆਰ ਹਨ ਤੁਹਾਨੂੰ ਧੋਖਾ ਦੇਣ ਲਈ. So if you don't want to be deceived, ਔਰ ਜੇ ਤੁਸੀਂ ਚਾਹੁੰਦੇ ਹੋ ਕਿ ਧੋਖਾ ਨਾ ਖਾਈਏ, would you stand if you don't know Jesus? ਕੀ ਤੁਸੀਂ ਖੜੇ ਹੋਵੋਗੇ ਜੇ ਪ੍ਰਭੂ ਨੂੰ ਨਹੀਂ ਜਾਣਦੇ ਹੋ? ਇਫ ਯੂ ਹੈਵਨਟ ਐਕਸੈਪਟ ਦ ਮੈਸੇਜ, ਜੇ ਤੁਸੀਂ ਸੰਦੇਸ਼ ਨੂੰ ਕਬੂਲ ਨਹੀਂ ਕੀਤਾ ਆਪਣੇ ਦਿਲਾਂ ਅੰਦਰ, ਵੀ ਹੈਡ ਇਨਫ ਟੁਨਾਈਟ, ਔਰ ਅੱਜ ਸਮਾਂ ਹੈ ਟੂ ਡਰਾ ਯੂ ਟੂ ਹਿਸ ਬ੍ਰੀਡ ਇਨਸਾਈਡ, ਔਰ ਕੀ ਉਹਦੇ ਕੋਲ ਤੁਹਾਨੂੰ ਲੈ ਆਂਦਾ ਜਾਵੇ, ਤੁਸੀਂ ਉਹਦੇ ਪੁੱਤਰ ਧੀਆਂ ਹੋਵੋ. ਵੁੱਡ ਸਮਬਾਡੀ ਐਲਸ ਹੂ ਡੋਨਟ ਨੋ ਜੀਸਸ, ਜੋ ਪ੍ਰਭੂ ਨੂੰ ਨਹੀਂ ਜਾਣਦਾ? Now is the time. We are in the last days. ਅਈ ਆਖਰੀ ਦਿਨਾਂ ਚ ਆ, ਹੁਣੇ ਟਾਈਮ ਆ. I say we are in the last days. ਮੈਂ ਕਹਿ ਰਿਹਾ ਸੀ ਆਖਰੀ ਦਿਨਾਂ ਦੇ ਅੰਦਰ ਹਾਂ. When George came all the way from Trinidad, ਭਾਈ thousands and thousands of miles. Trinidad ਤੋਂ ਇੱਥੇ ਆਏ. Thousands and thousands of miles. ਹਜ਼ਾਰਾਂ ਹਜ਼ਾਰਾਂ ਮੀਲ ਆਏ ਤੇ ਤੁਹਾਨੂੰ ਵਚਨ ਸਿਖਾਉਣ ਲਈ. Do not let his word fall on their ears tonight. Aur us bhai da vachan tade bole kanna ch na dig pave. So we have one person here. Sade kol ik bhai ne aithe. Would you come and stand right jo in front? Jo ethe aake khade ho jave ki bhain. Is anybody else want to join? Ki koi hor bhi ina naal aona chahunda hai? Anybody else want to join? Koi hor ina naal aona chahunda. Aur kehna chahunda. Boy or girl. If you don't know Jesus, come. Yadi prabhu yeshu nahi jante, aajo aajo. Jesus is calling you. Yeshu masih tan bula reha. Come to his bleeding side. Ode ode kol aajo. And free up yourself. Aur yaad ho jao pair to. Free up your spirit. Atma ma to yaad ho jao. We want to thank you. One more is coming. Ek hor aa reha, dhanwad karde ha.
One more is coming. ਇੱਕ ਹੋਰ ਆ ਰਿਹਾ ਹੈ. Yes, somebody else. ਕੀ ਕੋਈ ਹੋਰ ਹੈ? Yes, somebody else. Who don't know Jesus. ਕੋਈ ਜੋ ਪ੍ਰਭੂ ਯਿਸੂ ਨੂੰ ਨਹੀਂ ਜਾਣਦਾ, ਆ ਜਾਓ. The bride say come. Jesus say come. ਯਿਸੂ ਮਸੀਹ ਕਹਿ ਰਿਹਾ, ਆਓ. ਬਾਈਬਲ ਕਹਿ ਰਹੀ, ਆਓ. Come. ਆ ਜਾਓ. We are going to pray now. ਹੁਣ ਅਸੀਂ ਦੁਆ ਕਰਾਂਗੇ. Father, in the name of Jesus. ਪਿਤਾ, ਪ੍ਰਭੂ ਯਿਸੂ ਦੇ ਨਾਮ ਵਿੱਚ. I want to thank you for these two, Lord. ਇਹਨਾਂ ਦੋਨਾਂ ਲਈ ਮੈਂ ਤੇਰਾ ਧੰਨਵਾਦ ਕਰਦਾ. Who accept your word. ਜਿਨੇ ਤੇਰਾ ਵਚਨ ਕਬੂਲ ਕੀਤਾ ਹੈ. And the word did not fall on stony ground. ਔਰ ਵਚਨ ਜੋ ਹੈ ਉਹ ਬੰਜਰ ਭੂਮੀ ਚ ਨਹੀਂ ਡਿੱਗਿਆ. But the word fall on fertile soil. ਔਰ ਵਚਨ ਉਪਜਾਊ ਭੂਮੀ ਚ ਡਿੱਗਿਆ ਹੈ. These two souls will bring forth fruit. ਤੇ ਇਹ ਦੋਨੇ ਪ੍ਰਾਣ ਫਲ ਲੈ ਕੇ ਆਉਣ. Worthy of repentance. ਔਰ ਉਹ ਤੋਬਾ ਦਾ ਫਲ ਲੈ ਕੇ ਆਉਣ. Lord, I want to pray for this whole congregation right now. ਮੈਂ ਸਾਰੀ ਸੰਗਤੀ ਲਈ ਹੁਣ ਦੁਆ ਕਰਨੀ ਚਾਹੁੰਦਾ. I want to pray for those who are sick. ਉਹਨਾਂ ਲਈ ਦੁਆ ਕਰਨਾ ਚਾਹੁੰਦਾ ਜੋ ਬਿਮਾਰ ਹਨ. I want to pray for those who don't have a job. ਔਰ ਉਹਨਾਂ ਲਈ ਦੁਆ ਕਰਦਾ ਜਿਨ੍ਹਾਂ ਕੋਲ ਨੌਕਰੀ ਨਹੀਂ ਹੈ. I want to pray for those who are in school. ਉਹਨਾਂ ਲਈ ਦੁਆ ਕਰਦਾ ਜੋ ਸਕੂਲ ਵਿੱਚ ਹਨ. Father, I ask you to cover them with your blood. ਪਿਤਾ, ਮੈਂ ਦੁਆ ਕਰਦਾ ਉਹਨਾਂ ਨੂੰ ਆਪਣੇ ਲਹੂ ਨਾਲ ਢੱਕ ਲੈ. Because the blood still have the power. ਕਿਉਂਕਿ ਅੱਜ ਵੀ ਲਹੂ ਵਿੱਚ ਸ਼ਕਤੀ ਹੈ. Father, thank you again for these two souls, Lord. ਪਿਤਾ, ਇਹਨਾਂ ਦੋ ਪ੍ਰਾਣਾਂ ਲਈ ਫਿਰ ਤੇਰਾ ਧੰਨਵਾਦ. And we want to put them in the hands of the pastor. ਅਸੀਂ ਉਹਨਾਂ ਨੂੰ ਪਾਸਟਰ ਦੇ ਹੱਥਾਂ 'ਚ ਦਿੰਦੇ ਹਾਂ. But the pastor is going to speak to them. ਔਰ ਪਾਸਟਰ ਉਹਨਾਂ ਨਾਲ ਗੱਲ ਕਰੇਗਾ. That they would be coming part of this gathering here. ਔਰ ਉਹ ਇਸ ਸਭਾ ਦੇ ਮੈਂਬਰ ਹੋਣਗੇ. And the message is going to grow in them. ਔਰ ਸੰਦੇਸ਼ ਉਹਨਾਂ ਨੂੰ ਚਲਾਵੇਗਾ. As a rose, we praise the Lord. ਅਸੀਂ ਪਰਮੇਸ਼ਵਰ ਦੀ ਵਡਿਆਈ ਕਰਦੇ ਹਾਂ. Father, I want to thank you for Pastor George Obar. I want to thank you for the man servant that came from halfway around the world to come to this spot. ਤੇ ਦੱਸ ਲਈ ਧੰਨਵਾਦ ਜੋ ਇੰਨੀ ਦੂਰ ਤੋਂ ਇੱਥੇ ਆਇਆ. I want to thank you for myself, Lord, coming all the way from New York land. ਮੈਂ ਆਪਣੇ ਆਪ ਲਈ ਧੰਨਵਾਦ ਕਰਦਾ ਤੂੰ ਮੈਨੂੰ ਇੱਥੇ ਨਿਊਯਾਰਕ ਤੋਂ ਭੇਜਿਆ. To worship with your people, oh God. ਤੇਰੇ ਲੋਕਾਂ ਨਾਲ ਮਿਲ ਕੇ ਮੈਂ ਧੰਨਵਾਦ ਕਰਾਂ ਤੇਰਾ. And now may the saving grace of our Lord and Savior Jesus Christ. ਉਹ ਸਾਡੇ ਪ੍ਰਭੂ ਯਿਸੂ ਮਸੀਹ ਜੋ ਮੁਕਤੀ ਦਾਤਾ ਹੈ. The fellowship of the Holy Ghost. ਔਰ ਜੋ ਵੀ ਸੰਗਤੀ ਹੋਈ ਹੈ. Be with us, Lord. ਪਿਤਾ, ਸਾਡੇ ਪ੍ਰਾਣਾਂ ਨਾਲ ਤੂੰ ਰਹਿ. Now and forevermore. ਹੁਣ ਤੋਂ ਲੈ ਕੇ ਹਮੇਸ਼ਾ ਤੱਕ. Amen. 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 Amen.